ਐਜ਼ ਅ ਵੂਮਨ ਤੁਹਾਨੂੰ ਕੀ ਲੱਗਦਾ ਕਿ ਇੱਕ ਬੰਦਾ ਕੀ ਚਾਹੁੰਦਾ ਜਦੋਂ ਵਿਆਹ ਹੁੰਦਾ? ਇਹ ਹੈ ਨਾ ਸਾਈਕੋਲੋਜੀ ਵੀ ਕਹਿੰਦੀ ਆ ਵੀ ਮੁੰਡੇ ਉਹ ਦੇਖਦੇ ਆ ਜੋ ਪਿਓ ਨੇ ਮਾਂ ਨਾਲ ਕੀਤਾ। ਤੁਸੀਂ ਸਮਝਾ ਜਿੰਨਾ ਮਰਜ਼ੀ ਸਕਦੇ ਆ ਨਾ, but everything is about cognitive impressions। ਜਿੰਨੇ ਵੀ ਗਰੂਮਿੰਗ ਕੇਸਿਸ ਨੇ, ਸਾਰਿਆਂ ਕੇਸਿਸ ਦੇ ਵਿੱਚ ਜਿਹੜੀ ਇੱਕ ਚੀਜ਼ ਮੈਂ ਕਾਮਨ ਦੇਖੀ ਆ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਮੈਂ ਦੇਖ ਰਿਹਾ, ਉਹ ਕੁੜੀਆਂ ਪਹਿਲਾਂ ਘਰ 'ਚੋਂ ਉਹਨਾਂ ਦੇ ਨਾਲ ਕੋਈ ਨਾ ਕੋਈ ਗਲਤ ਹੋਇਆ ਹੁੰਦਾ। ਸਾਡੀ ਕੁੜੀ ਵਾਪਸ ਕਰੋ, ਸਾਡੀ ਕੁੜੀ ਨਾਲ ਇੱਦਾਂ ਹੋਇਆ। ਇੱਧਰ ਤਾਂ ਕੁੜੀਆਂ ਜਿਹੜੀਆਂ ਗਰੂਮ ਹੁੰਦੀਆਂ ਨੇ, ਉਹਦੇ 'ਚ ਤਾਂ ਆਪਾਂ ਸਮਝ ਲਓ ਵੀ ਕੁੜੀਆਂ ਗਰੂਮ ਕਿਉਂ ਹੁੰਦੀਆਂ ਨੇ। ਜਿਹੜੇ ਸਾਡੇ ਪ੍ਰਬੰਧਕ ਨੇ, ਸਾਡੇ ਜਥੇਬੰਦੀਆਂ ਨੇ, ਇਹਨਾਂ ਦੀ ਫੇਲੀਅਰ ਆ ਵੀ ਅਸੀਂ ਸਿੱਖੀ ਸਹੀ ਤਰ੍ਹਾਂ ਨਹੀਂ ਪਹੁੰਚਾ ਰਹੀ। ਯਾਰ ਇਹ ਹੋ ਕਿੱਦਾਂ ਰਿਹਾ ਹੈ? ਲਾਈਕ ਕਿਵੇਂ ਕੋਈ ਹੋਰ ਕਮਿਊਨਿਟੀ ਕਿੱਦਾਂ ਤੁਹਾਡੇ ਬੱਚਿਆਂ ਨੂੰ ਗਰੂਮ ਕਰ ਸਕਦੀ? ਲਾਈਕ ਹਾਊ ਇਜ਼ ਇਟ ਇੰਪੋਸੀਬਲ? ਜੇ ਤੁਸੀਂ ਹੁਣ ਕੋਈ ਗੁਰਦੁਆਰੇ, ਕੋਈ ਇੰਸਟੀਟਿਊਸ਼ਨ, ਕੋਈ ਸਿੱਖੀ ਵੱਲ ਜਾ ਰਹੇ ਆ, ਉਹਨਾਂ ਦਾ ਫੇਲੀਅਰ ਆ। ਸਾਡੇ ਸਾਰੇ ਲੈਵਲ 'ਤੇ ਭਾਜੀ ਹੁਣ ਅਸੀਂ ਫੇਲੀਅਰ ਕਰਕੇ ਇੱਧਰ ਰੱਖ ਸਾਡੇ ਅੱਗੇ ਖੜੇ ਆ। ਹੁਣ ਤੁਹਾਡੇ ਨਾਲ ਵੀ ਜੋ ਗੱਲ ਹੋਈ ਸੀ ਉਦੋਂ ਤਾਂ ਹੀ ਕਿਹਾ ਸੀ, ਮੈਂ ਕਿਸੇ ਦਾ ਨਾਂ ਲੈਣਾ ਮੈਨੂੰ ਕੋਈ ਚੱਕਰ ਨਹੀਂ, ਕਿਹੜੇ ਗੁਰਦੁਆਰੇ ਦੀ ਕਮੇਟੀਆਂ ਦੇ ਪ੍ਰਧਾਨ ਨੇ, ਕਿਹੜੇ ਐਕਸ ਪ੍ਰਧਾਨ ਨੇ, ਕਿਹੜੇ ਕੌਂਸਲ ਮੈਂਬਰ ਨੇ, ਜਿਹਦਾ ਮਰਜ਼ੀ ਨਾਂ ਲੈ ਦਿਓ, ਜੋ ਹੋਊਗਾ ਦੇਖ ਲਾਂਗੇ, ਕੋਈ ਚੱਕਰ ਨਹੀਂ। ਹਾਂਜੀ ਉਹ ਭਾਜੀ ਤਾਂ ਮੈਂ ਹਾਂ ਕੀਤਾ ਸੀ ਇਸ ਪੋਡਕਾਸਟ ਲਈ ਨਾ, ਕਰਕੇ ਇਹ ਪਹਿਲਾ ਪੋਡਕਾਸਟ ਹੈ ਜਿੱਥੇ ਮੈਨੂੰ ਬੋਲਣ ਦੀ ਕੋਈ ਪਾਬੰਦੀ ਨਹੀਂ। ਜਦੋਂ ਅਸੀਂ ਇਹ ਬ੍ਰੋਕਨ ਸਿਸਟਮ ਸੀਰੀਜ਼ ਸ਼ੁਰੂ ਕੀਤੀ ਸੀ ਨਾ, ਜਿਹਦੇ 'ਚ ਅਸੀਂ ਗਰੂਮਿੰਗ ਗੈਂਗ ਕੇਸਿਸ ਤੋਂ ਸ਼ੁਰੂਆਤ ਕੀਤੀ ਸੀ, ਤਾਂ ਇੱਕ ਚੀਜ਼ ਜਿਹੜੀ ਮੇਰੀ ਸਮਝ 'ਚ ਪਈ ਸੀ ਉਹ ਇਹ ਸੀ ਕਿ ਇਹਦੇ 'ਚ ਜਿੰਨਾ ਦੋਸ਼ ਗੈਰ ਧਰਮੀ ਲੋਕਾਂ ਦਾ ਜਾਂ ਬਾਹਰਲੇ ਲੋਕਾਂ ਦਾ ਹੈ, ਉਹਦੇ ਤੋਂ ਵੱਧ ਦੋਸ਼ ਸਾਡਾ ਆਪਣਾ, ਸਾਡੇ ਆਪਣਿਆਂ ਦਾ, ਸਾਡੇ ਆਪਣੇ ਸਿਸਟਮ ਦਾ ਹੈ। ਅੱਜ ਦੇ ਐਪੀਸੋਡ 'ਚ ਅਸੀਂ ਉਸੇ ਸਿਸਟਮ ਨੂੰ, ਉਹਨਾਂ ਚੀਜ਼ਾਂ ਨੂੰ ਹੀ ਅਤੇ ਆਪਣੀਆਂ ਨਾਕਾਮਯਾਬੀਆਂ ਨੂੰ ਨੰਗਾ ਕਰਾਂਗੇ ਕਿ ਕਿੱਥੇ ਅਸੀਂ ਫੇਲ ਹੋਏ ਹਾਂ ਪਰਿਵਾਰਿਕ ਤੌਰ 'ਤੇ, ਧਾਰਮਿਕ ਤੌਰ 'ਤੇ ਜਾਂ ਸਿਸਟਮੈਟਿਕ ਤੌਰ 'ਤੇ। ਕਿੱਥੇ ਅਸੀਂ ਆਪਣੇ ਬੱਚਿਆਂ ਦਾ ਸਾਥ ਨਹੀਂ ਦੇ ਸਕੇ, ਕਿੱਥੇ ਅਸੀਂ ਆਪਣੀਆਂ ਔਰਤਾਂ ਦਾ ਸਾਥ ਨਹੀਂ ਦੇ ਸਕੇ, ਕਿੱਥੇ ਅਸੀਂ ਮੌਕਾ ਦਿੱਤਾ ਉਹਨਾਂ ਗੈਰ ਲੋਕਾਂ ਨੂੰ ਸਾਡੇ ਆਪਣਿਆਂ ਦਾ ਸ਼ੋਸ਼ਣ ਕਰਨ ਲਈ। ਅਤੇ ਆਓ ਹੁਣ ਆਪਾਂ ਪੂਰੀ ਗੱਲਬਾਤ ਸੁਣਦੇ ਹਾਂ। ਪਹਿਲਾਂ ਆਪਣੀ ਆਰਗੇਨਾਈਜੇਸ਼ਨ ਬਾਰੇ ਦੱਸੋ ਪਹਿਲਾਂ। So I am ਮੈਂ ਚੇਅਰ ਆਫ ਟਰਸਟੀਜ਼ ਸਿੱਖ ਵੂਮਨਜ਼ ਏਡ। ਇੱਥੇ UK ਦੀ ਇਕੱਲੀ ਸੰਸਥਾ ਆ ਜੋ ਸਿੱਖ ਪੰਜਾਬੀਆਂ ਨੇ, ਬੀਬੀਆਂ ਨੇ ਬਣਾਈਆਂ ਆ। ਸਿੱਖ ਵੂਮਨਜ਼ ਏਡ UK। ਹਾਂਜੀ, ਮੈਂ ਥੋੜ੍ਹਾ ਕਲੀਅਰਲੀ ਦੱਸਦਾ, ਮੈਂ ਆਪਣੇ ਕਈ ਦਰਸ਼ਕਾਂ ਨੂੰ ਨਹੀਂ ਪਤਾ ਲੱਗਦਾ। ਹਾਂਜੀ, ਨਹੀਂ, ਅਸੀਂ UK ਦੀ ਇਕੱਲੀ ਅਤੇ ਓਨਲੀ ਸੰਸਥਾ ਆ ਜਿਹੜਾ ਡੋਮੈਸਟਿਕ, ਸੈਕਸ਼ੂਅਲ ਅਤੇ ਜਿਹੜਾ ਸਪਿਰਿਚੁਅਲ ਵਾਇਲੈਂਸ ਹੁੰਦਾ ਆ, ਇਹ ਜੋ ਸੰਤ ਬਾਬੇ ਪੁੱਠੇ ਕੰਮ ਕਰਦੇ ਨੇ, ਗੁਰਦੁਆਰਿਆਂ ਵਿੱਚ ਛੇੜਾਛੇੜੀ ਹੁੰਦੀ ਆ, ਅਸੀਂ 3 ਚੀਜ਼ਾਂ ਕਵਰ ਕਰਦੇ ਹਾਂ। ਫਿਰ ਜਿਹੜੀ ਔਰਤ ਨਾਲ ਡੋਮੈਸਟਿਕ ਵਾਇਲੈਂਸ ਜਾਂ ਘਰੇਲੂ ਬਦਸਲੂਕੀ ਕਹਿ ਲਓ, ਬਲਾਤਕਾਰ, ਇਹ ਹੁਣ ਅਸੀਂ 2021 ਵਿੱਚ ਸ਼ੁਰੂ ਕੀਤੀ ਸੀ। ਕਰਕੇ ਇੱਥੇ ਜਦੋਂ UK ਦਾ ਲੋਕਡਾਊਨ ਹੋਇਆ ਸੀ, ਸਾਡੀ 6 ਬੀਬੀਆਂ ਮਰੀਆਂ ਅਤੇ 4 ਮਰੀਆਂ ਹਸਬੈਂਡ ਰਾਹੀਂ। ਹਸਬੈਂਡ ਨੇ ਆਪਣੀ ਵਾਈਫ ਨੂੰ ਮਾਰ ਦਿੱਤਾ, ਨਿਊਜ਼ਪੇਪਰਾਂ ਵਿੱਚ ਵੀ ਆਇਆ ਸੀ। ਅਤੇ 2 ਬੀਬੀਆਂ ਨੇ ਉਹਨਾਂ ਦੇ ਸਨਸ ਕਿਲ ਦਮ। ਸੋ ਉਹ 2 ਸਨਸ ਕਿਲ ਦਮ, ਸਿਆਣੀਆਂ ਉਹਨਾਂ ਦੇ ਨਿਆਣਿਆਂ ਨੇ, ਮੁੰਡਿਆਂ ਨੇ ਮਾਰੀਆਂ ਉਹਨਾਂ ਦੇ ਨੇ। ਉਹ ਇੱਕ ਸੀ ਮਾਇਆ ਦੇਵੀ, ਇਹ ਪਬਲਿਕ ਕੇਸ ਇਸ ਇਨ ਦ ਪਬਲਿਕ ਡੋਮੇਨ। ਮਾਇਆ ਦੇਵੀ ਇਹ ਲੰਡਨ ਰਹਿਣ ਵਾਲੀ ਸੀ। ਇਹ ਦੋਨਾਂ ਨੇ ਹਸਬੈਂਡ ਵਾਈਫ ਨੇ ਪੋਸਟ ਆਫਿਸ ਚਲਾਇਆ ਇੱਥੇ ਲੰਡਨ 'ਚ ਨਾ। ਫਿਰ ਜਿਹੜੇ ਬਾਹਰ ਦੇ ਲੋਕ ਹੁੰਦੇ ਸੀ ਉਹ ਕਹਿੰਦੇ ਹਾਂ ਅੰਕਲ ਆਂਟੀ ਕਿੰਨੇ ਪਿਆਰੇ ਨੇ, ਕਿੰਨੇ ਚੰਗੇ ਨੇ। ਫਿਰ ਜਿੱਦਾਂ ਅਸੀਂ ਨਿਊਜ਼ਪੇਪਰ 'ਚ ਪੜ੍ਹਿਆ ਸੀ ਵੀ ਇਹ ਬੀਬੀ ਇੱਕ ਆਪਣੀ ਵੂਮਨਸ ਗਰੁੱਪ ਨੂੰ ਜਾਣ ਲੱਗ ਪਈ ਸੀ, ਆਪਣੀ ਕਮਿਊਨਿਟੀ ਵਿੱਚ ਰਿਟਾਇਰ ਹੋ ਗਏ ਸੀ, ਪੋਸਟ ਆਫਿਸ ਵੇਚ ਦਿੱਤਾ। ਉਹ ਫਿਰ ਆਪਣੀ ਜਿੱਦਾਂ ਸੀਨੀਅਰ ਮੈਂਬਰ ਨਾਲ ਬਾਹਰ ਜਾਂਦੀ ਸੀ। ਫਿਰ ਸਾਨੂੰ ਇੰਨਾ ਕੁ ਪਤਾ ਆ ਵੀ ਉਹ ਇੱਕ ਹੌਲੀਡੇ ਚੱਲੀ ਸੀ ਆਪਣੀ ਫਰੈਂਡਾਂ ਨਾਲ, ਇਹ ਗਰੁੱਪਾਂ ਨਾਲ। 3 ਦਿਨ ਪਹਿਲਾਂ ਇਹਨੇ ਬੇਸਬਾਲ ਬੈਟ ਲੈ ਕੇ ਕੁੱਟ ਦਿੱਤੀ ਅਤੇ ਉੱਥੇ ਮਰਵਾ ਦਿੱਤੀ। ਮੁੰਡੇ ਨੇ, ਉਹਨਾਂ ਦੇ ਨੇ ਕੁੱਟਤਾ ਉਹਨੂੰ? ਨਹੀਂ, ਇਹ ਹਸਬੈਂਡ ਨੇ ਕੁੱਟਿਆ। ਹਸਬੈਂਡ ਨੇ ਕੁੱਟਤਾ? ਹਾਂਜੀ, ਇਹ ਉਹਦੇ ਹਸਬੈਂਡ ਨੇ ਕੁੱਟਿਆ। ਹਸਬੈਂਡ ਪ੍ਰਧਾਨ ਲੋਕਲ ਗੁਰਦੁਆਰੇ ਦਾ। ਅਤੇ ਜਦੋਂ ਗੁਰਦੁਆਰਿਆਂ ਨੂੰ ਪਤਾ ਲੱਗਿਆ, ਇਹਨਾਂ ਨੇ ਪਹਿਲਾਂ ਘਰ ਤੋਂ ਗਏ, ਮਰਡਰ ਸੀਨ ਸੀ। ਸਾਨੂੰ ਮਹਾਰਾਜ ਦਾ ਸਰੂਪ ਚਾਹੀਦਾ, ਘਰ ਵਿੱਚ ਮਹਾਰਾਜ ਪ੍ਰਕਾਸ਼ ਨਹੀਂ। ਉੱਪਰ ਮਹਾਰਾਜ ਦਾ ਪ੍ਰਕਾਸ਼ ਹੋਇਆ, ਥੱਲੇ ਬੀਬੀ ਆਪਣੀ ਤੀਵੀਂ ਮਾਰ ਦਿੱਤੀ। ਹੁਣ ਜੇਲ੍ਹ 'ਚ ਬੈਠਾ ਆ। ਲੈਸਟਰ ਦਾ ਕੇਸ ਹੋਇਆ ਇੱਥੇ ਹੋਇਆ ਆ ਬੀਬੀ ਦਾ, ਜਿਹਦੇ ਉਹਦੇ ਯੰਗੈਸਟ ਸਨ, ਉਹਨੇ ਆਪਣੀ ਮਾਂ ਮਰਵਾ ਦਿੱਤੀ। ਫਿਰ ਜਦੋਂ ਉਹਦੀ ਕੁੜੀ ਮਿਲਣ ਆਈ, ਉਹਨੇ ਦੇਖਿਆ ਵੀ ਮੇਰਾ ਭਰਾ ਗਾਰਡਨ ਵਿੱਚ ਮਾਂ ਨੂੰ ਬੈਰੀ ਕਰਦਾ ਸੀ। ਫਿਰ ਇਹਨਾਂ ਦੀ ਪਹਿਲਾਂ ਜੋ ਲੜਾਈ ਸੀ ਪ੍ਰੋਪਰਟੀ ਵਾਲੇ, ਵੀ ਜੋ ਘਰ 'ਚ ਰਹਿੰਦੀ ਆ ਇਹ ਘਰ ਮੇਰਾ ਹੋਣਾ ਚਾਹੀਦਾ ਸੀ। ਪੁਲਿਸ ਨੂੰ ਸਾਰਾ ਪਤਾ ਸੀ। ਮੁੰਡਾ ਇੱਥੇ ਦਾ ਬੋਰਨ ਐਂਡ ਬ੍ਰੌਟ ਅਪ ਹੈ। ਫਿਰ ਹੁਣ ਜਿਹੜੀ ਹੁਣ ਸਿੱਖ ਵੂਮਨਜ਼ ਏਡ ਦੀ ਅਸੀਂ ਬਣਾਈ, ਮੈਂ ਕਿਹਾ ਹੁਣ ਅਸੀਂ ਬੀਬੀਆਂ ਆਉਂਦੀਆਂ ਨਹੀਂ ਅੱਗੇ। ਹੁਣ ਇੱਥੇ ਮੁਸਲਿਮ ਵੂਮੈਨ, ਬਲੈਕ ਵੂਮੈਨ, ਜੂਇਸ਼ ਵੂਮੈਨ, ਕ੍ਰਿਸਚਨ ਵੂਮੈਨ, ਇਹਨਾਂ ਦੀ ਤਾਂ 30-40 ਸਾਲ ਦੀਆਂ ਇਹੋ ਜਿਹੀਆਂ ਸੰਸਥਾ ਬਣੀਆਂ ਆ ਜਿੱਥੇ ਆਪਣੀ ਬੀਬੀਆਂ ਨੂੰ ਪੂਰੀ ਸਪੋਰਟ ਦਿੰਦੀ ਆ ਕੱਢਣ ਲਈ। ਸਾਡੀ ਇੱਕ ਨਾ ਬਣੀ। ਬੜੀ ਇਹ ਨਾ ਸਟਰੇਂਜ ਜਿਹੀ ਸਿਚੁਏਸ਼ਨ ਆ
ਇੰਡੀਆ ਜਾਂ ਪੰਜਾਬ ਦਾ ਆਪਣਾ ਕਲਚਰ ਇਹਨਾਂ ਚੀਜ਼ਾਂ ਲਈ ਬਦਨਾਮ ਹੁੰਦਾ। ਆਪਾਂ ਰਹੇ ਵੀ ਸਾਡੇ ਬਜ਼ੁਰਗਾਂ ਨੇ ਜਾਂ ਸਾਡੀਆਂ ਮਾਵਾਂ 'ਤੇ ਬੜਾ ਜ਼ੁਲਮ ਹੋਇਆ, ਸਾਡੀਆਂ ਦਾਦੀਆਂ 'ਤੇ ਸਾਡੀਆਂ ਨਾਨੀਆਂ 'ਤੇ ਬੜਾ ਅਤਿਆਚਾਰ ਕੀਤਾ, ਮਰਦ ਪ੍ਰਧਾਨ ਦੇਸ਼ ਆ ਜੀ, ਮਰਦ ਪ੍ਰਧਾਨ ਸੁਸਾਇਟੀ ਆ, ਹੈ ਨਾ, ਵੂਮਨ ਇੰਪਾਵਰਮੈਂਟ ਨਹੀਂ ਆ, ਉਹ ਬਸ ਬੱਚੇ ਜੰਮਣ ਵਾਲੀਆਂ ਮਸ਼ੀਨਾਂ, ਇੱਦਾਂ ਦੀਆਂ ਸਾਰੀਆਂ ਚੀਜ਼ਾਂ ਆਪਾਂ ਸੁਣਦੇ ਰਹੇ ਹਾਂ ਵੈਨ ਇਟ ਕਮਸ ਟੂ ਪੰਜਾਬ ਜਾਂ ਵੈਨ ਇਟ ਕਮਸ ਟੂ ਇੰਡੀਆ, ਹੈ ਨਾ, ਜਿੱਥੋਂ ਆਪਾਂ ਆਏ ਹਾਂ। ਪਰ ਜਦੋਂ ਆਪਾਂ ਵੈਸਟ ਦੀ ਗੱਲ ਕਰਦੇ ਹਾਂ, ਵੀ ਡੋਂਟ ਐਕਸਪੈਕਟ ਕਿ ਇੱਦਾਂ ਦੀ ਖਬਰਾਂ ਉੱਥੋਂ ਆਉਣਗੀਆਂ। ਐਂਡ UK 'ਚ ਹੁਣ ਜੇ ਮੈਨੂੰ ਲੱਗਦਾ ਜੇ 1-on-1 ਕੰਪੈਰੀਜ਼ਨ ਕਰੀਏ ਪਾਪੂਲੇਸ਼ਨ ਦੇ ਅਕੋਰਡਿੰਗਲੀ, ਦ ਪਰਸੈਂਟੇਜ ਜਿਹੜੀ UK 'ਚ ਆ ਬਹੁਤ ਹਾਈ ਆ ਪਰਸੈਂਟੇਜ ਵਾਈਜ਼, ਸੋਰੀ ਪਾਪੂਲੇਸ਼ਨ ਵਾਈਜ਼। ਇੰਡੀਆ ਦੀ 1.5 ਬਿਲੀਅਨ ਦੀ ਆਬਾਦੀ ਆ, ਉੱਥੇ ਮੈਨੂੰ ਲੱਗਦਾ ਪਰਸੈਂਟੇਜ ਬੜੀ ਲੋ ਹੋ ਜਾਣੀ ਹੈ। ਸਾਡੀ ਇੱਥੇ ਪਾਪੂਲੇਸ਼ਨ ਇੰਨੀ ਨਹੀਂ, ਹਾਂ ਤੁਸੀਂ ਵੂਵਰਹੈਂਪਟਨ ਦੇਖ ਲਓ, ਬਟ ਇੰਸੀਡੈਂਟ ਬਹੁਤ ਨੇ ਇੱਥੇ। ਇੰਸੀਡੈਂਟ ਬਹੁਤ ਨੇ। ਸਾਡੀ ਜਿਹੜੀ ਸਿੱਖ ਪੰਜਾਬੀ ਇੱਥੇ ਇੱਕ ਟਾਊਨ ਆ ਵੂਵਰਹੈਂਪਟਨ, ਵੈਸਟ ਮਿਡਲੈਂਡਸ 'ਚ ਨਾ, ਸਾਡਾ ਸਾਰਿਆਂ ਨਾਲੋਂ ਜ਼ਿਆਦਾ UK ਸੈਂਸਸ ਡੇਟਾ ਆਇਆ ਸੀ 2021 'ਚ, ਉਹਦੇ ਵਿੱਚ ਲਿਖਿਆ ਵੀ ਵੂਵਰਹੈਂਪਟਨ ਸ਼ਹਿਰ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਸਿੱਖ ਪੰਜਾਬੀ ਇੱਥੇ ਰਹਿੰਦੇ ਨੇ। ਬਰਮਿੰਘਮ, ਸੈਂਡਵੈਲ, ਵੂਵਰਹੈਂਪਟਨ ਜਿਹੜੀਆਂ ਬੀਬੀਆਂ ਇੱਦਾਂ ਮਰਵਾਈਆਂ ਜਾਂਦੀਆਂ ਆ, ਵੀ ਆਰ ਦ ਹਾਈਐਸਟ ਕੋਹੋਰਟ ਉੱਥੇ ਵਿਦ ਦ ਹਾਈਐਸਟ ਪਾਪੂਲੇਸ਼ਨ। ਪਰ ਸਿੱਖ, ਹਾਂਜੀ, ਪਰ ਗੋਰੇ ਕਾਲਿਆਂ ਤੇ ਅਸੀਂ ਫੇਰ ਵੀ ਘੱਟ ਹਾਂ। ਫਿਰ ਇਫ ਯੂ ਲੁੱਕ ਐਟ ਦ ਪਾਪੂਲੇਸ਼ਨ there should be more white women, black women being killed with ਸਿੱਖ ਪੰਜਾਬੀ women। ਸੋ ਪਾਪੂਲੇਸ਼ਨ ਵਾਈਜ਼ ਜਿਹੜੀ ਰੇਸ਼ੋ ਆ ਉਹ ਸਾਡੀ ਹਾਈ ਆ ਜਿੱਥੇ ਉਹ ਜਿਹੜੇ ਇੱਦਾਂ ਦੇ ਇੰਸੀਡੈਂਟ ਆਉਂਦੇ ਆ। ਸੋ ਵੈਸੇ ਅਸੀਂ ਜਾਨੀ ਪਰਸੈਂਟੇਜ ਉਨੇ ਨਹੀਂ ਹੈਗੇ, ਗੋਰੇ ਸਭ ਤੋਂ ਵੱਧ ਨੇ। 0.4% of the population here UK ਦੀ ਇੰਸੀਡੈਂਟ 'ਚ ਅਸੀਂ ਲੀਡ ਕਰ ਰਹੇ ਹਾਂ, ਸਪੈਸ਼ਲੀ ਇਨ ਦੀ ਏਰੀਆਜ਼ ਜਿੱਥੇ ਸਾਡੇ ਬੰਦਿਆਂ ਦਾ ਇਕੱਠ ਜ਼ਿਆਦਾ ਆ। ਇਹ ਤਾਂ ਫਿਰ ਸਟੈਟਿਸਟਿਕਸ ਹੀ ਨੋਰਮਲ ਹੁੰਦਾ, ਜਿੱਥੇ ਤੁਹਾਡੇ ਬੰਦਿਆਂ ਦਾ ਜ਼ਿਆਦਾ ਇਕੱਠ ਹੁੰਦਾ ਇੱਥੇ ਜ਼ਿਆਦਾ ਮਰਵਾਉਂਦੇ ਆ। ਵੂਵਰਹੈਂਪਟਨ ਦਾ ਤਾਂ ਮੈਂ ਤਾਂ ਜੰਮੀ ਪਲੀ ਵੂਵਰਹੈਂਪਟਨ ਵਿੱਚ ਨਾ, ਸਾਰਾ ਕੁੜੀ ਮਾਰਦਾ ਵੀ ਅਸੀਂ ਦੇਖਿਆ ਇੱਥੇ। ਇਹ ਜੋ ਨਾ ਜਿੱਦਾਂ ਤੁਸੀਂ ਕਿਹਾ ਆ ਵੀ ਅਸੀਂ ਪੰਜਾਬ 'ਚ ਜ਼ਿਆਦਾ ਸੁਣ ਰਹੇ ਹਾਂ, ਪਰ ਸਾਡੇ ਬੰਦੇ ਆਏ ਕਿੱਥੋਂ? ਸਾਡੇ ਨਾਨੇ ਨਾਨੀ ਸੇਮ ਮੈਂਟੈਲਿਟੀ, ਉਹ ਮੈਂਟੈਲਿਟੀ ਹੈ ਨਾ, ਉਹਦਾ ਕੋਈ ਬੋਰਡਰ ਨਹੀਂ ਹੁੰਦਾ ਮੈਂਟੈਲਿਟੀ ਦਾ, ਇਹਦੀ ਕੋਈ ਬਾਉਂਡਰੀ ਨਹੀਂ ਹੁੰਦੀ। ਜਿੱਥੇ ਨਾ ਬੰਦੇ ਦਾ ਮਨ ਆ, ਜਿੱਥੇ ਉਹਦੀ ਬੁੱਧੀ ਬੈਠੀ ਆ, ਉਹ ਤਾਂ ਉਹਦੇ ਨਾਲ ਹੀ ਲੈ ਕੇ ਜਾਣੀ ਹੈ। ਤੁਸੀਂ ਜਿੱਥੇ ਮਰਜ਼ੀ ਦੁਨੀਆ 'ਚ ਬਹਿ ਲਓ। 100% ਇੱਥੇ ਹੁਣ ਇੰਨਾ ਦਾ ਗੰਦ ਪਿਆ ਆ ਕਰਕੇ ਹੁਣ ਬੀਬੀਆਂ ਆਵਾਜ਼ ਉਠਾਉਣ ਲੱਗ ਪਈਆਂ ਕਰਕੇ ਹੁਣ ਇਹ ਤੁਸੀਂ ਗੱਲ ਕਰ ਦਿੱਤੀ, ਤੁਸੀਂ ਕੁੜੀਆਂ ਤੇ ਪੜ੍ਹਾ ਦਿੱਤੀਆਂ, ਤੁਸੀਂ ਕੁੜੀਆਂ ਨੂੰ ਹੁਸ਼ਿਆਰ ਕਰ ਦਿੱਤਾ, ਪਰ ਤੁਸੀਂ ਮੇਰਾ ਆਈ ਬਿਲੀਵ ਤੁਸੀਂ ਮੁੰਡਿਆਂ ਨੂੰ ਉਹ ਚੀਜ਼ ਦਿੱਤੀ ਨਹੀਂ। ਕਿਉਂਕਿ ਇੱਥੇ ਨਾ ਹਾਈ ਮੇਰਾ ਮੁੰਡਾ ਕਲਚਰ ਵੀ ਹਾਈ ਮੁੰਡਾ ਜੰਮ ਪਏ, ਹਾਈ ਮੁੰਡਾ ਜੰਮ ਪਿਆ। ਉਹਨੂੰ ਫਿਰ ਸਿੱਖਿਆ ਕਿੱਦਾਂ ਦੀ ਦਿੱਤੀ ਆ? ਹੁਣ ਸਾਨੂੰ ਪਤਾ ਭਾਜੀ ਵੀ ਸਾਰੇ ਬੰਦੇ ਮਾੜੇ ਨਹੀਂ, ਹੈ ਨਾ ਸਾਰੀ ਬੀਬੀਆਂ ਮਾੜੀਆਂ ਆ। ਬੀਬੀਆਂ ਵੀ ਡੋਮੈਸਟਿਕ ਅਬਿਊਸ ਵਿੱਚ ਹੁਣ ਤੁਸੀਂ ਬੋਲੀਆਂ 'ਤੇ ਗੱਲ ਕਰੀਏ, ਨਹੀਂ ਮੈਂ ਸੱਸ ਕੁੱਟਣੀ, ਸੱਸਾਂ ਦੀਆਂ ਕਿੰਨੀਆਂ ਬੋਲੀਆਂ, ਕੁੱਟਣੀ ਸੰਦੂਕਾਂ ਓਲੇ ਅਸੀਂ ਹੱਸ ਕੇ ਗਾਉਂਦੀਆਂ ਆ ਵਿਆਹ ਸ਼ਾਦੀਆਂ 'ਤੇ। ਪਰ ਇਹ ਜੋ ਸਾਡੀ ਬੀਬੀਆਂ ਨੇ ਜੋ ਇਹ ਲੇਖ ਲਿਖਾਏ ਉਸ ਸਮਿਆਂ 'ਚ, ਇਹ ਸਾਨੂੰ ਮੈਸੇਜ ਦਿੰਦੇ ਸੀ ਪੀਤੀ ਇਹ ਤੇਰੇ ਘਰ 'ਚ ਹੋਣਾ ਆ। ਸਾਡਾ ਸਾਰਾ ਜਿਹੜਾ ਪੰਜਾਬੀ ਬੋਲੀਆਂ ਦਾ ਕਲਚਰ ਆ ਨਾ, ਇਟਸ ਓਰਲ ਹਿਸਟਰੀਜ਼। ਅਸੀਂ ਹੱਸ ਕੇ ਫੁਲਕਾਰੀਆਂ ਚੁੰਨੀਆਂ ਪਾ ਕੇ ਸੰਦੂਕਾਂ ਫੜ ਕੇ ਹੱਸ ਕੇ ਗਾਉਂਦੀਆਂ ਆ, ਪਰ ਇਹਦੇ ਪਿੱਛੇ ਨਾ ਬਹੁਤ ਗਹਿਰਾ ਮੈਸੇਜ ਆ। ਇਹ ਹੁਣ ਅਸੀਂ ਮੈਸੇਜ ਹੀ ਨਹੀਂ ਸਿੱਖੇ, ਅਸੀਂ ਕਲਚਰ ਬਹੁਤ ਸੋਹਣਾ ਬਣਾ ਲਿਆ, ਫੁਲਕਾਰੀਆਂ ਦਾ, ਗਿੱਧਾ ਦਾ, ਭੰਗੜਿਆਂ ਦਾ, ਕੰਪੀਟੀਸ਼ਨ ਦਾ, ਅਤੇ ਕਲਚਰ ਹੈ ਹੀ ਸੋਹਣੀ। ਪਰ ਜੇ ਤੁਹਾਡਾ ਅੰਦਰ ਦਾ ਮੈਲਾ ਆ, ਗੰਦਾ ਆ, ਤੁਹਾਡੀ ਮਨ ਸੋਚ ਗੰਦੀ ਆ, ਤੁਸੀਂ ਔਰਤ ਨੂੰ ਇੱਕ ਰੱਬ ਦਾ ਰੂਪ ਨਹੀਂ ਦੇਖਦੇ, ਇੱਕ ਸੱਸ ਆਪਣੀ ਨੌਂ ਨੂੰ ਨਹੀਂ ਵੀ ਆਪਣੀ ਧੀ ਮੰਨਦੀ। ਪ੍ਰੋਬਲਮਸ ਇੱਥੇ ਘਰਾਂ 'ਚ ਹੀ ਸ਼ੁਰੂ ਹੁੰਦੀਆਂ ਆ, ਪਰ ਘਰਾਂ ਤੋਂ ਪਹਿਲਾਂ ਬੰਦਿਆਂ ਦੀ ਦਿਮਾਗ ਸ਼ੁਰੂ ਹੁੰਦੀਆਂ ਆ। ਅੱਛਾ, ਇਹ ਵਾਲਾ ਜਿਹੜਾ ਤੁਸੀਂ ਸੱਸ ਕੁੱਟਣੀ ਵਾਲੀ ਗੱਲ ਕਰਦੇ ਆ, ਡੂ ਯੂ ਥਿੰਕ ਇੱਕ ਇਹ ਚੀਜ਼ ਰੋਲ ਪਲੇ ਕਰਦੀ ਆ ਕਿ ਜਦੋਂ ਕੁੜੀ ਦਾ ਵਿਆਹ ਹੋਣਾ ਹੁੰਦਾ ਉਹਦੇ ਤੋਂ ਪਹਿਲਾਂ ਹੀ ਜਿਹੜੀ ਉਹਦੀ ਪ੍ਰੈਪਿੰਗ ਸ਼ੁਰੂ ਹੋ ਜਾਂਦੀ ਵੀ ਤੂੰ ਸਹੁਰੇ ਨਹੀਂ ਜਾਣਾ, ਤੇਰੀ ਸੱਸ ਇੱਦਾਂ ਆ, ਤੇਰਾ ਸਹੁਰਾ ਇੱਦਾਂ ਆ, ਲਾਈਕ ਪਹਿਲਾਂ ਉਹਦੇ ਮਾਇੰਡ 'ਚ ਜਿਹੜੀ ਉਹਨੂੰ ਕਰਪਟ ਕਰਨਾ ਸ਼ੁਰੂ ਕਰ ਦਿੰਦੇ ਉਹਦੇ ਥਾਟਸ ਨੂੰ। ਸੋ ਜਿਹੜੀ ਐਕਸਪੈਕਟੇਸ਼ਨ ਆ ਉਹ ਜ਼ੀਰੋ ਤੋਂ ਸ਼ੁਰੂ ਹੋਣ ਦੀ ਜਗ੍ਹਾ ਉਹ ਪਹਿਲਾਂ ਹੀ ਐਕਸਪੈਕਟ ਕਰਕੇ ਜਾਂਦੀ ਹੈ ਕਿ ਓਕੇ ਵੀ ਇਹ ਬਗਾਨੇ ਨੇ, ਦੇ ਕੈਨ ਡੂ ਸਮਥਿੰਗ ਅਗੇਂਸਟ ਮੀ। ਕਿ ਜੇ ਉਹ ਮੰਨ ਲਓ ਮੈਨੂੰ ਟੋਕਦੇ ਵੀ ਨੇ ਤਾਂ ਉਹਨਾਂ ਦਾ ਟੋਕਿਆ, ਲਾਈਕ ਹੁਣ ਮਾਂ ਪਿਓ ਵੀ ਆਪਣੇ ਟੋਕਦੇ ਨੇ, ਪਰ ਜੇ ਸੱਸ ਨੇ ਟੋਕਿਆ ਦੈਨ ਰਾਈਟ ਅਵੇ ਉਹ ਡਿਫੈਂਸਿਵ ਹੋ ਜਾਣਾ ਕਿ ਨਹੀਂ ਹਾਊ ਡੇ ਯੂ, ਵੀ ਇੱਦਾਂ ਕਿੱਦਾਂ ਗਿਆ ਮੈਨੂੰ। ਯੂ ਥਿੰਕ ਉਹ ਮਾਈਂਡ ਪਹਿਲੇ ਬਣ ਜਾਂਦਾ? ਆਈ ਥਿੰਕ ਇਟਸ ਨੋਟ ਐਜ਼ ਸਿੰਪਲ ਐਜ਼ ਦੈਟ, ਆਈ ਡੋਂਟ ਥਿੰਕ, ਹੈ ਨਾ। ਇੱਕ ਹੁੰਦਾ ਪ੍ਰੈਪਰੇਸ਼ਨ। ਹੁਣ ਕੁੜੀ ਦੋ ਪੱਖ ਲੈ ਸਕਦੀ ਆ ਵੀ ਹਾਂ ਜਦੋਂ ਮੇਰਾ ਵਿਆਹ ਹੋਗਾ ਇੱਦਾਂ ਹੀ ਹੋਣਾ ਆ, ਅਤੇ ਇਹ ਬੀਬੀਆਂ ਅਸੀਂ ਆਪਣੀ ਸਰਵਿਸ ਵੀ ਦੇਖਿਆ ਆ ਵੀ ਇਹ ਬਸ ਮੇਰਾ ਲੇਖ ਆ, ਜਿੱਥੇ ਮੈਂ ਜੰਮੀ ਆ ਉੱਥੇ ਮੈਂ ਮਰਨਾ ਆ। ਇਹ ਵੀ ਮਾਂ ਪਿਓ ਆਪਣੇ ਕੁੜੀਆਂ ਨੂੰ ਤੋੜ ਕੇ ਸਮਝਾਉਂਦੇ ਆ ਵੀ ਪੁੱਤ ਜਿੱਥੇ ਤੂੰ ਵਿਆਹੀ ਆ ਤੂੰ ਉੱਥੇ ਮਰਨਾ ਆ, ਮੇਰੇ ਘਰ ਨਹੀਂ ਆਉਣਾ ਵਾਪਸ। ਫਿਰ ਤੁਸੀਂ ਔਰਤ ਨੂੰ ਆਲਰੇਡੀ ਪ੍ਰਪੇਅਰ ਕੀਤਾ ਵੀ ਤੇਰੀ ਲਾਈਫ ਨਰਕ ਹੋਣੀ ਆ।
ਹੁਣ ਸਾਡੀ ਮਾਤਾ ਦੀ ਜਨਰੇਸ਼ਨ ਦਾਦੀਆਂ ਉਹ ਤਾਂ ਗਈਆਂ। ਹੁਣ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹ ਨਹੀਂ ਮੰਨਣ ਨੂੰ ਤਿਆਰ ਹੁਣ, ਕਿਉਂਕਿ ਇਹਨਾਂ ਨੇ ਬੋਲੀਆਂ ਸੁਣੀਆਂ ਵੀ ਆ, ਰੀਨੇ ਸੱਸ ਕੁੱਟਣੀ। ਹੁਣ ਤਾਂ ਕੁੜੀਆਂ ਕਹਿੰਦੀਆਂ ਮੈਂ ਤਾਂ ਸੱਸ ਨਾਲ ਰਹਿਣਾ ਹੀ ਨਹੀਂ, ਜੇ ਅਸੀਂ ਵਿਆਹ ਕਰਨਾ ਅਸੀਂ ਵੱਖਰਾ ਘਰ ਆਪਣਾ ਲੈਣਾ ਆ। ਫਿਰ ਉਹ ਪ੍ਰੋਬਲਮ ਬਣ ਜਾਂਦੀ ਆ ਵੀ ਇਹ ਜ਼ਿਆਦਾ ਮਾਡਰਨ ਹੋ ਗਈ ਆ, ਇਹ ਦੇਖੇ ਤਾਂ ਆਪਣੇ ਪਰਿਵਾਰ ਨਾਲ ਰਹਿਣਾ ਹੀ ਨਹੀਂ ਚਾਹੁੰਦੀ। ਤੁਸੀਂ ਡਰਾਈ ਆਈ ਨਹੀਂ। ਬੈਲੈਂਸ ਕਿੱਦਾਂ ਤੁਸੀਂ ਕਰੋਗੇ ਹੁਣ? ਜੇ ਤਾਂ ਉਹ ਜਾ ਕੇ ਮੰਨ ਲਓ ਉਹਨੂੰ ਘਰ ਦੇ ਕਹਿ ਦਿੰਦੇ ਨੇ, ਆ ਗੈਸ ਜਿਹੜਾ ਉਹ ਕਹਿੰਦੇ ਸੀ ਵੀ ਇੱਥੋਂ ਤੇਰੀ ਹੁਣ ਡੋਲੀ ਨਿਕਲੀ ਆ, ਉਸ ਘਰੋਂ ਤੇਰੀ ਅਰਥੀ ਨਿਕਲਣੀ ਆ, ਹੈ ਨਾ, ਤਾਂ ਕਿ ਸੋ ਜਸਟ ਟੂ ਟੈਲ ਦਮ ਕਿ ਭਾਈ ਵਾਪਸੀ ਕੋਈ ਨਹੀਂ ਹੈਗੀ, ਵੀ ਉੱਥੇ ਹੀ ਆਈ ਗੈਸ ਉਹ ਇੱਕ ਤਰੀਕਾ ਹੁੰਦਾ ਸੀ ਕਹਿਣ ਦਾ ਵੀ ਯੂ ਹੈਵ ਟੂ ਵਰਕ ਥਿੰਗਸ ਅਰਾਊਂਡ, ਕਿ ਤੁਸੀਂ ਐਫਰਟ ਪਾਉਣੇ ਆ ਉੱਥੇ। ਇਹ ਨਹੀਂ ਹੈਗਾ ਜਿੱਦਾਂ ਹੁਣ ਅੱਜ, ਪਰ ਟੋਟਲੀ ਆਪੋਜ਼ਿਟ ਹੋ ਗਿਆ ਆ ਕਿ ਐਫਰਟ ਬਿਲਕੁਲ ਹੀ ਨਹੀਂ ਪਾਉਂਦੇ। ਐਂਡ ਯੂ ਨੋ ਯੂ ਆਰ ਮੈਰਿਡ, ਹੈ ਨਾ, ਤੁਹਾਨੂੰ ਪਤਾ ਮੈਰਿਜ ਜਦੋਂ ਹੋ ਜਾਂਦੀ ਆ ਇਟਸ ਨਾਟ ਲਾਈਕ ਕਿ ਉਹ ਫਿਰ ਫੁੱਲਾਂ ਦੀ ਸੇਜ ਨਹੀਂ ਹੈਗੀ। ਬਿਲਕੁਲ ਭਾਜੀ, ਹੁਣ ਜਿੱਦਾਂ ਮੈਂ ਸਿੱਖ ਵੂਮਨਜ਼ ਏਡ ਚਲਾ ਰਹੀ ਹਾਂ, ਆਮ ਹੈਪੀਲੀ ਮੈਰਿਡ ਵੂਮਨ, ਮੈਨੂੰ ਕੀ ਲੋੜ ਆ ਚਲਾਉਣ ਦੀ? ਹਸਬੈਂਡ ਵੀ ਮੇਰਾ ਚੰਗਾ ਆ, ਮੈਨੂੰ ਪਿਆਰ ਵੀ ਬਹੁਤ ਕਰਦਾ, ਮੇਰਾ ਇੱਕ ਵਾਰੀ ਮੈਨੂੰ ਝਿੜਕਾ ਨਹੀਂ ਵੀ ਮਾਰਿਆ, ਹੱਥ ਚੱਕਣ ਦੀ ਤਾਂ ਬਹੁਤ ਦੂਰ ਦੀ ਗੱਲ ਆ। ਮੈਂ ਕਿਉਂ ਚਲਾਵਾਂ ਸਿੱਖ ਵੂਮਨਜ਼ ਏਡ? ਕਿਉਂਕਿ ਜਦੋਂ ਤੁਸੀਂ 70 ਸਾਲ ਦੀ ਔਰਤ ਦੇਖਦੇ ਵੀ ਕਿਸੇ ਦੀ ਮਾਂ ਸੀ, ਇਹਦੇ ਵੀ ਘਰ ਜਵਾਕ ਸੀ, ਮਰਵਾ ਦਿੱਤੀ ਕਿਉਂ? ਹੌਲੇ ਜਾਣਾ ਸੀ ਆਪਣੀ ਫਰੈਂਡਾਂ ਦੇ ਨਾਲ। ਤੁਹਾਡੀ ਵੀਡੀਓ ਨੂੰ ਵਿੱਚ ਇੰਟਰਪਟ ਕਰਨ ਦੇ ਲਈ ਮੈਂ ਮਾफ़ੀ ਚਾਹੁੰਦਾ, ਪਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿੰਨਾ ਵੀ ਤੁਸੀਂ ਮਾਣ ਸਤਿਕਾਰ ਪਿਆਰ ਸਾਨੂੰ ਦਿੰਦੇ ਹੋ। ਅਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੇ ਤੁਹਾਨੂੰ ਸਾਡੀ ਗੱਲਬਾਤ, ਸਾਡੀ ਕੋਸ਼ਿਸ਼ ਪਸੰਦ ਆਉਂਦੀ ਹੈ ਤਾਂ ਇਹਨਾਂ ਵੀਡੀਓਜ਼ ਨੂੰ ਤੁਸੀਂ ਆਪਣੇ ਸੱਜਣਾ ਮਿੱਤਰਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਜ਼ਰੂਰ ਸਾਂਝੀਆਂ ਕਰਿਆ ਕਰੋ। ਅਤੇ ਤੁਹਾਡੀ ਸਾਡੇ ਕੰਟੈਂਟ ਦੇ ਬਾਰੇ ਜੋ ਵੀ ਰਾਏ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਅੱਗੇ ਤੋਂ ਉਹੋ ਜਿਹੇ ਸੁਧਾਰ ਕਰ ਸਕੀਏ। ਅਤੇ ਆਓ ਹੁਣ ਆਪਾਂ ਦੇਖਦੇ ਹਾਂ ਪੂਰੀ ਵੀਡੀਓ। ਇਹ ਜੋ ਸਿਸਟਮ ਜਾ ਰਿਹਾ ਐਕਸਟ੍ਰੀਮਾਂ 'ਤੇ ਇਸ ਐਕਸਟ੍ਰੀਮ 'ਤੇ ਸ਼ੁਰੂ ਹੋਏ ਸੀ। ਐਕਸਟ੍ਰੀਮ ਜਦੋਂ ਤੋਂ ਨਾ ਇੱਕ ਪਾਸੇ ਕੋਈ ਰਿਵਾਜ ਸ਼ੁਰੂ ਹੁੰਦਾ ਹੈ ਮਾਰਾ, ਹਾਂ ਤੁਸੀਂ ਗੱਲ ਸਹੀ ਕੀਤੀ ਵੀ ਇੱਕ ਐਡਜਸਟਮੈਂਟ ਦੀ ਗੱਲ ਹੁੰਦੀ ਆ, ਇਹ ਦੋਨੇ ਪਾਸਿਓਂ ਹੁੰਦੀ ਆ, ਪਰ ਨਾ ਹਾਂਜੀ ਬਿਲਕੁਲ। ਹਾਂ ਜਿੱਦਾਂ ਹੁਣ ਅਸੀਂ ਐਕਸਪੈਕਟੇਸ਼ਨ ਸਾਰਾ ਕੁੜੀ 'ਤੇ ਪਾ ਦਿੱਤਾ, ਤੂੰ ਐਡਜਸਟ ਹੋਣਾ ਆ, ਤੂੰ ਕਰਨਾ, ਪਰ ਐਸੀ ਨਾ ਬਦਲੀਏ। ਪ੍ਰੋਬਲਮਸ ਫਿਰ ਇੱਥੋਂ ਹੀ ਸ਼ੁਰੂ ਹੁੰਦੀਆਂ ਆ। ਐਡਜਸਟਮੈਂਟ ਨੂੰ ਤਾਂ ਸਾਰਿਆਂ ਕਰਨੀ ਪੈਂਦੀ ਹੈ। ਹੁਣ ਮੇਰਾ ਵਿਆਹ ਹੋਇਆ ਸੀ, ਆਪਣੀ ਐਗਜ਼ਾਮਪਲ ਦੇ ਦਿੰਦੀ ਹਾਂ। 8 ਜਾਣੇ ਘਰ ਸੀ, ਮਦਰ ਇਨ ਲੋਰ, 10 ਬ੍ਰਦਰ ਇਨ ਲੋਜ਼, ਸਿਸਟਰ ਇਨ ਲੋਜ਼, ਅਤੇ ਮਾਈ ਹਸਬੈਂਡ ਸਿਸਟਰ। ਪਹਿਲਾਂ ਤਾਂ ਬਹੁਤ ਔਖਾ ਸੀ, ਉਹ ਨਾ ਮੈਨੂੰ ਜਾਣਦੇ ਸੀ ਨਾ ਮੈਂ ਉਹਨਾਂ ਨੂੰ ਜਾਣਦੀ ਸੀ, ਪਰ ਮੈਂ ਇਨੀਸ਼ੀਏਟਿਵ ਲਿਆ। ਮੈਂ ਕਿਹਾ ਮੈਂ ਹੁਣ ਆਈ ਹਾਂ ਇੱਥੇ, ਮੈਂ ਕਿਹਾ ਲੁੱਕ ਘਰ ਤੁਹਾਡਾ ਆ, ਮੈਨੂੰ ਸਾਰਾ ਦੱਸ ਦਿਓ ਵੀ ਤੁਹਾਡਾ ਸਿਸਟਮ ਕੀ ਆ, ਵੀ ਮੈਂ ਸਿੱਖ ਸਕਾਂ। ਇਹ ਚੀਜ਼ਾਂ ਮੈਨੂੰ ਨਹੀਂ ਕੰਫਰਟੇਬਲ ਲੱਗਣੀਆਂ, ਮੈਂ ਆਪਣਾ ਦੱਸ ਦਿੱਤਾ, ਉਹਨਾਂ ਨੇ ਆਪ ਹੀ ਦੱਸਿਆ। ਅਸੀਂ 4 ਸਾਲ ਬਹੁਤ ਸੋਹਣਾ ਇਕੱਠੇ ਰਹੇ ਕਰਕੇ ਅਸੀਂ ਕਮਿਊਨੀਕੇਟ ਕੀਤਾ ਇੱਕ ਦੂਸਰੇ ਦੇ ਨਾਲ। ਜਦੋਂ ਕੋਈ ਸਾਨੂੰ ਚੀਜ਼ ਨਹੀਂ ਚੰਗੀ ਲੱਗੀ ਅਸੀਂ ਗੱਲ ਨਹੀਂ ਪਏ, ਭਾਬੀ ਜੀ ਆਹ ਗੱਲ ਸਾਨੂੰ ਚੰਗੀ ਨਹੀਂ ਲੱਗੀ, ਭਾਬੀ ਜੀ ਅਸੀਂ ਆਹ ਐਡਜਸਟ ਕਰ ਸਕਦੇ ਹਾਂ। ਉਹਨਾਂ ਨੇ ਮੇਰੇ ਕੋਲ ਆਉਣਾ ਵੀ ਤੂੰ ਇੱਦਾਂ ਮਾੜਾ ਜਿਹਾ ਐਡਜਸਟ ਕਰ ਲਾ, ਤੈਨੂੰ ਪਤਾ। ਉਹ ਅਸੀਂ ਕੀਤਾ ਕਰਕੇ ਪਿਆਰ, ਉਹ ਨਾ ਜਿਹੜੀ ਬੇਸਿਸ ਸੀ ਪਿਆਰ ਦੀ ਸੀ, ਕੰਟਰੋਲ ਦੀ ਨਹੀਂ ਸੀ। ਬੇਸੀ ਇਹ 'ਤੇ ਕਬਜ਼ਾ ਰੱਖਣਾ ਆ। ਨੋਰਮਲੀ ਕੰਟਰੋਲ ਜ਼ਿਆਦਾ ਹੁੰਦਾ, ਮੈਜੋਰਿਟੀ ਕੇਸਿਸ 'ਚ ਕੰਟਰੋਲ ਦੀ ਹੀ ਵਾਰ ਚੱਲਦੀ ਰਹਿੰਦੀ ਆ। ਜਿੰਨੇ ਵੀ ਅਸੀਂ ਨਾ ਇਹ ਮਰਡਰ ਵਾਲੇ ਕੇਸ ਦੇਖਦੇ ਹਾਂ, ਕੰਟਰੋਲ ਹਮੇਸ਼ਾ ਹੀ ਆ। ਹੁਣ ਮੈਂ ਅੱਗੇ ਗੱਲ ਕੀਤੀ ਸੀ ਜਿਹੜੇ ਮੁੰਡੇ ਆ ਨਾ, ਹਾਂ ਜਿਹੜੇ ਤੁਸੀਂ ਹਾਏ ਮੇਰੇ ਮੁੰਡੇ ਜਮਾ ਲਏ, ਹੁਣ ਤੁਸੀਂ ਕਹਿ ਦਿੱਤਾ ਵੀ ਹਾਏ ਰੱਬ ਸਾਨੂੰ ਮੁੰਡਾ ਦੇਵੇ, ਹਾਏ ਮੁੰਡਾ ਦੇਵੇ, ਆ ਗਿਆ ਮੁੰਡਾ, ਪਰ ਮੁੰਡੇ ਨੂੰ ਤੁਸੀਂ ਕੋਈ ਸਿੱਖਿਆ ਨਹੀਂ ਦਿੱਤੀ। ਵੱਡਾ ਹੋ ਕੇ ਉਹਨੇ ਆਪਣੀ ਮਾਂ ਨੂੰ ਉਹੀ ਕਰਨਾ ਜੋ ਉਹਨੇ ਆਪਣੇ ਪਿਓ ਦੇਖਿਆ ਆਪਣੀ ਮਾਂ ਨੂੰ ਕਰਨ ਨੂੰ। ਹਾਂ ਮਾਂ ਤੋਂ ਉਹਨੇ ਲੈਸਟਰ ਦਾ ਕੇਸ ਆ, ਮਾਂ ਮਰਵਾ ਦਿੱਤੀ ਕਿਉਂਕਿ ਘਰ ਦੀ ਸਾਰੀ ਲੜਾਈ ਸੀ ਵੀ ਮੈਂ ਮੁੰਡਾ ਆ, ਮੰਮੀ ਦੇ ਘਰ ਕਿਉਂ, ਮੇਰੇ ਨਾਂ 'ਤੇ ਕਿਉਂ ਨਹੀਂ ਕਰ, ਇੱਥੋਂ ਚਿੜ ਕੇ ਜਾ ਕੇ ਮਾਂ ਮਰਵਾ ਦਿੱਤੀ। ਹੁਣ ਹੱਦ ਤੋਂ ਹੁਣ ਬਾਹਰ ਗੱਲ ਚੱਲੀ ਹੈ, ਜਦ ਤੱਕ ਇੱਕ ਮੁੰਡਾ ਆਪਣੀ ਜਿਹੜਾ ਮੁੰਡਾ ਹਾਏ ਮੇਰਾ ਮੁੰਡਾ, ਹਾਏ ਘਰ ਵਿੱਚ ਮੁੰਡਾ ਹੋ ਗਿਆ, ਹਾਏ ਦੀ ਲੋਹੜੀ ਮਨਾਈਏ, ਕੁੜੀ ਜੰਪੀ ਚੱਲ ਹਾਓ ਨੈਕਸਟ ਟਾਈਮ ਰੱਬ ਕੋਈ ਵਧੀਆ ਚੀਜ਼ ਦਊਗਾ। ਜਿੱਦਾਂ ਨਾ ਘਰ ਹੈ ਨਾ ਤੁਹਾਡੀ ਪੀੜ੍ਹੀਆਂ ਔਰਤ ਰਾਹੀਂ ਚੱਲਦੀਆਂ ਆ। ਜਦੋਂ ਨਾ ਤੁਸੀਂ ਪੈਰ ਦੀ ਜੁੱਤੀ ਸਮਝਦੇ ਆ, ਉਹ ਜੁੱਤੀ ਤੁਹਾਡੇ ਸਿਰਾਂ 'ਚ ਲੱਗਣੀ ਆ। ਇਹ ਬਹੁਤ ਵਧੀਆ ਮੈਂ ਸੁਣੀ ਸੀ ਫਿਲਮ 'ਚ ਨਾ, ਵੀ ਔਰਤ ਤੋਂ ਨਾ ਬਚ ਕੇ ਰਹੋ, ਜਿੰਨੀ ਤੁਸੀਂ ਉਹਨਾਂ ਦੇ ਸਿਰ 'ਤੇ ਨਾ ਪੈਰ ਦੀ ਜੁੱਤੀ ਆਪਣੇ ਸਮਝਦੇ ਹੋ, ਜੁੱਤੀ ਤੇਰੇ ਸਿਰਾਂ 'ਚ ਜਾ ਕੇ ਲੱਗਣੀ ਆ। ਆਹ ਹੁਣ ਹੋ ਰਿਹਾ ਆ। ਹੁਣ ਅਕਾਲ ਤਖਤ ਦਾ ਹੁਕਮਨਾਮਾ ਆਇਆ ਆ ਵੀ ਜਿਹੜੀ ਕੁੜੀਆਂ ਹੈ ਨਾ ਸਿੱਖੀ ਤੋਂ ਬਾਹਰ ਵਿਆਹ ਕਰਦੀਆਂ ਉਹਨਾਂ ਨੂੰ ਬੇਦਖਲ ਕਰ ਦਿਓ। ਬੇਵਕੂਫੋ, ਤਾਂ 30 ਸਾਲ ਤੋਂ ਪਹਿਲਾਂ ਤਾਂ ਸਾਡੀ ਕੁੜੀਆਂ ਖੁਸ਼ੀ ਜਾਂਦੀਆਂ ਕਮਿਊਨਿਟੀ ਵੱਲੋਂ, ਉਹ ਤਾਂ ਕਹਿੰਦੇ ਵੀ ਤੇ ਹੈ ਹੀ ਸਾਡੇ ਕੀ ਲਈ। ਇੱਕ ਸਾਡੇ ਕੋਲ ਕੇਸ ਆਇਆ ਭਾਜੀ, 2 ਹੈ ਨਾ ਟਵਿਨ ਕੁੜੀਆਂ ਸੀ, ਹੈ ਨਾ, ਇਹ ਕੋਈ ਮੁੰਡਿਆਂ ਨੇ ਮੈਨੂੰ ਬੁਲਾ ਲਿਆ, ਕਹਿੰਦੇ ਭੈਣ ਜੀ ਬਹੁਤ ਸੀਰੀਅਸ ਗੱਲ ਆ, ਕੁੜੀਆਂ ਭੱਜਣ ਲੱਗੀਆਂ, ਜੋੜੀਆਂ ਆ ਸਾਡੀ ਸਿੱਖਾਂ 19 ਸਾਲਾਂ ਦੀਆਂ ਆ, ਕਹਿੰਦੀ ਭੈਣ ਜੀ ਅਸੀਂ ਬੰਦੇ ਆ, ਤੁਸੀਂ ਗੱਲ ਕਰੋ। ਮੈਂ ਕਿਹਾ ਠੀਕ ਆ। ਮੈਂ ਆਈ, ਮੈਂ ਦੋਨੀ ਕੁੜੀਆਂ ਨਾਲ ਬੈਠੀ, ਮੈਂ ਕਿਹਾ ਗੱਲ ਕੀ ਆ? ਕਹਿੰਦੀ ਭੈਣ ਜੀ ਇਹ ਬਾਹਰ ਤਾਂ ਨਹੀਂ ਜਾਣੀ ਗੱਲ।
ਮੈਂ ਕਿਹਾ ਇੱਥੋਂ ਨਹੀਂ। ਮੈਂ ਕਿਹਾ ਮੈਂ ਜਿਹੜੇ ਭਾਈ ਮੈਨੂੰ ਲੈ ਕੇ ਗਈ ਸੀ, ਮੈਂ ਇੱਕ ਪਾਸੇ ਮੈਂ ਕਿਹਾ ਮੰਮੀ ਡੈਡੀ ਨੂੰ ਦੂਸਰੇ ਪਾਸੇ ਲੈ, ਮੈਂ ਇਕੱਲੀ ਨਾਲ ਗੱਲ ਕਰਨੀ ਕੁੜੀਆਂ ਨਾਲ। ਮੈਂ ਕਿਹਾ ਭੈਣ ਜੀ ਜੋ ਕੁਛ ਤੂੰ ਹੁਣ ਦੱਸਣਾ ਇੱਥੇ ਮੈਨੂੰ ਦੱਸ। ਕਹਿੰਦੇ ਬਹੁਤ ਵੱਡਾ ਘਰ ਭਾਜੀ, 7 bedroom house, 3 ਗੱਡੀਆਂ, ਡੈਡੀ ਬਿਲਡਰ, ਬਹੁਤ ਸੋਹਣਾ ਨਾ, ਬਾਹਰੋਂ ਦੇਖੋ ਨਾ ਫੈਮਿਲੀ ਬਹੁਤ ਸੋਹਣੀ ਲੱਗਦੀ ਆ, ਆਈਡੀਅਲ ਫੈਮਿਲੀ। ਇੱਕ ਭਰਾ ਹੈ ਨਾ, ਇੱਕ ਭਰਾ, 2 ਜੋੜੀਆਂ ਕੁੜੀਆਂ। ਤੇ ਕੁੜੀ ਨੇ ਕਿਹਾ, ਹੀ ਗੋਜ਼ ਪਿਓ ਸਾਡੇ ਨਾਲ ਹਾਲੇ ਤੱਕ ਸਾਡੇ ਨਾਲ ਅੱਖ ਨਾਲ ਨਹੀਂ ਮਿਲਾ ਕੇ ਦੇਖਦਾ। ਹੀ ਗੋਜ਼ ਕਰਕੇ ਕੁੜੀਆਂ ਸੀ। ਹੀ ਗੋਜ਼ ਸਾਨੂੰ ਨਾ ਕਦੇ ਪੁੱਛਿਆ ਵੀ ਪੁੱਤ ਤੁਸੀਂ ਠੀਕ ਆ, ਇੱਦਾਂ ਬਸ। ਹੀ ਗੋਜ਼ ਮੰਮੀ ਨੇ ਸਾਨੂੰ ਪਾਲਿਆ ਆ ਅਤੇ ਸਾਨੂੰ ਬਸ ਦੱਬ ਕੇ ਮਿਲੇ ਸਾਰੇ ਲਾਈਫ, ਕਿੱਥੇ ਜਾਂਦੀ ਆ, ਸਕੂਲ ਤੋਂ ਬਾਅਦ ਕੀ ਕਰਨਾ ਆ, ਯੂਨੀਵਰਸਿਟੀ ਨਹੀਂ ਜਾਣਾ, ਆਹ ਨਹੀਂ ਕਰਨਾ। ਬਿਕੋਜ਼ ਫਿਰ ਮੰਮੀ ਨੇ ਲੜ ਕੇ ਸਾਨੂੰ ਪੜ੍ਹਾਇਆ ਯੂਨੀਵਰਸਿਟੀ। ਇੱਕ ਕੁੜੀ ਨੇ ਮੁਸਲਮਾਨ ਮੁੰਡਾ ਮਿਲ ਪਿਆ ਯੂਨੀਵਰਸਿਟੀ, ਉਹ ਮੈਨਚੈਸਟਰ ਗਈ ਸੀ ਉੱਧਰ ਵੱਲ, ਅਤੇ ਦੂਸਰੀ ਨੇ ਇੱਕ 40 ਸਾਲ ਦਾ ਸਿੱਖ ਮੁੰਡਾ ਲੱਭਿਆ, ਉਹ ਆਪਣੀ ਯੂਨੀਵਰਸਿਟੀ 'ਚ। ਉਹਦਾ ਡਿਵੋਰਸ ਹੋਇਆ ਸੀ, ਦੂਸਰਾ ਵਿਆਹ ਸੀ, ਅਤੇ ਇਹ 19 ਸਾਲ ਦੀ ਕੁੜੀ ਮਗਰ ਭੱਜਦਾ ਸੀ। ਦੋਨੇ ਕੁੜੀਆਂ ਕਹਿੰਦੇ ਅਸੀਂ ਇੱਥੋਂ ਜਾਣਾ ਆ, ਮੈਂ ਆਪਣੀ ਲਾਈਫ ਉੱਧਰ ਬਣਾਉਣੀ ਆ, ਮੈਂ ਉੱਧਰ। ਮੰਮੀ ਨੇ ਉਹਨਾਂ ਦਾ ਫੋਨ ਦੇਖ ਲਿਆ, ਫਿਰ ਜਾ ਕੇ ਮੁੰਡਿਆਂ ਨੂੰ ਬੁਲਾ ਲਿਆ ਵੀ ਹਾਏ ਸਾਡੀ ਕੁੜੀਆਂ ਚੱਲੀਆਂ, ਬਚਾਓ ਸਾਡੀ ਬੇਇੱਜ਼ਤੀ ਹੋ ਜਾਣੀ ਆ। ਫਿਰ ਜਿਹੜੀ ਕੁੜੀ ਮੁਸਲਮਾਨਾਂ ਚੱਲੀ ਸੀ, ਮੈਂ ਪਹਿਲਾਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਤੇਰਾ ਕੋਈ ਗਰੂਮਿੰਗ ਵਗੈਰਾ ਤਾਂ ਨਹੀਂ ਹੋਇਆ ਜਿੱਦਾਂ? ਇਹ ਤਾਂ ਮੈਨੂੰ ਪੁੱਛਣਾ ਪੈਣਾ ਨਾ, ਕਰਕੇ ਹਾਲ ਇੱਦਾਂ ਦਾ ਆ। ਕਹਿੰਦੀ ਭੈਣ ਜੀ ਅਸੀਂ ਯੂਨੀਵਰਸਿਟੀ ਵਿੱਚ ਮਿਲੇ ਸੀ, ਇਹ ਵੀ ਪੜ੍ਹਾ ਲਿਖਿਆ ਆ, ਮੈਂ ਵੀ ਪੜ੍ਹੀ ਲਿਖੀ ਆ। ਸ਼ੀ ਗੋਜ਼ ਇਹਦੀ ਫੈਮਿਲੀ ਨੂੰ ਵੀ ਮਿਲੀ ਆ। ਸ਼ੀ ਗੋਜ਼ ਇਹ ਆਪਣੀ ਧੀਆਂ ਵਿੱਚ ਇਹਦਾ ਫਰਕ ਨਹੀਂ ਰੱਖਦੇ ਜਿੱਦਾਂ ਸਾਡੇ ਕਰਦੇ ਆ। ਬਿਕੋਜ਼ ਇਹ ਤਾਂ ਮੰਨਦੇ ਆ ਵੀ ਸਾਡੀ ਧੀਆਂ ਜੰਨਤ ਨੂੰ ਰਸਤਾ ਆ, ਇਹਦੇ ਰਾਹੀਂ ਰੂਹਾਂ ਆਉਂਦੀਆਂ ਆ। ਅਤੇ ਔਰਤ ਨੂੰ ਕਿਉਂਕਿ ਇੱਕ ਹੁੰਦਾ ਨਾ ਜਿਹੜਾ ਇਸਲਾਮ ਦਾ ਪ੍ਰੋਪੇਗੈਂਡਾ, ਜਿਹੜਾ ਆਮ ਮੁਸਲਮਾਨ ਆ ਉਹ ਧੀਆਂ ਦਾ ਬਹੁਤ ਕਰਦੇ ਆ। ਉਹ ਕਹਿੰਦੇ ਵੀ ਇਹਨਾਂ ਕਰਕੇ ਸਾਡੀ ਪੀੜ੍ਹੀਆਂ ਚੱਲੂਗੀਆਂ। ਉਹਨਾਂ ਨੂੰ ਪਤਾ ਵੀ ਬੰਦੇ ਦਾ ਕੀ ਸਟੇਟਸ ਆ, ਪਰ ਔਰਤ ਦਾ ਵੀ ਬਰਾਬਰ ਨਹੀਂ ਸਟੇਟਸ, ਪਰ ਉਹਨਾਂ ਇੰਪੋਰਟੈਂਸ ਦਿੰਦੇ ਆ ਬਰਾਬਰੀ ਵਿੱਚ ਵੀ ਮੁੰਡੇ ਦਾ ਡਿਫਰੈਂਟ ਆ, ਪਰ ਇਹ ਇੰਪੋਰਟੈਂਟ ਆ। ਪਰ ਔਰਤ ਨੂੰ ਵੀ ਬਹੁਤ, ਉਹ ਕੁੜੀ ਨੇ ਮੈਨੂੰ ਬਹੁਤ ਹੈ ਨਾ ਸਮਝਾਇਆ। ਕਹਿੰਦੀ ਇਹ ਗੱਲ ਮੈਨੂੰ ਇੰਨੀ ਚੰਗੀ ਲੱਗੀ। ਬਿਕੋਜ਼ ਫਿਰ ਮੈਂ ਇਹਨਾਂ ਦੇ ਘਰ ਗਈ, ਇਹ ਮੇਰੇ ਬੋਏਫਰੈਂਡ ਨੇ ਆਪਣੀ ਮੰਮੀ ਡੈਡੀ ਨੂੰ ਦੱਸ ਦਿੱਤਾ ਵੀ ਮੈਨੂੰ ਇੱਦਾਂ ਕੁੜੀ ਮਿਲੀ ਆ, ਮੈਂ ਸੋਚਦਾ ਇਹਨਾਂ ਵਿਆਹ ਕਰਾਂ। ਬਿਕੋਜ਼ ਉਹਨਾਂ ਨੇ ਤਾਂ ਹੁਣੇ ਹੀ ਮੈਨੂੰ ਆਪਣਾ ਬਣਾ ਦਿੱਤਾ। ਬਿਕੋਜ਼ ਜੇ ਸਾਡਾ ਮੁੰਡਾ ਤੈਨੂੰ ਚਾਹੁੰਦਾ ਆ, ਅਸੀਂ ਖੁਸ਼ ਹਾਂ, ਤੂੰ ਸਾਡੇ ਧੀ ਬਣ ਕੇ ਰਹੀ। ਬਿਕੋਜ਼ ਮੈਂ ਇਹਨਾਂ ਦੇ ਘਰ ਵੀ ਰਹੀ ਹਾਂ। ਬਿਕੋਜ਼ ਮੈਨੂੰ ਇੰਨਾ ਪਿਆਰ ਇਹਨਾਂ ਵੱਲੋਂ 1 ਸਾਲ 'ਚ ਮਿਲਿਆ ਆ ਜੋ ਮੈਨੂੰ 19 ਸਾਲ ਮੇਰੇ ਪਿਓ ਨੇ ਮੈਨੂੰ ਨਹੀਂ ਦਿੱਤਾ। ਪਰ ਮੇਰਾ ਸਹੁਰਾ ਮੇਰਾ ਬਹੁਤ ਕਰਦਾ ਆ। ਬਿਕੋਜ਼ ਮੈਂ ਨਹੀਂ ਇੱਥੇ ਹੁਣ ਰਹਿਣਾ ਚਾਹੁੰਦੀ, ਬਿਕੋਜ਼ ਜਿੱਥੇ ਮੈਨੂੰ ਕੋਈ ਪਿਆਰ ਨਹੀਂ, ਕੋਈ ਸਤਿਕਾਰ ਨਹੀਂ। ਫਿਰ ਮੈਂ ਕਿਹਾ ਲੋ ਤੇਰੀ ਮੰਮੀ ਵੀ ਹੈ। ਬਿਕੋਜ਼ ਹੁਣ ਜੇ ਮੰਮੀ ਨੇ ਮੇਰੇ ਨਾਲ ਰਿਸ਼ਤਾ ਰੱਖਣਾ, ਮੈਂ ਰੱਖ ਲੂੰਗੀ, ਮੈਂ ਚੱਲੀ। ਮੈਂ ਕਿਹਾ ਭੈਣ you're 19, you're over the age of consent। ਹੁਣ ਕੀ ਕਵਾਂ ਵੀ ਨਹੀਂ, ਜਿਹੜਾ ਪਿਓ ਨੇ ਤੈਨੂੰ ਅੱਖ ਨਾਲ ਅੱਖ ਨਹੀਂ ਮਿਲਾਈ, ਤੈਨੂੰ ਪਿਆਰ ਨਹੀਂ ਦਿੱਤਾ, ਤੈਨੂੰ ਕੋਈ ਅਫੈਕਸ਼ਨ ਨਹੀਂ ਦਿੱਤਾ, ਤੈਨੂੰ ਇੱਕ ਬੋਝ ਸਮਝ ਕੇ ਰੱਖਿਆ ਸੀ। ਇਹਨੇ ਤਾਂ ਤਿਆਰੀ ਕੀਤੀ ਆ ਵੀ ਉਹ ਇੰਡੀਆ ਤੋਂ ਮੁੰਡਾ ਲੈ ਕੇ ਸਟ੍ਰੇਂਜਰ ਨਾਲ ਮੇਰਾ ਵਿਆਹ ਕਰ ਲੈਣਾ। ਇਹਦੇ ਨਾਲ ਮੈਂ ਬਿਲਕੁਲ ਨਹੀਂ ਰਾਜ਼ੀ, ਮੈਂ ਇੱਥੋਂ ਚੱਲ ਜਾਣਾ ਆ। ਤੂੰ ਜੋ ਮਰਜ਼ੀ ਕਰ ਲਓ, ਮੈਨੂੰ ਇੱਥੇ ਬੰਨ੍ਹ ਕੇ ਰੱਖ ਲਓ, ਜਦੋਂ ਮੈਨੂੰ ਮੌਕਾ ਮਿਲ ਜਾਊਗਾ ਮੈਂ ਚੱਲ ਜਾਣਾ। ਉਹ ਮੁੰਡਾ ਕਿੱਥੇ ਦਾ ਸੀ ਜਿਹੜਾ ਮੁਸਲਮਾਨ ਸੀ? ਅਪ ਨੋਰਥ, ਇੱਥੇ ਦਾ ਬੋਰਨ ਸੀ, ਯੂਕੇ ਦਾ। ਨਹੀਂ, ਆਈ ਮੀਨ ਦ ਬੈਕਗਰਾਊਂਡ, ਉਹਦੀ ਫੈਮਿਲੀ ਕਿੱਥੇ ਸੀ? ਆਈ ਮੀਨ ਫਰਮ ਜਿੱਦਾਂ ਉਹਨੇ ਮੈਨੂੰ ਸਮਝਾਇਆ ਸੀ, ਵੈਰੀ ਨੋਰਮਲ। ਮੰਮੀ ਡੈਡੀ ਉਹ ਸੀ, 2 ਭੈਣਾਂ ਸੀ। ਉਹ ਫਰਮ ਪਾਕਿਸਤਾਨ ਹੋ ਕਿਸੇ ਹੋਰ ਕੰਟਰੀ ਤੋਂ? No, he was born here, ਪਰ ਪਾਕਿਸਤਾਨ ਤੋਂ ਓਰੀਜਨਲ ਆਏ ਹੋਣੇ ਮੋਸਟ ਆਫ ਦਮ, ਹੈ ਨਾ। ਪਰ ਉਹ ਮੈਂ ਪੁੱਛਿਆ ਨਹੀਂ, ਹੈ ਨਾ। ਮੈਂ ਉਹਦੀ ਫੀਲਿੰਗਸ ਜ਼ਿਆਦਾ ਸਮਝਣਾ ਚਾਹੁੰਦਾ। ਕਿਹੜੇ ਸਾਲ ਦੀ ਗੱਲ ਹੈ? This was 11 years ago, ਜਦੋਂ ਮੈਂ ਇਹ ਕੰਮ ਪਹਿਲਾਂ ਸ਼ੁਰੂ ਕੀਤਾ ਸੀ। I never saw her again after that। ਪਰ ਮੈਂ ਇੱਦਾਂ ਉਹਨੂੰ ਕਿਹਾ ਸੀ, ਮੈਂ ਕਿਹਾ ਪੁੱਤ ਜੇ ਤੂੰ ਇੱਥੇ ਖੁਸ਼ ਨਹੀਂ, ਮੈਂ ਨਹੀਂ ਤੈਨੂੰ ਕਹਿਣਾ ਵੀ ਇੱਥੇ ਰਹਿ, ਕਿਉਂਕਿ ਮੈਂ ਇੱਕ ਔਰਤ ਨਾ, ਹੈ ਨਾ। You should get in touch with them, like just to, I mean, that's a good case study। ਇਹ would be, ਹੈ ਨਾ। ਪਰ ਉਹ ਸਿਚੁਏਸ਼ਨ ਇੱਦਾਂ ਦਾ ਸੀ, ਮੈਂ ਪਹਿਲੀ ਵਾਰੀ ਇੱਦਾਂ ਦੀ ਸਿਚੁਏਸ਼ਨ 'ਚ ਗਈ, ਮੈਂ ਪਹਿਲਾਂ ਇੱਦਾਂ ਕਦੇ ਦੇਖਿਆ ਨਹੀਂ ਸੀ, ਹੈ ਨਾ। ਪਰ ਜਿੱਦਾਂ ਮੈਂ ਹੁਣ ਕਿਹੜੇ ਮੂੰਹ 'ਚ ਕਹਾਂ ਵੀ ਨਹੀਂ ਤੂੰ ਇੱਦਾਂ ਜਾਣਾ ਨਹੀਂ, ਆਪਣੇ ਡੈਡੀ ਨਾਲ ਗੱਲ ਕਰ, ਕਿਉਂਕਿ ਇੱਕ ਔਰਤ ਸਮਝਦੀ ਆ। ਜਦੋਂ ਤੁਸੀਂ ਨਾ ਪੰਜਾਬੀਆਂ 'ਚ ਜੰਮੇ ਪਲੇ ਆ, ਮੈਂ ਲੱਕੀ ਸੀ, ਮੇਰਾ ਨਾਨਾ ਨਾ ਸ਼ੇਰ ਪੁੱਤ ਕਹਿ ਕੇ ਮੈਨੂੰ ਵੱਡਾ ਬਣਾਇਆ। ਪਰ ਮੇਰੇ ਕਜ਼ਨਸ ਵਿੱਚ ਇਹ ਚੀਜ਼ਾਂ ਅਸੀਂ ਤਾਂ ਦਿਨ ਪਰ ਦਿਨ ਦੇਖੀਏ, ਕੁੜੀਆਂ ਦਾ ਵਖਰੇਵਾਂ, ਕੁੜੀਆਂ ਨੂੰ ਬੰਨ੍ਹ ਕੇ ਰੱਖਣਾ, ਮੁੰਡਿਆਂ ਨੂੰ ਆਜ਼ਾਦੀ ਦੇਣੀ। ਫਿਰ ਜਦੋਂ ਕੁੜੀ ਨੂੰ ਥੋੜ੍ਹੀ ਜਿਹੀ ਫਰੀਡਮ ਮਿਲੀ, ਉਹਨਾਂ ਨੂੰ ਪਤਾ ਨਹੀਂ ਕਰਨਾ ਕੀ ਕਰਨਾ, ਤਾਂ ਈਦਰ ਗੋ ਟੂ ਦੀ ਐਕਸਟ੍ਰੀਮ, ਉਹ ਡਰ ਕੇ ਰਹਿੰਦੀਆਂ ਆ। ਪਰ ਇੱਕ ਚੀਜ਼ ਮੁੰਡੇ ਅਤੇ ਕੁੜੀਆਂ ਅਸੀਂ ਇਹਨਾਂ ਨੂੰ ਨਾ ਜ਼ਿੰਦਗੀ ਕਿੱਦਾਂ ਜੀਦੀ ਹੁੰਦੀ ਆ, ਪਿਊਬਰਟੀ, ਇਹ ਸਾਰੀ ਚੀਜ਼ਾਂ ਨਾ ਅਸੀਂ ਕੰਪਲੀਟਲੀ ਇਗਨੋਰ ਕਰਦੇ ਹਾਂ। ਫਿਰ ਜਦੋਂ ਕੁੜੀਆਂ ਯੂਨੀਵਰਸਿਟੀ ਜਾਂਦੀਆਂ, ਕਾਲਜ ਜਾਂਦੀਆਂ ਆ, ਉਹਦੇ ਵਿੱਚ ਵੈਰੀ ਨੈਚੁਰਲ ਇਨਸਟਿੰਕਟਸ ਆਉਂਦੇ ਹਨ। ਪਿਊਬਰਟੀ ਕੁਦਰਤ ਵਾਲੀ ਚੀਜ਼ ਆ। ਇਟਸ ਦ ਡੈਥ ਆਫ ਦ ਚਾਈਲਡ ਐਂਡ ਦ ਬਰਥ ਆਫ ਦ ਵੂਮਨ, ਹੈ ਨਾ।
ਬਚਪਨਾ ਮਰਦਾ ਆ, ਫਿਰ ਮਰਦ ਜੰਮਦਾ ਤੇ ਔਰਤ ਜੰਮਦੀ ਆ। ਇਹ ਜੋ ਹੁਣ ਮੈਂ ਜਦੋਂ 8 ਸਾਲ ਦੀ ਸੀ, ਜਿੰਨੇ ਵੀ ਮੁੰਡੇ ਸਾਡੇ ਸਟਰੀਟ 'ਤੇ ਮੈਂ ਸਾਰੇ ਕੁੱਟ ਕੇ ਰੱਖ ਦਿੱਤੇ। ਅਸੀਂ ਕੁੜੀਆਂ ਨਾਲ ਖੇਡਦੇ ਸੀ, ਮੁੰਡੇ ਨਾਲ, ਮੁੰਡੇ ਇਹ ਸਟਿੰਕੀ ਮੁੰਡੇ। ਜਦੋਂ ਪਿਊਬਰਟੀ ਸ਼ੁਰੂ ਹੁੰਦੀ ਹੈ ਨਾ, ਉਹ ਫਿਰ ਹੋਰ ਸਾਰਾ ਨਜ਼ਰੀਆ ਚੇਂਜ ਹੁੰਦਾ, ਕਿਉਂਕਿ ਤੇਰੀ ਬੋਡੀ ਤਿਆਰ ਹੁੰਦੀ ਆ ਵੀ ਤੇਰਾ ਇੱਕ ਦਿਨ ਵਿਆਹ ਹੋਣਾ ਆ, ਤੈਨੂੰ ਮੁੰਡੇ ਵੀ ਚੰਗੇ ਲੱਗਣ ਲੱਗੇ। ਵੀ ਅਸੀਂ ਇਹਦੇ ਵਿੱਚ ਸ਼ਰਮ ਅਟੈਚ ਕਰ ਲਿਆ, ਹਾਂ ਕਿੱਦਾਂ ਦੀ ਕੁੜੀਆਂ ਤੂੰ, ਹਾਂ ਮੁੰਡਿਆਂ ਦੇ ਪਿਕਚਰ ਦੇਖਦੀਆਂ। ਪਰ ਇਹ ਪਾਬੰਦੀਆਂ ਕਿਸੇ ਬੰਦਿਆਂ 'ਤੇ ਕਿੱਥੇ ਲੱਗੀ ਆ। ਹੁਣ ਫੇ ਬੋਲੀਆਂ 'ਤੇ ਆ ਗਏ ਭਾਜੀ, ਇਹ ਸਕੰਗ ਵਲੈਤੀ ਬੋਲੀਆਂ, ਕੰਜਰੀ ਗਵਾਂਢਣ ਗੋਰੀ ਨੇ ਮੇਰੇ ਮਾਹੀਏ ਨੂੰ ਪਿੱਛੇ ਲਾ ਲਿਆ। ਔਰਤ ਦੂਸਰਿਆਂ ਨਾਲ ਇੱਕ ਸੌਗਣ ਸੌਤਣੀ, ਇਹ ਬੋਲੀਆਂ ਤਾਂ ਬਣਾਈਆਂ ਪਈਆਂ ਵੀ ਬੰਦਿਆਂ ਦੇ ਕੰਜਰਖਾਨਿਆਂ ਦੇ, ਵੀ ਇੱਕ ਘਰ ਰੱਖੀ ਆ ਇੱਕ ਬਾਹਰ ਰੱਖੀ ਆ। ਅਸੀਂ ਤਾਂ ਬੋਲੀਆਂ ਬਣਾ ਦਿੱਤੀਆਂ ਬੰਦਿਆਂ ਦੇ ਕੰਜਰਖਾਨਿਆਂ 'ਤੇ। ਔਰਤ ਬਸ ਮਾਰੀ ਜੀ ਮਰਦ ਵੱਲ ਅੱਖ ਲੱਗ ਗਈ, ਵਿਚ ਇਜ਼ ਅ ਵੈਰੀ ਨੈਚੁਰਲ ਇਨਸਟਿੰਕਟ। ਉਹਨੂੰ ਸਲੈਗ ਦੇਸਦਾ ਕਿੰਨੀ ਗੰਦੀ ਆ। ਫਿਰ ਹੈ ਨਾ, ਜੇ ਅਸੀਂ ਹੁਣ ਜੜ ਤੱਕ ਜਾਈਏ, ਜਿਹੜੀ ਆ ਜੜ ਅਸੀਂ ਆਪਣੇ ਪਰਿਵਾਰਾਂ 'ਚ ਪਾਈਆਂ ਆ, ਉਹ ਜਿਹੜਾ ਬੀਜ ਆ, ਉਹ ਹੁਣ ਦਰਖਤ ਤੁਹਾਡੇ ਸਾਹਮਣੇ, ਹੁਣ ਸਾਡੀ ਕਮਿਊਨਿਟੀ ਹੁਣ ਇਹ ਸਾਰੇ ਦਰਖਤ ਖੜ੍ਹੇ ਹੋਣ ਲੱਗ ਪਿਆ। ਜੋ ਤੁਸੀਂ 10, 15, 20, 30 ਸਾਲਾਂ ਤੋਂ ਤੁਸੀਂ ਬੀਜ ਪਾਏ ਸੀ ਨਾ, ਸ਼ਰਮ ਦੇ ਬੀਜ, ਇਨਸਿਕਿਉਰਿਟੀ ਦੇ ਬੀਜ, ਇਹ ਮੁੰਡਿਆਂ ਨੂੰ ਪੜ੍ਹਾਉਣਾ ਨਹੀਂ ਵੀ ਹੈ ਨਾ, ਔਰਤ ਤੇਰੀ ਕੋਈ ਪ੍ਰੋਪਰਟੀ ਨਹੀਂ ਹੁੰਦੀ, ਉਹ ਤੇਰੀ ਘਰ, ਉਹ ਤੈਨੂੰ ਵਧੀਆ ਬਣਾਏਗੀ, ਤੂੰ ਉਹਨੂੰ ਵਧੀਆ ਬਣਾਉਣਾ ਆ। ਪਾਰਟਨਰਸ਼ਿਪ ਬਣਾਉਣੀ ਆ, ਫਰੈਂਡਸ਼ਿਪ ਬਣਾਓ। ਹੁਣ ਨਾ ਲਵ ਮੈਰਿਜ, ਅਰੇਂਜ ਮੈਰਿਜ, ਹਾਂ ਮੇਰੀ ਵੀ ਅਰੇਂਜ ਮੈਰਿਜ ਸੀ। ਵੀ ਅਸੀਂ 6 ਮਹੀਨੇ ਇੱਕ ਦੂਸਰੇ ਨੂੰ ਚੰਗੀ ਤਰ੍ਹਾਂ ਜਾਣ ਕੇ ਗੱਲ ਕੀਤੀ। ਮੈਂ ਕਿਹਾ ਇਹ ਚੀਜ਼ ਤੇ ਮੈਂ ਕੰਪਰੋਮਾਈਜ਼ ਕਰ ਸਕਦੀ ਹਾਂ, ਇਹ ਚੀਜ਼ ਤੇ ਮੈਂ ਨਹੀਂ ਕੰਪਰੋਮਾਈਜ਼ ਕਰਨਾ। ਜੇ ਤੂੰ ਇਹ ਪੁੱਠੇ ਕੰਮ ਕੀਤੇ, ਆਈ ਪੈਕ ਮਾਈ ਬੈਗਸ ਐਂਡ ਆਈ ਲੀਵ। ਫਿਰ ਮੈਂ ਆਪਣੇ ਹਸਬੈਂਡ ਨੂੰ ਪੁੱਛਿਆ ਵੀ ਕਿ ਤੂੰ ਹੁਣ ਮੈਨੂੰ ਦੱਸ, ਤੈਨੂੰ ਕੀ ਚਾਹੀਦਾ ਵਾਈਫ ਵਿੱਚ, ਤੈਨੂੰ ਕੀ ਨਹੀਂ ਚਾਹੀਦਾ। ਉਹ ਤਾਂ ਵਿਚਾਰਾ ਕਹਿੰਦੀ ਕਿ ਮੈਂ ਤਾਂ ਫਲੈਕਸੀਬਲ ਆ, ਮੈਨੂੰ ਬਸ ਰੋਟੀ ਚਾਹੀਦੀ ਆ ਜਦੋਂ ਮੈਂ ਕੰਮ ਤੋਂ ਆਇਆ। ਤੇ ਕਹਿੰਦਾ ਬਸ ਇੱਕ ਗੱਲ ਆ ਕਿ ਜੇ ਸਾਡੇ ਵਿੱਚ ਕੋਈ ਪ੍ਰੋਬਲਮ ਹੋਵੇ, ਅਸੀਂ ਇਕੱਲਿਆਂ ਨੇ ਬੈਠ ਕੇ ਡਿਸਕਸ ਕਰਨਾ, ਮੇਰੀ ਲੋਕਾਂ ਦੇ ਸਾਹਮਣੇ ਬੇਇੱਜ਼ਤੀ ਨਹੀਂ ਕਰਨੀ। ਬਿਕੋਜ਼ ਕੋਈ ਵੀ ਚੀਜ਼ ਤੁਹਾਨੂੰ ਚੰਗੀ ਨਾ ਲੱਗੇ, ਤੂੰ ਮੇਰੇ ਨਾਲ ਬੈਠ ਕੇ ਗੱਲ ਕਰਨੀ ਆ, ਮੈਂ ਵੀ ਤੇਰੇ ਨਾਲ ਇੱਦਾਂ ਕਰੂੰਗਾ। ਮੈਨੂੰ ਤੇਰੀ ਕੋਈ that's one of the best thing to do. It was the foundation of our marriage, ਭਾਜੀ। ਐਂਡ ਆਫ ਦਾ ਡੇ ਜਿਹੜੀ ਗੱਲ ਨਿਬੜਦੀ ਵੀ, ਉਹ ਵੀ ਇੱਥੇ ਨਿਬੜਦੀ ਆ। ਜਦੋਂ ਬਿਗਿਨਿੰਗ ਹੁੰਦੀ, ਉਹ ਵੀ ਇੱਥੋਂ ਹੀ ਹੁੰਦੀ ਆ। ਤੁਸੀਂ 2 ਜਾਣੇ ਲੜੇ ਆ, ਤੁਸੀਂ ਚਾਹੇ 5 ਸਰਪੰਚਾਂ ਨੂੰ ਵਿੱਚ ਪਾ ਲਓ, ਚਾਹੇ ਫੈਮਲੀਜ਼ ਨੂੰ ਵਿੱਚ ਪਾ ਲਓ, ਚਾਹੇ ਤੁਸੀਂ ਕੋਰਟਸ ਨੂੰ ਵਿੱਚ ਪਾ ਲਓ। ਐਂਡ ਆਫ ਦਾ ਡੇ ਈਵਨ ਕੋਰਟ ਨੇ ਵੀ ਤੁਹਾਨੂੰ ਕੀ ਕਰਨਾ, ਕੁਛ ਨਹੀਂ ਦੇਖਣਾ, ਪੁੱਟ ਯੂ ਗਾਇਜ਼ ਟੂਗੇਦਰ ਕਿ ਹਾਂ ਜੀ ਗੱਲ ਕਰ ਲਓ, ਓਕੇ ਨਹੀਂ ਰਹਿਣਾ ਤੁਸੀਂ, ਹੋ ਗਿਆ ਵਿਚੜੋ, ਸਾਨੂੰ ਬਸ ਪੈਸੇ ਕੋਰਟ ਦੀ ਫੀਸ ਚਾਹੀਦੇ ਆ। ਐਂਡ ਆਫ ਦਾ ਡੇ ਤੁਸੀਂ ਹੀ ਜੁੜੇ ਆ, ਤੁਸੀਂ ਹੀ ਟੁੱਟਣਾ, ਤੁਹਾਡਾ ਹੀ ਘਰ ਆ, ਇਟਸ ਆਲ ਯੂਰ ਡਿਸੀਜਨ, ਹੈ ਨਾ। ਇਹ ਸਾਡੇ ਹੱਥਾਂ ਹੀ ਜਾ, ਸਾਡੇ ਹੈ ਨਾ, ਜਿਹੜੀ ਸਾਡੀ ਮੈਰਿਜ ਆ, ਸਾਡੇ ਬੱਚਿਆਂ ਨਾਲ ਰਿਲੇਸ਼ਨਸ਼ਿਪ ਆ, ਸਾਡੇ ਇਨ-ਲॉज ਨਾਲ ਰਿਲੇਸ਼ਨਸ਼ਿਪ ਆ, ਇਹ ਸਾਡੀ ਆ, ਹੋਰ ਕਿਸੇ ਦੇ ਨਹੀਂ। ਐਜ਼ ਅ ਵੂਮਨ ਤੁਹਾਨੂੰ ਕੀ ਲੱਗਦਾ ਕਿ ਇੱਕ ਬੰਦਾ ਕੀ ਚਾਹੁੰਦਾ ਜਦੋਂ ਵਿਆਹ ਹੁੰਦਾ? ਕਿਹੜੀ ਚੀਜ਼ ਆ ਜਿਹੜੀ ਇੱਕ ਬੰਦਾ ਸਭ ਤੋਂ ਮੋਸਟ, ਜਾਣੀ ਉਹ ਪਹਿਲੇ ਨੰਬਰ 'ਤੇ ਜਿਹੜੀ ਉਹਨੂੰ ਸੀਕ ਕਰਦਾ? ਹੁਣ ਭਾਜੀ ਕਿਸ ਤਰ੍ਹਾਂ ਦੀ ਬੰਦੇ ਦੀ ਗੱਲ ਤੁਸੀਂ ਕਰਦੇ ਹੋ? ਇੱਕ ਤਰ੍ਹਾਂ ਦਾ ਬੰਦਾ ਤਾਂ ਹੈ ਹੀ ਨਹੀਂ। ਜਿਹੜੀ ਮੈਜੋਰਿਟੀ ਆਫ ਬੰਦੇ, ਜਿੱਥੇ ਤੁਹਾਨੂੰ ਲੱਗਦਾ ਵੀ ਕਲੈਸ਼ ਸਟਾਰਟ ਹੁੰਦਾ, ਇੱਕ ਹੁੰਦੀ ਆ ਜੋ ਮਾਂ ਨੇ ਐਕਸਪੈਕਟੇਸ਼ਨ ਪਹਿਲਾਂ ਬਣਾਈ ਆ, ਜਿੱਦਾਂ ਮਾਂ ਨੇ ਆਪਣੇ ਮੁੰਡੇ ਨੂੰ ਪਾਲਿਆ ਆ। ਹੁਣ ਜਿਹੜੀ ਮਾਂ ਨੇ ਆਪਣੇ ਮੁੰਡਿਆਂ ਨੂੰ ਇਹ ਗੱਲ ਨਹੀਂ ਸਿਖਾਈ, ਤੇ ਜੇ ਪਿਓ ਨੇ ਆਪਣੇ ਮਾਂ ਨਾਲ ਇਹ ਨਹੀਂ ਦਿਖਾਇਆ ਵੀ ਔਰਤ ਨੂੰ ਪਿਆਰ ਕਿੱਦਾਂ ਦੇਈਦਾ, ਸਤਿਕਾਰ ਕਿੱਦਾਂ ਦੇਈਦਾ ਆ, ਉਹ ਫਿਰ ਬੰਦੇ ਨੇ ਉਹ ਚੀਜ਼ ਲੱਭਣੀ ਆ ਜੋ ਉਹਨਾਂ ਨੇ, ਇਹ ਹੈ ਨਾ ਸਾਈਕੋਲੋਜੀ ਵੀ ਕਹਿੰਦੀ ਆ ਵੀ ਮੁੰਡੇ ਉਹ ਦੇਖਦੇ ਆ ਜੋ ਪਿਓ ਨੇ ਮਾਂ ਨਾਲ ਕੀਤਾ। ਤੁਸੀਂ ਸਮਝਾ ਜਿੰਨਾ ਮਰਜ਼ੀ ਸਕਦੇ ਆ ਨਾ, but everything is about cognitive impressions. ਸੇਮ ਅਪਲਾਈ ਹੁੰਦਾ, ਆਈ ਥਿੰਕ ਕੁੜੀਆਂ ਦੇ ਵੀ ਸੇਮ ਅਪਲਾਈ ਹੁੰਦਾ। ਐਬਸੋਲੂਟਲੀ, ਇਹਦੇ ਸਾਈਕੋਲੋਜੀ ਵਿੱਚ ਕੋਈ ਜੈਂਡਰ ਦਾ ਡਿਫਰੈਂਸ ਨਹੀਂ ਹੁੰਦਾ। ਕਿਉਂਕਿ ਮੈਂ ਇਹੀ ਪਹਿਲਾਂ ਸੁਣਿਆ, ਜੋ ਜਾਣੀ ਜਿਹੜੇ ਸਿਆਣੇ ਸੋ ਕਾਲਡ ਬਜ਼ੁਰਗ ਜੋ ਕਹਿੰਦੇ ਆ ਕਿ ਜਿਵੇਂ ਦਾ ਤੁਹਾਡੀ ਸੱਸ ਸਹੁਰੇ ਨਾਲ ਕਰਦੀ ਆ, ਜੋ ਧੀ ਨੇ ਦੇਖਿਆ, ਫਿਰ ਉਹਨੇ ਸੇਮ ਟਰੀਟ ਤੁਹਾਨੂੰ ਕਰਨਾ। ਤੇ ਐਂ ਜਿੱਦਾਂ ਤੁਸੀਂ ਬਿਲਕੁਲ ਸੇਇੰਗ ਅਦਰ ਵੇ ਅਰਾਊਂਡ, ਹੈ ਨਾ। ਇਹ ਤਾਂ ਹੁਣ ਹੁੰਦਾ ਆ, ਕੁੜੀਆਂ ਹੈ ਨਾ ਕਈ ਮੁੰਡਿਆਂ 'ਚ ਵੀ ਜਾਂਦੀਆਂ ਆ, ਸੱਸ ਚੰਗੀ ਹੋਵੇ ਨਾ ਚੰਗੀ ਹੋਵੇ, ਜੇ ਉਹਦੀ ਮਾਂ ਨਾਲ ਗਲਤ ਹੋਇਆ ਨਾ, ਉਹਨੇ ਉਹ ਗਲਾਸਿਸ ਪਾ ਕੇ ਜਾਣੇ ਵੀ ਮੇਰੀ ਸੱਸ ਨੇ ਮੇਰਾ ਕੁਛ ਕਰਨਾ ਹੀ ਕਰਨਾ ਆ, ਅਸੀਂ ਪਹਿਲਾ ਵਾਰ ਹੋ ਜਾਣਾ। ਫਿਰ ਜੇ ਯੋ ਕੁਐਸਚਨ ਵਾਸ ਵੀ ਬੰਦੇ ਨੂੰ ਕੀ ਚਾਹੀਦਾ ਆ, ਓਨੈਸਟਲੀ ਅੱਜ ਕੱਲ੍ਹ ਮੈਨੂੰ ਪਤਾ ਨਹੀਂ ਲੱਗਦਾ ਵੀ ਬੰਦਿਆਂ ਨੂੰ ਕੀ ਚਾਹੀਦਾ। Do you think it's respect? I think mutual respect ਅਤੇ ਪ੍ਰੇਮ, ਪਿਆਰ। I think ਜੇ ਕੋਈ ਵੀ ਰਿਲੇਸ਼ਨ, ਮੈਂ ਆਪਣੀ ਗੱਲ ਕਰਦੀ ਹਾਂ, ਮੇਰੇ ਹਸਬੈਂਡ ਨੂੰ ਪਹਿਲਾਂ ਪਿਆਰ ਚਾਹੀਦਾ ਸੀ, ਫਿਰ ਰਿਸਪੈਕਟ। ਇਹ 2 ਚੀਜ਼ਾਂ ਹੈ ਨਾ, ਸੱਚਾ ਪਿਆਰ, ਇਹ ਜੋ ਨਾ ਇਹ ਟ੍ਰਾਂਜੈਕਸ਼ਨਲ ਪਿਆਰ ਨਹੀਂ ਵੀ ਹਾਂ ਇਹ ਮੇਰੀ ਆ,
ਇਹ ਰੱਬ ਜਿਵੇਂ ਨੇ ਬੱਚਿਆਂ ਨੂੰ ਕਰਦੇ ਆਪਾਂ। ਹਾਂ ਐਗਜ਼ੈਕਟਲੀ, ਇਹ ਅਨਕੰਡੀਸ਼ਨਲ ਹੁੰਦਾ। ਹੁਣ ਅਸੀਂ ਹੈਲਪ ਨਹੀਂ ਕਰ ਸਕਦੇ, ਬੱਚਾ ਆ ਜਾਂਦਾ ਆ, ਪਿਆਰ ਆਪ ਹੀ ਪੈਦਾ ਹੋ ਜਾਂਦਾ ਕਰਕੇ ਹੁੰਦਾ ਆ। ਜਿਹੜਾ ਵਿਆਹ ਦਾ ਤੁਸੀਂ ਹੁਣ ਜੇ ਤੁਸੀਂ ਅਰੇਂਜਡ ਮੈਰਿਜ ਰਾਹੀਂ ਜਾਣਾ ਆ ਨਾ, ਤੁਸੀਂ ਇੱਕਦਮ ਫਰੈਂਡਸ਼ਿਪ ਬਣਾਉਣੀ ਆ, ਫਰੈਂਡਸ਼ਿਪ ਤੁਹਾਨੂੰ ਦੱਸ ਦੂਗਾ ਵੀ ਤੁਸੀਂ ਕੀ ਚਾਹੁੰਦੇ ਆ। ਜੇ ਤੁਸੀਂ ਹੁਣ ਇਹ ਕਿੰਨਾ ਕਮਾਉਂਦਾ, ਇਹਦੇ ਕਿੰਨੇ ਭਰਾ ਆ, ਡੈਡੀ ਦਾ ਕਿੰਨਾ ਪੈਸਾ ਆ, ਕੀ ਸਾਨੂੰ ਮਿਲੂਗਾ, ਇਹ ਬਹੁਤ ਕੁਛ ਚੱਲ ਰਿਹਾ ਸਾਡੀ ਕਮਿਊਨਿਟੀ ਵਿੱਚ। ਅਸੀਂ ਵੈਰੀ ਟ੍ਰਾਂਜੈਕਸ਼ਨਲ ਰਿਲੇਸ਼ਨਸ਼ਿਪਸ ਬਣਾਉਂਦੇ ਆ, ਜਾਂ ਹੁਣ ਇੰਸਟਾਗ੍ਰਾਮ ਰਿਲੇਸ਼ਨਸ਼ਿਪਸ ਤੁਸੀਂ ਦੇਖ ਲਓ, ਸੁਪਰਫਿਸ਼ੀਅਲ ਵਿੱਚ ਆ ਗਏ। ਪਰ ਜੇ ਤੁਸੀਂ ਸਕਸੈਸਫੁਲ ਹੁਣ ਕੋਈ ਵੀ ਰਿਲੇਸ਼ਨਸ਼ਿਪ ਬਣਾਉਣਾ, ਪਿਆਰ ਅਤੇ ਰਿਸਪੈਕਟ ਤੇ ਕਮਿਊਨੀਕੇਸ਼ਨ ਭਾਜੀ, ਇਹ 3 ਹਿੱਸੇ ਆ। ਵੀ ਤੁਹਾਨੂੰ ਇੱਕ ਦੂਸਰੇ ਨਾਲ ਗੱਲ ਕਰਨੀ ਆਉਣੀ ਜਾਵੇ ਵੀ ਹੈ ਨਾ, ਕਿ ਕਈ ਔਰਤਾਂ ਅੰਦਰੋਂ ਚਿੜ ਚਿੜ ਕੇ ਫਿਰ ਐਕਸਪਲੋਜਨ ਹੋ ਜਾਂਦਾ ਆ। ਬੰਦਿਆਂ ਨਾਲ ਵੀ ਇੱਦਾਂ ਹੁੰਦਾ ਆ, ਪਰ ਔਰਤ ਥਰੂ ਵਰਬਲੀ, ਬੰਦੇ ਥਰੂ ਫਿਸਟ। ਇੱਥੇ ਫਿਰ ਸਾਰੇ ਐਕਸਪ੍ਰੈਸ਼ਨ ਦਾ ਡਿਫਰੈਂਸ ਆ। ਔਰਤ ਨੇ ਬੋਲ ਕੇ ਐਕਸਪ੍ਰੈਸ ਕਰਨਾ, ਬੰਦਾ ਬੋਲਦਾ ਘੱਟ ਆ, ਐਂਡ ਉਹੀ ਬਾਇਓਲੋਜੀ ਨੂੰ ਫੋਰਸ ਕਰਦੀ ਆ, ਫਿਜ਼ੀਕਲ ਹੋ ਜਾਂਦੇ ਆ। ਉਹ ਤਾਂ ਸਾਡੇ ਨਾ ਇਹ ਜਿੱਦਾਂ ਹੁਣ ਇਕੁਆਲਿਟੀ ਦਾ ਬਕਵਾਸ ਚੱਲਦਾ ਪਿਆ ਵੀ ਬੰਦੇ ਔਰਤ ਇਕੁਅਲ ਆ। ਕਿੱਥੇ ਇਕੁਅਲ ਆ? ਮਰਦ ਬੱਚਾ ਨਹੀਂ ਜਮਾ ਸਕਦਾ। ਥੈਂਕ ਯੂ। ਤੇ ਮੈਂ ਕਈ ਵਾਰ ਕਹਿੰਦਾ ਉਹਨਾਂ ਨੂੰ, ਪੀਪਲ ਲਾਈਕ ਨਹੀਂ ਇਕੁਅਲ ਦੈਟਸ ਵਾਟ ਆਈ ਸੇ, ਲਾਈਕ ਨਹੀਂ ਯਾਰ, ਈਵਨ ਮੈਂ ਤਾਂ ਇਹ ਕਹਿੰਦਾ ਹੁੰਦਾ ਕਿ ਔਰਤਾਂ ਸਾਡੇ ਤੋਂ ਉੱਤੇ ਨੇ, ਬਿਕੋਜ਼ ਅਸੀਂ ਨਹੀਂ ਕਈ ਚੀਜ਼ਾਂ ਕਰ ਸਕਦੇ। ਲਾਈਕ ਘਰ ਨੂੰ ਸੋਹਣਾ ਬਣਾਉਣਾ ਬੰਦਾ ਨਹੀਂ ਬਣਾ ਸਕਦਾ, ਐਕਚੁਅਲ 'ਚ ਨਹੀਂ ਬਣਾ ਸਕਦਾ, ਜੋ ਮੈਂ ਮੰਨਦਾ ਹਾਂ ਮੈਂ ਨਹੀਂ ਬਣਾ ਸਕਦਾ ਹੈਗਾ। ਲਾਈਕ ਜਿਹੜਾ ਘਰ ਇੱਕ ਹੁੰਦਾ ਨਾ ਵੀ ਡੀਟੇਲਸ ਦੇਖਣੀਆਂ, ਘਰ ਕੇਅਰ ਕਰਨੀ, ਜਿਹੜੀ ਕੇਅਰਿੰਗ ਇੰਸਟਿੰਕਟ ਆ ਉਹ ਵੀ ਔਰਤ 'ਚ ਆ, ਬੰਦੇ 'ਚ ਨਹੀਂ ਹੁੰਦੀ। ਮਰਦ ਮਕਾਨ ਖਰੀਦਦਾ ਆ, ਔਰਤ ਘਰ ਬਣਾਉਂਦੀ ਆ। ਟਰੂ। ਕਿਉਂਕਿ ਜੇ ਮਰਦ ਨਾ ਪਿਆਰ ਨਾਲ ਇੱਕ ਮਕਾਨ ਖਰੀਦੇ ਵੀ ਅਸੀਂ ਇੱਥੇ ਆਪਣੀ ਲਾਈਫ ਇਕੱਠੀ ਬਣਾਉਣੀ ਆ, ਔਰਤ ਉਹ ਪਿਆਰ ਲੈ ਕੇ ਉਹ ਚੀਜ਼ ਨਾ ਵਧਾਉਂਦੀ ਆ। ਤੁਸੀਂ ਉਹਨਾਂ ਸਬਜ਼ੀ ਲੈ ਕੇ ਆਵੋ, ਉਹਦੇ ਲਈ ਰੋਟੀ ਬਣਾਓਗੀ, ਤੁਸੀਂ ਮਕਾਨ ਉਹ ਘਰ ਬਣਾਓਗੀ। ਹੁਣ ਸਾਡੀ ਜਿਹੜੀ ਨਾ ਪੰਜਾਬੀ ਸਿੱਖਾਂ ਮੈਂ ਦੇਖਿਆ ਨਾ ਵੀ ਔਰਤ ਬਹੁਤ ਚਾਹੁੰਦੀ ਹੈ ਇਹ ਚੀਜ਼ਾਂ, ਵੀ ਮੇਰਾ ਘਰ ਵਸਿਆ ਰਵੇ। ਪਰ ਇਹ ਜਿਹੜੇ ਟਰੋਮਾ ਹੁੰਦੇ ਆ ਨਾ, ਟਰੋਮਾ ਨਾ, ਕੋਈ ਜੋ ਤੁਸੀਂ ਦੇਖਿਆ ਜਦੋਂ ਤੁਹਾਡੇ ਮੰਮੀ ਡੈਡੀ ਵਿੱਚ ਦੇਖਿਆ ਹੋਊਗਾ, ਐਕਸਟੈਂਡਡ ਫੈਮਿਲੀ। ਪੰਜਾਬੀ ਕੀ ਕਹਿੰਦੇ ਟਰੋਮਾ ਨੂੰ? ਹਾਂ ਪਤਾ ਨਾ ਭਾਜੀ। What would be the word? ਮਾਨਸਿਕ ਬਿਮਾਰੀਆਂ, ਟਰਾਮਾ। ਨਹੀਂ, ਬਿਮਾਰੀਆਂ ਨਹੀਂ ਆਪਾਂ ਕਹਿ ਸਕਦੇ। ਟਰਾਮਾ ਇਜ਼ ਲਾਈਕ ਕਾਈਂਡ ਆਫ ਸ਼ੌਕ, ਸਾਈਕੋਲੋਜੀਕਲ ਸ਼ੌਕ। ਚਲੋ ਗੂਗਲ ਕਰ ਲਿਓ। I will have to Google that one. ChatGPT. ChatGPT. But trauma ਹੈ ਨਾ, ਇਹ ਚੀਜ਼ ਵਿਗਾੜਦੀ ਆ। ਮੈਂ ਕਈ ਹੈ ਨਾ, ਜਿੱਦਾਂ ਸਾਡੇ ਕੋਲ ਕਈ ਕਪਲਸ ਆਉਂਦੇ ਨੇ ਨਾ, ਕੋਈ ਵਾਇਲੈਂਸ ਨਹੀਂ, ਕੋਈ ਝਗੜਾ ਨਹੀਂ, ਬਸ ਬਣਦੀ ਨਹੀਂ, ਡਿਸਟੈਂਟ, ਜਿੱਦਾਂ ਉਹਨਾਂ ਦਾ ਕਨੈਕਸ਼ਨ ਨਹੀਂ ਬਣਿਆ ਕਰਕੇ ਉਹਨੂੰ ਆਪਣੀ ਮਾਂ ਦਿਸਦੀ ਆ। ਮੈਂ ਇੱਦਾਂ ਸਮਝਦੀ ਹਾਂ, ਉਹਨੂੰ ਆਪਣੀ ਮਾਂ ਦਿਸਦੀ ਆ, ਜਿੱਦਾਂ ਮਾਂ ਜੇ ਓਵਰਬੇਅਰਿੰਗ ਮਮ ਹੁੰਦੀ ਆ ਨਾ, ਜੇ ਕਹਿੰਦੀ ਮੇਰੇ ਤੂੰ ਮੇਰਾ ਪੁੱਤ ਆ, ਫਿਰ ਜਦੋਂ ਵਾਈਫ ਆ ਜਾਂਦੀ ਆ, ਤੂੰ ਮੇਰੀ ਵਾਈਫ ਨੂੰ ਲੈ ਲਿਆ, ਕੰਪੈਟੀਟਿਵ ਹੋ ਜਾਂਦੇ ਆ ਕਿ ਲਾਈਕ ਮੇਰੇ ਤੋਂ ਖੋਹ ਲਿਆ ਕੁਛ। ਹਾਂ, ਪਰ ਮੇਰੀ ਇੱਕ ਥਿਊਰੀ ਆ ਇਹਦੀ, ਹੈ ਨਾ, ਜਿਹੜੀ ਮਾਂ ਨੇ ਹਸਬੈਂਡ ਨੇ ਉਹਦੇ ਮਾਂ ਨੂੰ ਪਿਆਰ ਨਹੀਂ ਦਿਖਾਇਆ, ਪਿਆਰ ਨਹੀਂ ਦਿੱਤਾ, ਫਿਰ ਉਹ ਮੁੰਡਾ ਪੈਦਾ ਕਰ ਦਿੰਦੀ ਆ। ਉਹਨੂੰ ਇੰਨਾ ਹੁੰਦਾ ਵੀ ਸ਼ੁਕਰ ਆ ਵੀ ਮੁੰਡਾ ਹੋ ਗਿਆ, ਵੀ ਮੇਰੀ ਸੱਸ ਨੇ ਮੈਨੂੰ ਕੁਛ ਕਹੂਗੀ ਵੀ ਤੇ ਇੱਕ ਮੁੰਡਾ ਨਹੀਂ ਜਮਾ ਹੋਇਆ। ਫਿਰ ਉਹ ਆਪਣਾ ਸਾਰਾ ਜੋ ਹੈ ਨਾ ਉਹ ਜਿਹੜਾ ਮਰਦ ਔਰਤ ਵਿੱਚ ਹੋਣਾ ਚਾਹੀਦਾ ਪ੍ਰੇਮ, ਉਹ ਮੁੰਡੇ 'ਚ ਪਾ ਦਿੰਦੀ ਆ ਵੀ ਬਸ ਇਹੀ ਆ, ਹੁਣ ਇਹਨੇ ਤਾਂ ਮੈਨੂੰ ਦੇਣਾ ਨਹੀਂ ਕੁਛ। ਫਿਰ ਆਈ ਕਾਲ ਇਟ ਦਾ ਹਾਈ ਮੇਰਾ ਮੁੰਡਾ ਸਿੰਡਰੋਮ, ਮਮਸ ਬੋਏ ਜਿਹੜੇ ਬਣ ਜਾਂਦੇ ਆ, ਮਮਸ ਬੋਏ, ਹੈ ਨਾ। ਤੇ ਇਹ ਨਾ ਆਈ ਫੀਲ ਸੌਰੀ ਫॉर ਦ ਬੋਇਜ਼ ਇਨ ਦਿਸ ਐਜ਼ ਵੈਲ। ਉਹ ਮੁੰਡਿਆਂ ਦੀ ਵੀ ਕੀ ਕਸੂਰ ਆ, ਉਹਨੇ ਵਿਚਾਰਾ ਤਾਂ ਜੰਮਿਆ ਸੀ ਉੱਥੇ। ਤੇ ਜਿਹੜੀ ਹੈ ਨਾ ਤੇਰੀ ਬ੍ਰੇਨ ਦੀ ਵਾਇਰਿੰਗ ਹੁੰਦੀ ਆ 0 ਤੋਂ 5, ਸਮਝ ਲਓ ਉਹ ਤੇਰੀ ਲਾਈਫ ਟਾਈਮ ਦੀ ਹੈ ਨਾ ਬੇਸ ਬਣ ਜਾਂਦਾ। 0 ਤੋਂ 7 ਦੱਸੇ, ਉਹ ਤੇਰੀ ਲਾਈਫ ਟਾਈਮ ਦਾ ਬੇਸ ਬਣ ਜਾਂਦਾ। ਹੁਣ ਜਿਹੜੀ ਮਾਂ ਨੇ ਹੈ ਨਾ ਹਰੇਕ ਖੁਆਇਸ਼ ਮੁੰਡੇ ਦੀ ਪੂਰੀ ਕੀਤੀ ਆ, ਹਾਏ ਡਿੱਗ ਪਿਆ ਸਵੀਟ 'ਚ ਰੋਟੀ ਮੈਂ ਬਣਾਉਣੀ ਆ ਲੈ ਪੁੱਤ, ਠੀਕ ਆ ਮੇਰਾ ਪੁੱਤ, ਠੀਕ ਆ ਮੇਰਾ ਪੁੱਤ। ਫਿਰ ਉਹਨੂੰ ਜਿਹੜੀ ਹੁਣ ਉਹ ਜਦੋਂ ਫਿਰ ਪਿਊਬਰਟੀ ਵਿੱਚ ਆਉਂਦਾ ਆ, ਉਹਦਾ ਧਿਆਨ ਥੋੜ੍ਹਾ ਜਿਹਾ ਬਾਹਰ ਹੋ ਜਾਂਦਾ, ਮਾਂ ਫੇਵੀਕੋਲ ਰੱਖਦੀ ਆ। ਫਿਰ ਜਿਹੜਾ ਬੰਦੇ ਦਾ ਸਾਰਾ ਇਮੋਸ਼ਨਲ ਲੇਬਰ ਹੁੰਦਾ ਉਹ ਮਾਂ ਵੱਲ ਹੁੰਦਾ ਆ। ਫਿਰ ਜਦੋਂ ਤੀਵੀਂ ਆਉਂਦੀ ਆ, ਉਹ ਕੋਈ ਵਾਈਫ ਆਉਂਦੀ ਆ, ਗਰਲਫਰੈਂਡ ਆਉਂਦੀ ਆ, ਉਹ ਕੋ ਸਾਈਕੋਲੋਜੀਕਲ ਬੈਂਡਵਿਥ ਹੈ ਨਹੀਂ ਵੀ ਮੈਂ ਹੁਣ ਇਹਨੂੰ ਕਿੱਦਾਂ ਸਾਹਮਣਾ ਕਰਕੇ ਮੈਂ ਉਹ ਵਾਇਰਿੰਗ ਮੇਰੀ 0 ਤੋਂ 16 ਮੰਮੀ ਨੂੰ ਸਾਂਭਦੀ ਆ। ਫਿਰ ਮੈਂਟਲੀ ਤਾਂ ਵਿਆਹ ਆਪਣੀ ਮਾਂ ਨਾਲ, ਏਜਿਸ ਹੁੰਦੇ ਆਪਣੀ ਤੀਵੀਂ ਲਈ। ਫਿਰ ਤੀਵੀਂ ਨੂੰ ਲੱਗਦਾ ਮੈਂ ਤਾਂ ਬਸ ਨਿਆਣੇ ਨਾਲ ਵਿਆਹੀ ਹਾਂ। ਉਹ ਕਹਿੰਦੀ ਆ ਮੈਂ ਇੱਦਾਂ ਨਹੀਂ ਕਹਿੰਦੀ ਵੀ ਤੂੰ ਆਪਣੀ ਮਾਂ ਨੂੰ ਛੱਡ, ਪਰ ਸਾਡਾ ਵੀ ਕੁਛ ਵੱਖਰਾ ਹੋਣਾ ਚਾਹੀਦਾ ਤੇਰੀ ਮੰਮੀ ਤੋਂ ਬਗੈਰ।
ਉਹ ਹੁੰਦਾ ਨਹੀਂ। ਫਿਰ ਇੱਥੇ ਫਿਰ ਅਗੇਨ ਕਾਜ਼ਸ ਦ ਬ੍ਰੇਕਡਾਊਨ ਇਨ ਦ ਫੈਮਲੀਜ਼ ਐਂਡ ਰਿਲੇਸ਼ਨਸ। ਉਹ ਵੱਖਰਾ ਕਿਉਂ ਚਾਹੀਦਾ ਹੁੰਦਾ ਔਰਤ ਨੂੰ? ਕਰਕੇ ਜੋ ਜਿੱਦਾਂ ਤੁਸੀਂ ਆਪਣੀ ਮਾਂ ਨੂੰ ਪਿਆਰ ਕਰਦੇ ਆ, ਤੁਸੀਂ ਆਪਣੀ ਧੀ ਨੂੰ ਥੋੜ੍ਹਾ ਇੱਦਾਂ ਪਿਆਰ ਕਰਨਾ ਆ। ਉਹ ਵੱਖਰਾ ਹੁੰਦਾ ਆ। ਹੁਣ ਮੇਰਾ 14 year old ਮੁੰਡਾ ਪਿਊਬਰਟੀ 'ਚ ਜਾਂਦਾ ਹੁਣ, ਹੈ ਨਾ, ਉਹਦੀ ਨਿਗਾਹ ਥੋੜ੍ਹੀ ਜਿਹੀ ਚੇਂਜ ਹੋਣ ਲੱਗ ਪਈ ਹੈ ਨਾ। ਫਿਰ ਮੈਨੂੰ ਸਮਝਾਉਣਾ ਪਿਆ ਵੀ ਪੁੱਤ, ਜਿਹੜੀ ਤੇਰੇ ਵਿੱਚ ਫੀਲਿੰਗਸ ਆ ਰਹੀ ਆ ਵੈਰੀ ਨੈਚੁਰਲ ਆ, ਤੂੰ ਇੱਕ ਦਿਨ ਵਿਆਹ ਕਰਨਾ ਆ, ਤੂੰ ਆਪਣੀ ਵਾਈਫ ਲੱਭੂਗਾ। ਪਰ ਮੰਮੀ ਮੈਂ ਤੇਨਾਂ, ਉਹ ਬਹੁਤ ਇਨੋਸੈਂਟ ਹੋ ਕੇ ਮੈਨੂੰ ਪੁੱਛਿਆ ਕਿ ਮੰਮੀ ਮੈਂ ਤੇਨਾਂ ਕਿਉਂ ਨਹੀਂ ਵਿਆਹ ਕਰ ਸਕਦਾ? ਮੈਂ ਪਤਾ ਮੇਰਾ ਹੋ ਗਿਆ, ਮੈਂ ਤੇਰੀ ਮਾਂ ਆ। ਇਹ ਚੀਜ਼, ਇਹ ਜੋ ਤੇਰੇ ਵਿੱਚ ਫੀਲਿੰਗਸ ਪੈਦਾ ਹੋਈਆਂ ਆ, ਇਹ ਹੋਰ ਔਰਤ ਲਈ ਆ। ਜਿਹੜੀ ਤੇਰੀ ਮਾਂ ਆ, ਉਹ ਤੇਰੀ ਪ੍ਰੇਮ ਦਾ, ਉਹ ਤੈਨੂੰ ਸਿਖਾਉਂਦੀ ਆ ਵੀ ਪਿਆਰ ਹੁੰਦਾ ਕੀ ਆ। ਉਹ ਪਿਆਰ ਡਿਫਰੈਂਟ ਹੁੰਦਾ ਆ। ਮੈਂ ਤੈਨੂੰ ਸਿਖਾਇਆ ਵੀ ਪਿਆਰ ਕੀ ਹੁੰਦਾ ਆ। ਉਹ ਹੁਣ ਜਿਹੜੀ ਤੂੰ ਲਰਨਿੰਗ ਲਈ ਆ, ਤੂੰ ਹੁਣ ਉਹ ਲੱਭਣਾ ਆ ਬਾਹਰ ਜਾ ਕੇ। ਮਾਂ ਦਾ ਪਿਆਰ ਵੱਖਰਾ ਹੁੰਦਾ ਆ, ਮਾਸੀ ਦਾ ਵੱਖਰਾ ਹੁੰਦਾ ਆ, ਭੈਣ ਦਾ ਵੱਖਰਾ ਹੁੰਦਾ ਆ। ਹੁਣ ਮੈਂ ਇੰਨੇ ਸਾਡੇ ਕੇਸ ਆਇਆ ਹੈ ਨਾ, ਭਰਾ ਆਪਣੇ ਭੈਣਾਂ ਨੂੰ ਸ਼ੇਰੀ ਕਰਦੇ ਆ, ਜਾਂ ਸੈਕਸ਼ੂਅਲ ਅਸੌਲਟ ਵਿਦਿਨ ਸਿਬਲਿੰਗਸ, ਵਿਦਿਨ ਕਜ਼ਨਸ। ਇਹ ਸਾਡੀ ਕਮਿਊਨਿਟੀ ਵਿੱਚ ਬਹੁਤ ਹੋਇਆ ਆ। ਮੈਂ UK 'ਚ ਬੜੇ ਕੇਸਿਸ ਸੁਣੇ ਆ। ਨਹੀਂ ਸਰ ਭਾਜੀ, ਅਸੀਂ 3 ਸਾਲ ਦਾ ਸਰਵੇ ਕੀਤਾ, ਸਾਡੀ ਵੈਬਸਾਈਟ 'ਤੇ ਸਾਰਾ ਡਾਟਾ ਪਿਆ ਆ। ਐਸੀ ਕਿਆ, ਮੈਨੂੰ ਪਤਾ ਸੀ ਸਾਡੇ ਕਮਿਊਨਿਟੀ ਵੱਲੋਂ ਛਿੱਤਰ ਪੈਣੇ ਸੀ ਜਦੋਂ ਅਸੀਂ ਸਿੱਖ ਵੂਮਨਸ ਏਜ ਸ਼ੁਰੂ ਕੀਤੀ। ਭਾਜੀ ਮਾਈ ਕਾਰ ਗਾਟ ਸਮੈਸ਼ਡ ਅਪ, ਮੇਰੀ ਗੱਡੀ ਭੰਨਦੀ ਵੀ ਇਹ ਕਮਿਊਨਿਟੀ ਵਿੱਚ ਬੇਇੱਜ਼ਤੀ ਲੈ ਕੇ ਆਉਂਦੀ ਆ, ਇਹ ਇੱਦਾਂ ਕਰਦੀ ਆ, ਉਹ ਕਰਦੀ ਆ। ਅਤੇ ਮੈਂ ਅਸੀਂ ਸਰਵੇ ਕੀਤਾ, ਡਰ ਇਸ ਗੱਲ ਦੀ ਸੀ। ਅਸੀਂ ਬੀਬੀਆਂ ਨੂੰ ਕਿਹਾ, ਮੈਂ ਕਿਹਾ ਭੈਣੋ ਆਹ ਲੈ ਸਰਵੇ, ਤੁਸੀਂ ਸਾਨੂੰ ਦੱਸ ਦਿਓ, ਸਾਨੂੰ ਤੁਹਾਡਾ ਨਾਂ ਨਹੀਂ ਚਾਹੀਦਾ, ਕੋਈ ਇਨਫੋਰਮੇਸ਼ਨ ਨਹੀਂ ਚਾਹੀਦਾ, ਬਸ ਤੇਰਾ ਜੈਂਡਰ ਕੀ ਆ, ਤੂੰ ਵਿਚ ਪਾਰਟ ਆਫ ਦ UK ਯੂ ਲਿਵ ਇਨ। ਅਸੀਂ ਇੱਕ ਸਵਾਲ ਪੁੱਛਿਆ, ਤੈਨੂੰ ਕਦੇ ਸੈਕਸ਼ੂਅਲ ਐਕਸਪੀਰੀਅੰਸ ਹੋਇਆ, ਸੈਕਸ਼ੂਅਲ ਅਬਿਊਸ? 1/3, 500 ਬੀਬੀਆਂ ਨੇ ਸਰਵੇ ਕੰਪਲੀਟ ਕੀਤਾ। ਸੈਕਸ਼ੂਅਲ ਅਬਿਊਸ ਵਿਦ देयर ओन ਫੈਮਿਲੀ ਮੈਂਬਰਸ ਔਰ ਯਪ। ਉਹ ਮੈਂ ਹੁਣ ਉੱਥੇ ਆਉਣ ਲੱਗੀ ਸੀ। ਸੋ ਪੂਰੇ ਕੋਹੋਰਟ ਵਿੱਚ 1/3, 33% ਕਹਿ ਲਓ, ਕਹਿੰਦੀ ਵੀ ਹਾਂ ਸਾਡੇ ਨਾਲ ਹੋਇਆ। ਫਿਰ ਨੈਕਸਟ ਕੁਐਸਚਨ ਸੀ, ਕਿਹਦੇ ਵੱਲੋਂ ਹੋਇਆ? ਕਜ਼ਨ, ਅੰਕਲ, ਬ੍ਰਦਰ, ਚਾਚਾ, ਤਾਇਆ, ਨੈਕਸਟ ਡੋਰ ਨੇਬਰ। ਜਿਹੜਾ ਗਰੂਮਿੰਗ ਅੰਗ ਦਾ, ਇਹ ਬਹੁਤ ਇੰਟਰਸਟਿੰਗ ਸਟੈਟਿਸਟਿਕ ਸੀ। ਗਰੂਮਿੰਗ ਅੰਗ ਵੀ ਅਸੀਂ ਆਪਸ਼ਨ ਪਾਇਆ, ਔਨਲਾਈਨ ਗਰੂਮਿੰਗ ਅੰਗ 1.5%, 3.5%, 2.5%। 3 ਸਾਲ ਅਸੀਂ ਲਗਾਤਾਰ ਸਰਵੇ ਕੀਤਾ ਵੀ ਸਾਡੇ ਵਿੱਚ ਅਸੀਂ ਕੋਈ ਗਲਤ ਤਾਂ ਨਹੀਂ ਪੁੱਛ ਲਿਆ। ਕੰਸਿਸਟੈਂਟ ਫਿਗਰ ਰਿਹਾ ਸਾਡੀ ਕਮਿਊਨਿਟੀ ਵਿੱਚ ਇੰਟਰ ਕਮਿਊਨਿਟੀ ਅਬਿਊਸ, ਹੈ ਨਾ, ਜੋ ਲਾਈਕ ਤੁਹਾਡੇ ਆਪ ਦੇ ਘਰ ਵਿੱਚ ਹੀ ਕਰਦੇ ਆ, ਨਾਨੇ ਡੈਡੀ। ਮੈਂ ਸਾਰਿਆਂ ਨੂੰ ਨਹੀਂ ਬਦਨਾਮ ਕਰਨਾ ਚਾਹੁੰਦੀ, ਪਰ ਇੰਨੀ ਹੱਦ ਤੱਕ ਇਹ ਪ੍ਰੋਬਲਮ ਪਹੁੰਚੀ ਆ ਸਾਡੀ ਕਮਿਊਨਿਟੀ ਵਿੱਚ। ਸਾਡੀ ਹੈਲਪਲਾਈਨ ਵਿੱਚ ਜ਼ਿਆਦਾ ਇਸ ਕੇਸ ਦੇ ਅਬਿਊਸ ਆਉਂਦੇ ਨੇ ਇੰਟਰ ਫੈਮਿਲੀ ਸਰਕਲ ਦੇ ਵਿੱਚ। ਦ ਲੇਡੀਜ਼ ਦੈਟ ਆਈਵ ਨੋਨ, ਅਤੇ ਜਦੋਂ ਤੁਹਾਡੇ ਨਾਲ ਕੋਈ ਲੈਟਸ ਸੇ ਫਰੈਂਡਲੀ ਕੰਫਰਟੇਬਲ ਐਂਡ ਦੇ ਓਪਨ ਅਪ, ਅਤੇ ਤੁਹਾਨੂੰ ਕੁਝ ਦੱਸਦਾ ਆ, ਨੋਰਮਲੀ ਲੇਡੀਜ਼ ਇਹ ਚੀਜ਼ਾਂ ਦੱਸਦੀਆਂ ਨਹੀਂ। ਉਦੋਂ ਮੈਨੂੰ ਪਤਾ ਲੱਗਾ ਇਹ ਦੈਟ ਦਿਸ ਇਜ਼ ਰੀਅਲੀ ਕਾਮਨ। ਮੈਨੂੰ ਮਲਟੀਪਲ ਟਾਈਮਸ ਇਹ ਚੀਜ਼ਾਂ ਸੁਣਨ ਨੂੰ ਮਿਲੀਆਂ ਦੈਟ ਸੈਕਸ਼ੂਅਲੀ ਉਹਨਾਂ ਨੂੰ ਗਲਤ ਟੱਚ ਕੀਤਾ ਗਿਆ। ਦੇ ਵਰ ਲਾਈਕ ਗ੍ਰੈਬਡ ਔਰ ਯੂ ਨੋ, ਕਿਉਂਕਿ ਇੱਕ ਬੱਚੇ ਨੂੰ ਲੈਟਸ ਸੇ 10 ਸਾਲ ਦੀ ਕੁੜੀ ਆ, ਉਹਨੂੰ ਇਹ ਨਹੀਂ ਪਤਾ ਵੀ ਕੀ ਹੋ ਰਿਹਾ, ਬਟ ਸ਼ੀ ਨੋਜ਼ ਸਮਥਿੰਗ ਇਜ਼ ਰੋਂਗ। ਜੋ ਫੀਲਿੰਗ ਹੁੰਦੀ ਆ, ਐਂਡ ਉਹ ਜਿਹੜਾ ਡਰ ਆ, ਟਰਾਮਾ ਜਿਹੜਾ ਤੁਸੀਂ ਕਹਿੰਦੇ ਉਹਨੂੰ, ਮੈਂ ਆਈ ਵੁੱਡ ਸੇ ਡਰ, ਜਿਹੜਾ ਉਹ ਸ਼ੌਕ ਆ, ਉਹ ਸਾਰੀ ਉਮਰ ਉਹਨਾਂ ਦੇ ਨਾਲ ਰਹਿੰਦਾ। ਜੋ ਮੈਂ ਸੁਣਿਆ ਕਿ ਉਹ ਕੰਬ ਜਾਂਦੀਆਂ ਨੇ ਉਹਦੇ ਤੋਂ ਬਾਅਦ ਵੀ, ਖਾਸ ਕਰਕੇ ਪੰਜਾਬ 'ਚ ਜਿਵੇਂ ਬੱਸਾਂ 'ਚ ਜੋ ਕੁਛ ਹੁੰਦਾ ਪੰਜਾਬ ਉੱਥੇ ਤਾਂ ਬਹੁਤ, ਦੈਟਸ ਸਮਥਿੰਗ ਦੈਟ ਆਈਵ ਸੀਨ। ਚੀਜ਼ਾਂ ਮੈਂ ਦੇਖੀਆਂ ਨੇ ਉਹ, ਕਿ ਆਮ ਤੌਰ 'ਤੇ ਇਹ ਚੀਜ਼ਾਂ ਹੁੰਦੀਆਂ ਨੇ, ਐਂਡ ਬੰਦਿਆਂ ਦੇ ਵਿੱਚ ਇਹ ਚੀਜ਼ਾਂ ਨੂੰ ਬੜਾ ਲਾਈਕ ਉਹ ਗਲੋਰੀਫਾਈ ਕਰਕੇ ਦੱਸਦੇ ਨੇ ਇੱਕ ਦੂਜੇ ਨੂੰ, ਯਾਰਾਂ ਦੋਸਤਾਂ ਨੂੰ, ਕਿ ਮੈਂ ਇੱਦਾਂ ਕੀਤਾ, ਆਹ ਕੀਤਾ। ਬੀਇੰਗ ਅ ਮੇਲ, ਮੈਂ ਤੁਹਾਨੂੰ ਜਾਣੀ ਦੱਸ ਰਿਹਾ ਚੀਜ਼ਾਂ। ਪਰ ਭਾਜੀ ਐਜ਼ ਅ ਫੀਮੇਲ ਐਜ਼ ਵੈਲ, ਕਈਆਂ ਭਰਾਵਾਂ ਨੇ ਵੀ ਮੇਰੇ ਨਾਲ ਇਹ ਡਿਸਕਸ ਕੀਤਾ ਆ ਵੀ ਮੇਰੇ ਨਾਲ ਵੀ ਇੱਦਾਂ ਹੋਇਆ, ਤਾਏ ਚਾਚੇ ਮਾਮਿਆਂ ਤੋਂ, ਮੁੰਡਿਆਂ ਨਾਲ ਵੀ ਹੁੰਦਾ ਆ। ਪਰ ਜਿੰਨਾ ਸਪਰੈਸਡ ਬੀਬੀਆਂ ਆ, ਮੇਰਾ ਮੰਨਣਾ ਆ ਵੀ ਮੁੰਡੇ ਵੀ ਇਹ ਤੋਂ ਜ਼ਿਆਦਾ ਸਪਰੈਸਡ ਨੇ। ਮੁੰਡਿਆਂ ਨਾਲ ਵੀ ਹੁੰਦਾ, ਮੁੰਡਿਆਂ ਨਾਲ ਬਿਲਕੁਲ। ਮੁੰਡਿਆਂ ਵਾਲੇ ਵੀ, ਮੈਨੂੰ ਤੁਹਾਡੀ ਗੱਲ ਤੋਂ ਯਾਦ ਆ ਗਿਆ, ਆਪਾਂ ਬੀਬੀਆਂ ਦੀ ਗੱਲ ਕਰ ਰਹੇ ਸੀ, ਮੁੰਡਿਆਂ ਵਾਲੀ ਗੱਲ ਮੈਂ ਭੁੱਲ ਗਿਆ। ਮੁੰਡਿਆਂ ਵਾਲੇ ਮੈਂ ਆਈਵ ਸੀਨ ਇਟ, ਲਾਈਕ ਉਹ ਸੁਣਿਆ ਨਹੀਂ ਹੈਗਾ, ਆਈਵ ਸੀਨ ਇਟ, ਕਿ ਦ ਵੇ ਦੇ ਟੱਚ ਯੂ, ਦ ਵੇ ਦੇ ਹੋਲਡ ਯੂਰ ਹੈਂਡ, ਉਹ ਤੁਹਾਨੂੰ ਬੁਲਾ ਕੇ ਆਪਣੀ ਗੋਦੀ 'ਚ ਬਿਠਾ ਲੈਣਾ। ਉਹ ਐਸੀ ਸਾਡੇ ਨਾਲ ਵੀ ਹੋਇਆ ਭਾਜੀ, ਜੋ ਇਹੋ ਜਿਹੀ ਚੀਜ਼ਾਂ ਯਾ ਪੱਟਾਂ 'ਤੇ ਬਿਠਾ ਲੈਣਾ, ਜ਼ਿਆਦਾ ਜੱਫੀ ਫੜਨੀ। ਪਰ ਆਈ ਐਮ ਸੋ ਲੱਕੀ, ਸਾਡੇ ਡੈਡੀ ਐਟ ਦਾ ਟਾਈਮ ਸੀ, ਉਹਨਾਂ ਨੇ ਇਹ ਚੀਜ਼ਾਂ ਦੇਖ ਲੈਣੀਆਂ
ਤੇ ਮੈਨੂੰ ਨਹੀਂ ਕਦੇ ਕੁਛ ਕਹਿਣਾ, ਮੈਨੂੰ ਉੱਥੇ ਚੱਕ ਲੈਣਾ ਕਿ ਮੰਮੀ ਕੋ ਬੈਠ, ਇੱਧਰ ਨਹੀਂ ਆਉਣਾ। ਐਂਡ ਆਈ ਥਿੰਕ ਇੱਕ ਫੈਮਿਲੀ 'ਚ ਜਿਹੜਾ ਬੰਦਾ ਆ ਉਹ ਇਹ ਚੀਜ਼ ਨੂੰ ਇੱਕ ਜਨਾਨੀ ਤੋਂ ਪਹਿਲਾਂ ਫੜ ਸਕਦਾ ਆ, ਬਿਕੋਜ਼ ਬੀਇੰਗ ਅ ਮੇਲ ਆਈ ਨੋ ਕਿ ਉਹ ਬੰਦਾ ਕੀ ਸੋਚ ਰਿਹਾ ਆ। ਆਈ ਕੈਨ ਰਾਈਟ ਅਵੇ ਟੈਲ, ਇੱਕ ਸੈਕਿੰਡ ਮੈਂ ਤੁਹਾਨੂੰ ਦੱਸ ਸਕਦਾ ਕਿ ਉਹ ਬੰਦਾ ਹੁਣ ਜਿੱਦਾਂ ਹੁੰਦਾ ਨਾ ਵੀ ਗੱਲ ਕਰਦੇ ਕਈ ਵਾਰ, ਹੁਣ ਤੁਸੀਂ ਫਰੈਂਡਲੀ ਲੈਟਸ ਸੇ ਯੂ ਫਲਰਟਿੰਗ ਵਿਦ ਸਮਬਡੀ, ਉਹਦਾ ਜਨਾਨੀ ਝੱਟ ਦੱਸ ਦਿੰਦੀ ਹੈ ਕਿ ਉਹ ਜਿਹੜਾ ਫਲਰਟ ਹੈ ਪੋਜ਼ੀਟਿਵ ਹੈ, ਨੈਗੇਟਿਵ ਹੈ, ਜਾਂ ਉਹਦੀ ਕੀ ਇੰਟੈਂਸਿਟੀ ਹੈ, ਸਿਰਫ ਮਜ਼ਾਕ ਤੱਕਰ ਹੈ, ਜਾਂ ਇਜ਼ ਹੀ ਟਰਾਈਂਗ ਟੂ ਗੈਟ ਸਮਥਿੰਗ ਆਊਟ ਆਫ ਇਟ, ਹੈ ਨਾ। ਇਸੇ ਤਰ੍ਹਾਂ ਬੰਦਿਆਂ ਨੂੰ ਵੀ ਉਹ ਅੱਖ ਤੋਂ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਸਹੀ ਹੈ, ਕਿਹੜਾ ਨਹੀਂ ਸਹੀ ਹੈ। ਜਿੱਦਾਂ ਨੋਰਮਲੀ ਜਿਹੜਾ ਟੋਕ ਦਿੰਦੇ ਨੇ ਪੇਰੈਂਟਸ ਕੁੜੀਆਂ ਨੂੰ ਵੀ ਨਹੀਂ ਜਾਣਾ, ਜਾਂ ਉੱਥੇ ਨਹੀਂ ਜਾਣਾ, ਜਾਂ ਉਹਨਾਂ ਦੇ ਘਰ ਨਹੀਂ ਜਾਣਾ, ਲਾਈਕ ਉਹ ਕਈ ਵਾਰ ਵਰਬਲੀ ਤੁਹਾਨੂੰ ਐਕਸਪਲੇਨ ਨਹੀਂ ਕਰਦੇ, ਬਟ ਦੇਅਰ ਇਜ਼ ਇੱਕ ਡੇਟਾ ਹੁੰਦਾ ਉਹਨਾਂ ਦੇ ਕੋਲ, ਦੇ ਨੋ। ਮੈਂ ਆਪਣੀ ਮੰਮੀ ਨਾਲ ਵੀ ਇਸ ਬਾਰੇ ਗੱਲ ਕੀਤੀ ਸੀ। ਇੱਕ ਤਾਂ ਮੈਂ ਮੰਮੀ ਨੂੰ ਪੁੱਛਿਆ, ਮੈਂ ਕਿਹਾ ਮੰਮੀ ਚੇਤਾ ਉਹ ਜਦੋਂ ਉੱਥੇ ਮੈਂ ਇੱਦਾਂ ਬੈਠੀ ਸੀ, ਉਹ ਗੱਲ ਮੇਰੇ ਦਿਮਾਗ 'ਚ ਰਹੀ ਸੀ ਵੀ ਡੈਡੀ ਨੇ ਮੈਨੂੰ ਕਿਉਂ ਚੱਕਿਆ ਇੱਦਾਂ, ਹੈ ਨਾ। ਉਹ ਤਾਂ ਅੰਕਲ ਬਹੁਤ ਨਾਈਸ ਬਣਦਾ ਸੀ, ਮੇਰੇ ਨਾਲ ਹੱਸਦਾ ਸੀ, ਕੈਂਡੀਆਂ ਦਿੰਦੇ ਨੇ, ਉਹ ਨਾਈਸ ਬਹੁਤ ਹੁੰਦੇ ਨੇ ਇਹੋ ਜਿਹੇ ਬੰਦੇ। ਫਿਰ ਮੈਨੂੰ ਉਹ ਚੀਜ਼ ਰਹੀ ਵੀ ਮੈਂ ਕੁਛ ਗਲਤ ਕੀਤਾ ਸੀ ਤਾਂ ਮੈਨੂੰ ਇੱਦਾਂ। ਫਿਰ ਮੈਂ ਮੰਮੀ ਨੂੰ ਬਹੁਤ ਚਿਰ ਬਾਅਦ ਗੱਲ ਕੀਤੀ, ਮੈਂ ਕਿਹਾ ਮੰਮ ਚੇਤਾ ਹਾਂ, ਸ਼ੀ ਲੁਕਸ, ਤੂੰ ਉਦੋਂ ਛੋਟੀ ਸੀ, ਸ਼ੀ ਗੋਜ਼ ਉਹ ਤੈਨੂੰ ਸਹੀ ਨਹੀਂ ਦੇਖਦਾ ਸੀ। ਅਸੀਂ ਤਾਂ ਮਤਲਬ ਕੀ ਸ਼ੀ ਗੋਜ਼ ਪੁੱਤ, ਮੇਰੀ ਮੰਮੀ ਇਹ ਹੈ ਨਾ, ਜੇ ਮੈਂ ਇੱਕ ਐਡਵਾਈਸ ਦਊਂਗੀ ਜਿਹੜੇ ਮਾਪੇ ਆ ਨਾ, ਇਹ ਡਿਸਕਸ਼ਨਸ ਆਪਣੇ ਫੈਮਲੀਆਂ ਵਿੱਚ ਨੋਰਮਲਾਈਜ਼ ਕਰ ਲਓ। ਇਹ ਸ਼ਰਮ ਦੀ ਗੱਲ ਨਹੀਂ, ਪ੍ਰੋਟੈਕਸ਼ਨ ਦੀ ਗੱਲ ਆ। ਜੇ ਅਸੀਂ ਨਾ ਆਪਣੇ ਪਰਿਵਾਰਾਂ ਨੂੰ ਸਾਂਭਣਾ ਆ, ਸਹੀ ਤਰੀਕੇ ਨਾਲ ਸਾਂਭਣਾ, ਜੋ ਗੱਲ ਅਸੀਂ ਇੱਕ ਦੂਸਰੇ ਨਾਲ ਇੱਥੇ ਕਰਦੇ ਹਾਂ ਭਾਜੀ, ਇਹ ਘਰਾਂ 'ਚ ਹੋਣੀਆਂ ਚਾਹੀਦੀਆਂ ਆ। ਗੁੱਡ ਟੱਚ, ਬੈਡ ਟੱਚ ਵੀ ਨਾ ਫੈਮਲੀਆਂ ਵਿੱਚ ਵੀ ਇੱਦਾਂ ਨਹੀਂ ਵੀ ਜੋ ਵੀ ਫੈਮਿਲੀ ਮੈਂਬਰ ਆ ਗਿਆ ਉਹਦੇ ਕੋਲ ਬੈਠ ਜੱਫੀ ਪਾਓ। ਸਾਨੂੰ ਤਾਂ ਜ਼ਬਰਦਸਤੀਆਂ ਜੱਫੀਆਂ ਪਵਾਈਆਂ ਜਾਂਦੀਆਂ ਸੀ, ਅੰਕਲ ਜਾਂ ਜੱਫੀ ਪਾਓ। ਕਿਉਂ ਜੱਫੀ ਪਾਉਣੀ ਸਾਰਿਆਂ ਨਾਲ? ਇਹ ਕੀ ਰਿਵਾਜ ਆ? ਕੋਈ ਰਿਵਾਜ ਨਹੀਂ ਵੀ ਨਿੱਕੀ ਨਿੱਕੀ ਕੁੜੀਆਂ ਗਰੋਨ ਮੈਨੂੰ ਜੱਫੀਆਂ ਪਾਉਣ। ਨਿਆਣੇ ਆਪਣੇ ਪਾਸੇ, ਬੰਦੇ ਆਪਣੇ ਪਾਸੇ, ਬੀਬੀਆਂ ਆਪਣੇ ਪਾਸੇ। ਆ ਕੀ ਜੱਫੀਆਂ ਜੁੱਫੀਆਂ ਦਾ ਰਿਵਾਜ ਆ ਪਾਇਆ ਆ? these conversations have to be normalized। ਜੇ ਹੈ ਨਾ, ਨਹੀਂ ਤਾਂ ਤੁਸੀਂ ਐਸੀ, ਜਿਹੜਾ ਮੈਂ ਪਹਿਲਾਂ ਗੱਲ ਕੀਤੀ ਸੀ ਨਾ, ਜਿਹੜੀ ਤੁਸੀਂ ਬੀਜ ਹੁਣ ਉਦੋਂ ਦੇ ਪਾਇਆ, ਦਰਖਤ ਬਣ ਕੇ ਖੜੇ ਹਨ ਸਾਹਮਣੇ। ਇਹ ਹੁਣ ਦਰਖਤ ਨੂੰ ਤੁਸੀਂ ਬਸ ਕੱਟ ਡਾਊਨ ਨਹੀਂ ਕਰ ਸਕਦੇ ਹੁਣ, ਨਾ ਤੁਸੀਂ ਹੁਣ ਸਪਰੈਸ ਕਰ ਸਕਦੇ ਆ। ਗੱਲ ਹੱਦ ਤੱਕ ਪਹੁੰਚ ਗਈ ਆ, ਤੇ ਸਿਰਫ ਸਿੱਖਾਂ ਵਿੱਚ ਨਹੀਂ, ਹਰੇਕ ਕਮਿਊਨਿਟੀ ਵਿੱਚ ਇਹ ਬਿਮਾਰੀ ਹੁਣ ਚੱਲ ਰਹੀ ਪਈ ਆ। ਹੁਣ ਅਸੀਂ ਐਪਸਟੀਨ ਦੀ ਗੱਲ ਕਰਦੇ ਨਿਊਜ਼ ਵਿੱਚ, ਉਹ ਐਪਸਟੀਨ ਫਾਈਲਸ, ਇਹ ਰਿਚ ਫੇਮਸ ਬੱਚਿਆਂ ਨਾਲ। ਇਹ ਤਾਂ ਹੈ ਨਾ, ਜਦੋਂ ਦੀ ਦੁਨੀਆ ਬਣੀ ਆ, ਇਹੋ ਜਿਹਾ ਗੰਦ ਚੱਲ ਰਿਹਾ ਆ। ਇਹ ਦੁਨੀਆ ਦਾ ਗੰਦ ਹੀ ਆ। ਸਾਡੇ ਸਿੱਖਾਂ ਕੋਲ ਗਿਆਨ ਆ। ਆਪਣੇ ਗਿਆਨ ਪਹਿਲਾਂ ਆਪਣੇ ਘਰ ਵਿੱਚ ਪ੍ਰਦਰਸ਼ਨ ਕਰੀਏ ਵੀ ਨਿਆਣੇ ਨੂੰ ਅਸੀਂ ਕਿੱਦਾਂ ਬਚਾਈਏ। ਜੇ ਤੁਸੀਂ ਨਿਆਣੇ ਨਹੀਂ ਬਚਾਉਣੇ, ਤੁਸੀਂ ਇਹਨਾਂ ਦਾ ਸਾਰਾ ਐਡਲਟਹੁੱਡ ਤੁਸੀਂ ਬਰਬਾਦ ਹੀ ਕਰ ਦਿੱਤਾ। ਇਹ ਸ਼ਰਮ ਵਿੱਚ ਗੱਲ ਨਹੀਂ ਕਰਨੀ, ਹਾਂ ਕੀ ਆ ਉਹ ਕੀ ਆ, ਇਹ ਡਰ ਤੇ ਸ਼ਰਮ ਹੈ ਨਾ ਸਾਡੀ ਕਮਿਊਨਿਟੀ ਦਾ ਕੋਰ ਡਾਊਨਫੋਲ ਹੈ ਨਾ। ਜੇ ਅਸੀਂ ਕਹੋ ਵੀ ਸਾਡੀ ਕਮਿਊਨਿਟੀ ਉਹ ਰਹੀ ਨਹੀਂ, ਇਹੀ ਆ ਵੀ ਜੋ ਗੱਲਾਂ ਪ੍ਰੋਟੈਕਟ ਕਰਨ, ਜਿਹੜਾ ਕਲਪਰੇਟ ਹੁੰਦਾ ਉਹਨੂੰ ਪ੍ਰੋਟੈਕਟ ਕਰਨ ਦਾ। ਜਿੱਦਾਂ ਹੁਣ ਤੁਹਾਡੇ ਵਾਲੇ ਕੇਸਿਸ 'ਚ ਹੀ ਆ, ਮੈਨੂੰ ਜਦੋਂ ਮੈਂ ਪਹਿਲਾਂ ਆਪਣੀ ਜਦੋਂ ਗੱਲ ਹੋਈ ਨਾ ਫਸਟ ਟਾਈਮ, ਉਦੋਂ ਲਾਈਕ ਮੈਨੂੰ ਪਤਾ ਨਹੀਂ ਸੀ ਤੁਹਾਡੇ ਬਾਰੇ। ਜਦੋਂ ਮੈਨੂੰ ਉਹਨਾਂ ਨੇ ਦੱਸਿਆ ਐਂਡ ਦੈਨ ਆਈ ਲੁਕਡ ਅਪ, ਅਤੇ ਉਹਦੇ ਤੋਂ ਬਾਅਦ ਮੇਰੀ ਕਿਸੇ ਹੋਰ ਨਾਲ ਗੱਲ ਹੋਈ ਐਂਡ ਆਈ ਵਾਜ਼ ਟਾਕਿੰਗ ਐਂਡ ਆਲ ਟੈਲ ਯੂ ਕਿ, ਅਤੇ ਉਹ ਦੇ ਵਰ ਲਾਈਕ ਵੀ ਨਹੀਂ ਯਾਰ ਇਹ ਕੁੜੀਆਂ ਨਾ ਕਮਿਊਨਿਟੀ ਨੂੰ ਥੋੜ੍ਹਾ ਜਿਹਾ ਬਦਨਾਮ, ਗੁਰਦੁਆਰਿਆਂ ਵਾਲੇ ਕੇਸਿਸ ਜਿਹੜੇ ਹੋਏ ਸੀਗੇ ਨਾ ਕਿ ਬਦਨਾਮ ਕਰਦੇ ਨੇ। ਐਂਡ ਦੈਨ ਆਈ ਵਾਜ਼ ਲਾਈਕ, ਮੈਂ ਕਿਹਾ ਅੱਛਾ। ਅਤੇ ਫਿਰ ਜਦੋਂ ਮੈਂ ਕੇਸਿਸ ਸਟੱਡੀ ਕੀਤੇ ਨਾ, ਆਈ ਵਾਜ਼ ਲਾਈਕ ਯਾਰ ਬਦਨਾਮੀ ਕੇਸਿਸ ਦੇਅਰ, ਲਾਈਕ ਹੋਈਆਂ ਨੇ ਚੀਜ਼ਾਂ, ਤੁਸੀਂ ਕੀਤੀਆਂ ਕਿਉਂ ਨੇ? ਹੁਣ ਤੁਹਾਨੂੰ ਬਦਨਾਮੀ ਲੱਗਦੀ ਹੈ ਕਿ ਵਾਈ ਡਿਡ ਯੂ ਡੂ ਇਟ? ਉਹ ਕੇਸਿਸ ਆਪਾਂ ਸੋ ਐਂਡ ਉਹਨਾਂ ਨੂੰ ਇਹੀ ਸੀ ਵੀ ਨਹੀਂ ਯਾਰ ਸਾਨੂੰ ਬਦਨਾਮ। ਆ ਲਾਈਕ ਨਹੀਂ ਯਾਰ, ਵੀ ਮੇਰਾ ਤਾਂ ਇਹੀ ਹੁੰਦਾ ਆ ਵੀ ਜਿਹੜੀ ਗੱਲ ਕਿਤੇ ਨਹੀਂ ਹੋ ਰਹੀ ਹੈਗੀ ਤੁਸੀਂ ਮੇਰੇ ਨਾਲ ਕਰ ਲਓ ਆ। ਹਾਂ ਨਹੀਂ ਬਿਲਕੁਲ। ਸੋ ਤੁਹਾਡੇ ਨਾਲ ਵੀ ਜੋ ਗੱਲ ਹੋਈ ਸੀ ਉਦੋਂ ਤਾਂ ਹੀ ਕਿਹਾ ਸੀ, ਮੈਂ ਕਿਸੇ ਦਾ ਨਾਂ ਲੈਣਾ, ਮੈਨੂੰ ਕੋਈ ਚੱਕਰ ਨਹੀਂ ਕਿਹੜੇ ਗੁਰਦੁਆਰੇ ਦੀ ਕਮੇਟੀਆਂ ਦੇ ਪ੍ਰਧਾਨ ਨੇ, ਕਿਹੜੇ ਐਕਸ ਪ੍ਰਧਾਨ ਨੇ, ਕਿਹੜੇ ਕੌਂਸਲ ਮੈਂਬਰ ਨੇ, ਜਿਹਦਾ ਮਰਜ਼ੀ ਨਾਂ ਲੈ ਦਿਓ, ਜੋ ਹੋਊਗਾ ਦੇਖ ਲਾਂਗੇ, ਕੋਈ ਚੱਕਰ ਨਹੀਂ। ਹਾਂਜੀ ਉਹ ਭਾਜੀ ਤਾਂ ਮੈਂ ਹਾਂ ਕੀਤਾ ਸੀ ਇਸ ਪੋਡਕਾਸਟ ਲਈ ਨਾ, ਕਰਕੇ ਇਹ ਪਹਿਲਾ ਪੋਡਕਾਸਟ ਹੈ ਜਿੱਥੇ ਮੈਨੂੰ ਬੋਲਣ ਦੀ ਕੋਈ ਪਾਬੰਦੀ ਨਹੀਂ। ਹੁਣ ਭਾਜੀ ਮੈਂ ਆਪਣੀ ਥੋੜ੍ਹੀ ਜਿਹੀ ਬੈਕ ਸਟੋਰੀ ਇੱਥੇ ਦੱਸਣਾ ਚਾਹੁੰਦੀ ਹਾਂ। ਜਦੋਂ ਮੈਂ 26 ਸਾਲ ਦੀ ਸੀ, ਮੈਨੂੰ ਤੀਜੀ ਵਾਰ ਕੈਂਸਰ ਹੋਇਆ ਸੀ। ਫਿਰ ਜਿੱਦਾਂ ਮੈਨੂੰ 11 ਸਾਲ ਤੋਂ ਨਾ ਸਿੱਖੀ ਅਤੇ ਤਾਂ ਹੀ ਮੈਂ ਇੱਧਰ ਵੱਲ ਆਈ ਸੀ ਵੀ ਮੌਤ ਕੀ ਹੁੰਦੀ ਆ, ਮੌਤ ਤੋਂ ਪਹਿਲਾਂ ਕੀ ਹੁੰਦਾ ਆ, ਕਰਕੇ ਜਦੋਂ ਤੁਹਾਨੂੰ 11 ਸਾਲ ਵਿੱਚ ਕੈਂਸਰ ਹੋ ਜਾਂਦਾ ਆ,
ਮੌਤ ਤੁਹਾਡੇ ਕਰੀਬ ਆ ਕੇ ਖੜ ਜਾਂਦੀ ਆ ਹੈ ਨਾ। ਕਈ ਕਹਿੰਦੇ ਮਰਨਾ ਤਾਂ ਸਾਰਿਆਂ ਨੇ ਨਾ, ਸਿੱਖੀ ਕਹਿੰਦੇ ਵੀ ਪਹਿਲਾ ਮਰਨ ਕਬੂਲ ਜੀਵਨ ਕੀ ਛੜਾ ਹੋ ਸਬਨਾ ਕੀ ਰੇਣਕਾ ਤਾਂ ਉਹ ਹਮਾਰੇ ਪਾਸ। ਇਹ ਜਦੋਂ ਅਸੀਂ ਸ਼ਬਦ ਸੁਣੇ ਮੈਂ ਕਿਹਾ ਇੱਥੇ ਇਹ ਮੈਨੂੰ ਸਮਝਾਓਗੀ ਵੀ ਮੌਤ ਕੀ ਹੁੰਦੀ ਆ। ਮੈਂ ਕਿਹਾ ਜਿਵੇਂ ਮਰਨਾ ਨਾ ਮੈਂ ਡਰ ਕੇ ਨਹੀਂ ਮਰਨਾ, ਡਰ ਕੇ ਨਹੀਂ ਮਰਨਾ, ਇਹੀ ਚੀਜ਼ ਸੀ। ਇਹ ਪਾਲਦੇ ਅਸੀਂ ਸਿੱਖੀ ਵੱਲ ਆ ਗਏ। ਹੁਣ ਮੇਰੀ ਫੈਮਿਲੀ ਵਿੱਚ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ, ਕੋਈ ਜ਼ਿਆਦਾ ਰਿਲੀਜੀਅਸ ਨਹੀਂ। ਮੈਂ ਹੀ ਪਤਾ ਨਹੀਂ ਕਿੱਥੋਂ ਆ ਗਈ ਨਾ, ਪਰ ਇਹ ਵੀ ਕੈਂਸਰ ਕਰਕੇ ਇਹਦਾ ਨਹੀਂ ਮੈਨੂੰ ਕੋਈ ਸਪਿਰਿਚੁਅਲ ਅਵੇਕਨਿੰਗ ਹੋਈ, ਬਿਮਾਰੀ ਆਈ, ਮਰਨ ਦਾ ਸਰਦਾ ਆ ਗਿਆ ਅਤੇ ਅਸੀਂ ਡਰ ਪਏ। ਫਿਰ ਅਸੀਂ ਕਿਹਾ ਹੁਣ ਧਰਮ ਵੱਲ ਅਸੀਂ ਲੱਭਾਂਗੇ ਕੋਈ ਆਨਸਰਸ। ਫਿਰ ਸਾਨੂੰ ਪਹਿਲਾਂ ਅੰਮ੍ਰਿਤ ਛਕਾਇਆ ਗਿਆ ਅਤੇ ਫਿਰ ਲੋਕਾਂ ਨੂੰ ਦਿਸਣ ਲੱਗ ਗਿਆ ਵੀ ਇਹ ਬੋਲਦੀ ਸੋਹਣੀ ਬੀਬੀ, ਇੱਥੇ ਸਾਡੇ ਕੈਂਪਾਂ 'ਚ ਆ ਕੇ ਬੋਲੋ, ਇੱਥੇ ਆ ਬੋਲੋ। ਫਿਰ ਅਸੀਂ ਨਾ ਥੋੜ੍ਹਾ ਜਿਹਾ ਟੋੜ ਕਰਨ ਲੱਗ ਪਏ ਲੋਕਾਂ ਨਾਲ, ਆਨਸਰ ਵੀ ਆਪਣੇ ਆਪ ਅਸੀਂ ਟੋਲਦੇ ਸੀ। ਅਤੇ ਫਿਰ ਸਾਨੂੰ ਇਹੋ ਜਿਹੇ ਕੇਸ ਆਉਣ ਲੱਗ ਪਏ ਵੀ ਇਹ ਗ੍ਰੰਥੀ ਥੋੜ੍ਹਾ ਜਿਹਾ ਸਿੱਧਾ ਨਹੀਂ। ਮੈਨੂੰ ਤਾਂ ਇੰਨਾ ਸ਼ੌਕ ਲੱਗਿਆ ਨਾ, ਇੰਨੀ ਨਾਈਵ ਸੀ ਨਾ ਵੀ ਮੈਂ ਸਿੱਖੀ ਵਿੱਚ ਆਈ, ਇੱਥੇ ਤਾਂ ਲਾਡਲੀ ਫੌਜ ਮਿਲੂਗੀ, ਇੱਥੇ ਗੁਰਸਿੱਖ ਮਿਲੂਗੇ, ਇੱਥੇ ਚੜ੍ਹਦੀ ਕਲਾ ਜੀਵਨ ਵਾਲੇ, ਇਹ ਮੈਨੂੰ ਸਮਝਾਓਗੇ ਵੀ ਮੌਤ ਕੀ ਹੁੰਦੀ ਆ। ਇਹਨਾਂ ਲੋਕਾਂ ਦਾ ਆਪ ਦਾ ਇੰਨਾ ਡਰ ਸੀ ਮੌਤ ਦਾ, ਮੈਨੂੰ ਤਾਂ ਇਹਨਾਂ ਕੋਈ ਕੁਛ ਨਹੀਂ ਸਮਝਾ ਹੋਇਆ। ਇਹ ਤਾਂ ਆਪ ਡਰਦੇ ਪਏ ਸੀ, ਨਾ ਇਹਨਾਂ ਨੇ ਕੋਈ ਗੁਰਬਾਣੀ ਸਮਝੀ। ਫਿਰ ਮੇਰਾ ਥੋੜ੍ਹਾ ਜਿਹਾ ਫਿਰ ਸ਼ਾਈਨ ਉੱਠਣ ਲੱਗ ਪਿਆ। ਮੈਂ ਕਿਹਾ ਹੋ ਕੀ ਰਿਹਾ ਆ ਵੀ ਆਹ ਚੀਜ਼ਾਂ ਦੇਖਣ ਲਈ ਅਸੀਂ ਅੰਮ੍ਰਿਤ ਛਕਿਆ ਆ। ਫਿਰ ਸਾਡਾ ਪਹਿਲਾ ਕੇਸ ਸੀ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦੀ ਕਰਕੇ ਇਹ ਗੁਰਦੁਆਰਾ ਸਾਰਿਆਂ 'ਤੇ ਕੇਸ ਚਲਾਉਂਦਾ, ਅਤੇ ਅੱਗੇ ਵੀ ਮੇਰੇ 'ਤੇ 2 ਕੇਸ ਚੱਲੇ ਆ। ਇੱਕ ਇਹ ਸਕਾਟਲੈਂਡ ਦੀ ਗੱਲ ਆ, ਅਤੇ ਜਿਹੜੇ ਸੁਣਦਿਆਂ ਨੂੰ ਪਤਾ ਇਸ ਕੇਸ ਕੀ ਆ। ਸਕਾਟਲੈਂਡ ਵਿੱਚ ਇੱਕ ਕੀਰਤਨੀ ਸੀ, ਇੱਕ ਹੀ ਇਹਨਾਂ ਦਾ ਕੀਰਤਨੀ ਸੀ ਇੱਥੇ ਗਲਾਸਗੋ 'ਚ। 20 ਸਾਲਾਂ ਲਈ ਇੰਨੀ ਸਾਰੀ ਕੁੜੀਆਂ ਨੂੰ ਕੀਰਤਨ ਸਿਖਾਇਆ। ਅਤੇ ਇੱਕ ਕੁੜੀ ਨੇ ਮੇਰੇ ਦੋਸਤ ਨਾਲ ਵਿਆਹ ਕੀਤਾ, ਉਹ ਫਿਰ ਆਈ ਸਕਾਟਲੈਂਡ ਤੋਂ ਇੱਥੇ ਇੰਗਲੈਂਡ ਨੂੰ। ਉਹਨੇ ਫਿਰ ਪਹਿਲੀ ਵਾਰੀ ਜਿੱਦਾਂ ਤੁਸੀਂ ਕਿਹਾ ਸੀ ਕਲੋਜ਼ ਹੋ ਕੇ ਫਿਰ ਗੱਲਾਂ ਖੁੱਲ੍ਹ ਕੇ ਹੋ ਜਾਂਦੀਆਂ। ਫਿਰ ਉਹਨੇ ਕਿਹਾ ਵੀ ਇਹਨੇ ਮੇਰੇ ਨਾਲ ਇੱਦਾਂ ਕੀਤਾ ਵੀ ਅਸੀਂ ਕੀਰਤਨ ਕਰਦੀਆਂ ਹੁੰਦੀਆਂ ਸੀ, ਮੇਰੇ ਘਰ ਪ੍ਰੋਬਲਮਸ ਹੁੰਦੀਆਂ ਸੀ, ਮੰਮੀ ਡੈਡੀ ਨਾਲ ਮੇਰੀ ਬਣਦੀ ਨਹੀਂ ਹੁੰਦੀ ਸੀ, ਇਹਦੇ ਨਾਲ ਸਾਡਾ ਟਰਸਟ ਬਣਿਆ ਸੀ। ਇਹਨੇ ਮੈਨੂੰ ਆਪਣੇ ਘਰ ਬੁਲਾਇਆ ਅਤੇ ਲੈਪਟਾਪ ਖੋਲ੍ਹਿਆ ਸੀ, ਉੱਥੇ ਪੋਰਨੋਗ੍ਰਾਫੀ ਲਾਈ ਅਤੇ ਮੈਨੂੰ ਦਿਖਾਉਣ ਲੱਗ ਪਿਆ। How old was she? She was 17 at the time, 17 ਸਾਲ ਦੀ ਕੁੜੀ ਸੀ, ਕੀਰਤਨ ਸਿੱਖਦੀ ਸੀ। ਕਹਿੰਦਾ ਮੇਰੇ ਘਰ ਆ। ਫਿਰ ਕੁੜੀ ਨੂੰ ਦੱਸਣ ਲੱਗ ਗਿਆ ਵੀ ਮੇਰੀ ਵਾਈਫ ਤੇ ਮੇਰੇ ਨਾਲ ਬਣਦੀ ਨਹੀਂ, ਵੀ ਉਹ ਮੇਰੇ ਨਾਲ ਸੈਕਸ ਨਹੀਂ ਕਰਦੀ, ਮੈਂ ਬਹੁਤ ਦੁਖੀ ਹਾਂ, ਮੈਂ ਇੰਨਾ ਸ਼ੁਕਰ ਹਾਂ ਵੀ ਤੇਰੀ ਵਰਗੀ ਕੁੜੀਆਂ ਮੇਰੇ ਕੋਲ ਹੈਗੀਆਂ ਆ, ਵੀ ਮੈਨੂੰ ਹੌਂਸਲਾ ਅਤੇ ਪਿਆਰ ਤੁਹਾਡੇ ਕੋਲੋਂ ਮਿਲਦਾ ਆ। ਇਹ ਨਾ ਕਰਕੇ ਵੀ ਬੋਰਨ ਇਨ ਦ ਵੈਸਟ, ਇਹ ਸਾਨੂੰ ਗਰੂਮਿੰਗ ਬਾਰੇ ਪਤਾ ਸੀ, ਸਾਨੂੰ ਸਕੂਲ ਵਿੱਚ ਸਿਖਾਉਂਦੇ ਹੁੰਦੇ ਸੀ ਗਰੂਮਿੰਗ ਕੀ ਸੀ। ਇਹ ਮੈਂ ਸੁਣ ਕੇ ਮੈਂ ਕਿਹਾ ਇਹ ਤਾਂ ਤੈਨੂੰ ਗਰੂਮ ਕਰਦਾ ਪਿਆ ਆ। ਸ਼ਿਗੋਤ ਉਹ ਤਾਂ ਫਿਰ ਮੈਨੂੰ ਪਤਾ ਨਹੀਂ ਸੀ ਐਟ ਦੈਟ ਟਾਈਮ ਨਾ। ਸ਼ਿਗੋਤ ਇਹਨੇ ਫਿਰ ਮੈਨੂੰ ਫੋਨ ਦਿੱਤਾ ਮੰਮੀ ਡੈਡੀ ਤੋਂ ਬਗੈਰ ਵੀ ਮੈਂ ਤੈਨੂੰ ਫੋਨ ਕਰੂੰਗਾ। ਅਤੇ ਫਿਰ ਪਹਿਲਾਂ ਕੰਟਰੋਲ ਪਾਉਂਦਾ ਸੀ ਕੁੜੀਆਂ 'ਤੇ, ਫਿਰ ਇਹਨੇ ਕੋਈ ਛੇੜਾ ਛੇੜੀ ਕਰਨੀ। ਫਿਰ ਜਦੋਂ ਕੁੜੀ ਡਰ ਪਈ, ਅਪਸੈਟ ਹੋ ਗਈ, ਫਿਰ ਇਹਨੇ ਤੂੰ ਕੁਛ ਕਹਿਣਾ ਤਾਂ ਨਹੀਂ ਪੁੱਤ, ਇੱਦਾਂ ਤਾਂ ਫਿਰ ਮੇਰੀ ਸਾਰੀ ਬਰਬਾਦ ਹੋ ਸਕਦੀ ਆ। She was 17। ਨਹੀਂ ਉਹਦੀ ਬੰਦੇ ਦੀ ਕਿੰਨੀ ਉਮਰ ਸੀ? 50s। ਸਿਆਣਾ ਸੀ, ਚਿੱਟੀ ਦਾੜੀ ਸੀ, 2 ਮੁੰਡੇ ਵੀ ਇਹਦੇ। ਸਕਾਟਲੈਂਡ ਨੋਜ਼ who this guy is। ਸਕਾਟਲੈਂਡ ਵਾਲੇ ਜਾਣਦੇ ਆ ਵੀ ਮੈਂ ਕਿਹਦੇ ਬਾਰੇ ਗੱਲ ਕਰਦੀ ਆ। ਫਿਰ ਇਹ ਹੁਣ ਮੈਂ ਬੀਬੀ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਕਰਨਾ ਕੀ ਚਾਹੁੰਦੀ ਹਾਂ? ਮੈਂ ਕਿਹਾ ਕਿ ਤੁਹਾਡੇ ਬਿਆਨ ਤੋਂ ਬਗੈਰ ਮੈਂ ਤਾਂ ਬਸ ਸੁਣਨ ਵਾਲੀ ਹਾਂ। ਮੈਂ ਕਿਹਾ ਮੈਂ ਕਿਹਾ ਮੈਨੂੰ ਆਪ ਨਹੀਂ ਪਤਾ ਕੀ ਕਰੀਦਾ ਹੁੰਦਾ, ਮੈਨੂੰ ਆਪ ਥੋੜ੍ਹੀ ਜਿਹੀ ਆਪਣੀ ਸਿੱਖੀ 'ਤੇ ਉਹ ਤਰ੍ਹਾਂ ਹੋਣ ਲੱਗ ਪਈ ਇਹ ਕੀ ਆ, ਇਹ ਕਿਹੜਾ ਪੰਥ ਆ, ਕੀ ਸਿੱਖੀ ਆ ਇਹ। ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਥੇ ਮਸੰਦ ਸਾੜੇ, ਉੱਥੇ ਖਾਲਸੇ ਨੇ ਜਿੱਥੇ ਇੱਕ ਮੁਸਲਮਾਨੀ ਕੁੜੀ ਦਾ ਬਲਾਤਕਾਰ ਹੋਇਆ, ਹਿੰਦੂਆਂ ਦੇ ਘਰਾਂ 'ਚ ਬਲਾਤਕਾਰ ਹੋਇਆ, ਉਹ ਤਾਂ ਉਹਨਾਂ ਦੇ ਕਾਤਲਾਂ ਨੂੰ ਖਤਮ ਕਰਦੇ ਸੀ। ਇੱਥੇ ਸਾਡੇ ਗ੍ਰੰਥੀ ਕੀਰਤਨੀ ਪਾਥੀ ਇੱਥੇ ਕੁੜੀਆਂ ਦਾ ਨਸ਼ੇੜਾ। ਮੇਰਾ ਬਹੁਤ ਜਿੱਦਾਂ ਮੇਰਾ ਆਪ ਥੋੜ੍ਹਾ ਜਿਹਾ ਕ੍ਰਾਈਸਿਸ ਹੋ ਗਿਆ ਸੀ ਧਰਮ ਦਾ ਨਾ, ਵੀ ਇਹ ਮੈਂ ਕੀ ਕਰ ਲਿਆ, ਕਿਹੜਾ ਅੰਮ੍ਰਿਤ ਛਕਿਆ ਆ, ਕੀ ਬਖੰਡ ਆ ਇਹ ਸਾਰਾ। ਉਹ ਕਹਿੰਦੀ ਮੈਂ ਕੁਛ ਕਹਿਣਾ ਨਹੀਂ ਚਾਹੁੰਦੀ ਕਰਕੇ ਮੇਰਾ ਹੁਣ ਵਿਆਹ ਹੋਇਆ ਆ, ਮੰਮੀ ਡੈਡੀ ਨੂੰ ਨਹੀਂ ਪਤਾ। ਫਾਸਟ ਫੋਰਵਰਡ 4 years ਮੈਨੂੰ ਬੁਲਾਇਆ ਗਿਆ ਸਕਾਟਲੈਂਡ ਇੱਕ ਬੀਬੀਆਂ ਦਾ ਕੈਂਪ ਕਰਨ ਲਈ। ਅਤੇ ਉੱਥੇ ਟੋਕ ਸੀ ਹੈ ਨਾ, ਵੀ ਉਹਨਾਂ ਨੇ ਇੱਕ ਗਰੁੱਪ ਬਣਾਇਆ ਸੀ ਬੀਬੀਆਂ ਲਈ। ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਟੋਕ ਕਰਨ ਆਈ। ਫਿਰ ਉੱਥੇ ਮੈਂ ਕਹਿ ਦਿੱਤਾ ਕਿ ਮੈਨੂੰ ਮੈਨੂੰ ਚੇਤਾ ਸੀ। ਮੈਂ ਕਹਿ ਲਓ ਭੈਣੋ ਤੁਸੀਂ ਇੱਥੇ ਗੁਰਦੁਆਰੇ ਆਉਂਦੀਆਂ ਨਾ, ਜੇ ਤੇਰੇ ਨਾਲ ਇੱਦਾਂ ਕੋਈ ਗਲਤ ਹੋਇਆ ਆ, ਮੈਂ ਸਾਰਾ ਐਕਸਕਲੇਅਰ ਕੰਸੈਂਟ ਕੀ ਹੁੰਦਾ ਆ, ਵੀ ਜਦੋਂ ਆਪਣੀ ਤੁਸੀਂ ਮਰਜ਼ੀ ਨਾਲ ਕੁਛ ਕਰਦੇ ਆ ਅਤੇ ਤੇਰੀ ਮਰਜ਼ੀ ਦੇ ਖਿਲਾਫ
ਵੀ ਕਦੋਂ ਕੋਈ ਚੀਜ਼ ਹੁੰਦੀ ਆ ਉਹ ਵੀ ਤੁਸੀਂ ਸੀਰੀਅਸਲੀ ਲੈਣਾ ਆ ਅਤੇ ਤੁਸੀਂ ਫਿਰ ਹੈ ਨਾ ਇਹਦਾ ਚੁੱਪ ਨਹੀਂ ਰਹਿਣਾ। ਤੁਸੀਂ ਇੱਥੇ ਹੁਣ ਬੀਬੀਆਂ ਦਾ ਗਰੁੱਪ ਬਣਿਆ ਆ, ਇੱਕ ਦੂਸਰਿਆਂ ਦਾ ਸਹਾਰਾ ਬਣੋ ਅਤੇ ਇੱਥੇ ਕੋਈ ਗਲਤ ਕੋਈ ਚੀਜ਼ਾਂ ਹੁੰਦੀਆਂ ਤੁਸੀਂ ਇਕੱਠੇ ਟੈਕਲ ਕਰਨਾ। ਉਹ ਟੋਕ ਮੈਂ ਕਰ ਲਈ। ਘੰਟੇ ਬਾਅਦ ਮੈਂ ਲੰਗਰ ਹਾਲ 'ਚ ਗਈ ਰੋਟੀ ਪਾਣੀ ਛਕਣ, ਫਿਰ ਮੈਂ ਘਰ ਨੂੰ ਜਾਣਾ ਸੀ। 2 ਬੀਬੀਆਂ ਆਈਆਂ ਮੇਰੇ ਕੋਲ, ਕਹਿੰਦੀ ਭੈਣ ਜੀ ਇੱਥੇ ਕੀਰਤਨੀ ਆ। ਫਿਰ ਮੈਂ ਕੀਰਤਨੀ ਦਾ ਨਾਂ ਲਿਆ, ਮੈਂ ਕਿਹਾ ਸੇਮ ਪਰਸਨ ਉਹੀ। ਫਿਰ ਮੈਂ ਲੰਬੀ ਸਟੋਰੀ ਨਹੀਂ ਕਰਦੀ, ਮੈਂ ਫਿਰ ਟਰੈਕਿੰਗ ਮੇਰਾ ਫਿਰ ਦਿਮਾਗ ਸਵਿਚ ਔਨ ਹੋ ਗਿਆ। ਮੈਂ ਫਿਰ ਟਰੈਕਿੰਗ, ਮੈਂ ਕਿਹਾ ਮੈਂ ਤੇਰੇ ਨਾਲ ਗੱਲ ਕਰ, ਮੈਂ ਕਿਹਾ ਤੈਨੂੰ ਹੋਰ ਕੋਈ ਕੁੜੀਆਂ ਵੀ ਜਾਣਦੀਆਂ? ਸ਼ੀ ਗੋਜ਼ ਹਾਂ, ਸਾਨੂੰ ਇਹ ਕੁੜੀ ਦਾ ਸ਼ੱਕ ਸੀ, ਇਹ ਕੁੜੀ ਦਾ ਸ਼ੱਕ ਸੀ। ਫਿਰ ਮੈਂ ਇੱਕ ਚਾਰਟ ਜਿਹਾ ਬਣਾਇਆ, 21 ਗਰਲਸ ਨਾਟ ਕਨੈਕਟਿਡ ਟੂ ਈਚ ਅਦਰ, 21 ਕੁੜੀਆਂ ਮੈਨੂੰ ਸ਼ੱਕ ਆ। ਮੈਂ 8 ਟਰੈਕ ਡਾਊਨ ਕਰ ਲਈਆਂ ਸੀ ਉਹਦੇ ਨੰਬਰ ਲੈ ਕੇ। 8 ਨੇ ਮੈਨੂੰ ਕਨਫਰਮ ਕੀਤਾ ਵੀ ਸਾਡੇ ਨਾਲ ਇੱਦਾਂ ਹੋਇਆ, ਵੀ ਅਸੀਂ ਕੁਛ ਕਰਨਾ ਨਹੀਂ। ਬਿਕੋਜ਼ ਭੈਣ ਜੀ ਤੁਸੀਂ ਸਮਝਦੇ ਨਹੀਂ, ਇੱਥੇ ਸਾਡੀ ਕਮਿਊਨਿਟੀ ਇੱਦਾਂ ਬਣੀ ਆ, ਜੇ ਇਹ ਗੱਲ ਬਾਹਰ ਨਿਕਲ ਗਈ ਸਾਡਾ ਵਿਆਹ ਨਹੀਂ ਹੋਣਾ, ਅਤੇ ਜੇ ਸਾਡਾ ਵਿਆਹ ਨਹੀਂ ਹੋਣਾ ਮੰਮੀ ਡੈਡੀ ਨੇ ਸਾਨੂੰ, ਉਹ ਮਾਹੌਲ ਹੀ ਉੱਥੇ ਇੱਦਾਂ ਦਾ ਆ ਵੀ ਸਾਰਾ ਕੁਛ ਵਿੱਚ ਰਹਿਣਾ ਆ। ਸ਼ਰਮ ਸਾਰੀ ਕੁੜੀ 'ਤੇ ਜਾਂਦੀ ਆ, ਅਤੇ ਕੁੜੀਆਂ ਨੂੰ ਆਪ ਪਤਾ ਵੀ ਅਸੀਂ ਬੋਲ ਕੇ ਸਾਨੂੰ ਮਿਲਣਾ ਨਹੀਂ ਕੁਛ, ਸਾਡੀ ਹਾਰ ਹੀ ਹਾਰ ਆ। ਜੇ ਅਸੀਂ ਚੁੱਪ ਰਹੀਏ ਤਾਂ ਵੀ ਹਾਰ, ਕਰਕੇ ਸਾਡੇ ਨਾਲ ਇਹ ਗਲਤ ਹੋ ਰਿਹਾ ਆ। ਜੇ ਅਸੀਂ ਬੋਲੀਏ ਦੋਸ਼ੀ ਸਾਨੂੰ ਠਹਿਰਾਉਣਾ ਆ। ਜਿਹੜਾ ਆਹ ਟਰੋਮਾ ਆ ਹੈ ਨਾ, ਆਹ ਦਰੱਖਤ ਬਣ ਕੇ ਹੁਣ ਖੜਾ ਆ ਸਾਡੀ ਕਮਿਊਨਿਟੀ 'ਚ। ਕਿਉਂਕਿ ਇੱਥੇ ਹੁਣ ਵੈਸਟ ਮਿਡਲੈਂਡ 'ਚ ਰੇਪ ਹੋਇਆ ਸੀ, ਰੇਸ਼ੀਅਲੀ ਐਗਰੀਵੇਟਿਡ ਰੇਪ, ਇੱਥੇ 2 ਕੁੜੀਆਂ ਦਾ ਬਲਾਤਕਾਰ ਹੋਇਆ, ਰੇਸ਼ੀਅਲੀ ਰੇਪ ਹੈ ਨਾ। ਅਸੀਂ ਕਮਿਊਨਿਟੀ ਮੀਟਿੰਗ ਕੀਤੀ, ਬੀਬੀਆਂ ਨੂੰ ਇਕੱਠੇ ਕੀਤਾ ਵੀ ਤੁਸੀਂ ਇਹਦਾ ਟੈਨਸ਼ਨ ਨਹੀਂ ਲੈਣੀ, ਪੁਲਿਸ ਨੂੰ ਰਿਪੋਰਟ ਕਰਨੀ, ਪੈਨਿਕ ਅਲਾਰਮ ਫੜਨਾ। ਫਿਰ ਅਸੀਂ ਨਾ ਸਾਰਾ ਰਿਕਾਰਡ ਕੀਤਾ, ਫਿਰ ਅਸੀਂ ਕੈਮਰਾ ਬੰਦ ਕੀਤਾ। ਮੈਂ ਕਿਹਾ ਭੈਣ ਜੀ ਹਾਊ ਡੂ ਯੂ ਫੀਲ ਲਾਈਕ ਹੈ ਨਾ ਸੇਫਟੀ ਬਾਰੇ? ਉੱਥੇ ਹਰੇਕ ਤੀਜੀ ਔਰਤ ਨੇ ਕਿਹਾ ਪਹਿਲਾਂ ਸਾਡੇ ਘਰਾਂ 'ਚ ਸਾਡੇ ਨਾਲ ਹੋਇਆ, ਤੁਸੀਂ ਕਹਿਣਾ ਕੀ ਚਾਹੁੰਦੇ ਆ? ਉੱਥੇ ਤਾਂ ਬੀਬੀਆਂ ਰੋਣ ਲੱਗ ਪਈਆਂ ਸੀ। ਬਿਕੋਜ਼ ਰੇਪ ਸਾਡੇ ਲਈ ਕੋਈ ਨਵੀਂ ਚੀਜ਼ ਨਹੀਂ, ਇਹ ਤਾਂ ਸਾਡੇ ਬਚਪਨਾਂ 'ਚ ਹੋਈ ਜਾਂਦਾ ਆ। ਹੁਣ ਜੇ ਅਸੀਂ ਸੜਕਾਂ 'ਚ ਜਾਈਏ, ਆਪਣੇ ਨਿਆਣਿਆਂ ਨੂੰ ਸਕੂਲ ਛੱਡਣ ਜਾਈਏ, ਇੱਥੇ ਵੀ ਹੁਣ ਬਾਹਰਲੇ ਬੰਦੇ ਵੇਟ ਕਰਦੇ ਸਾਡੇ ਨਾਲ ਸ਼ੇਰੀ ਕਰਨ ਨੂੰ। ਵੇਅਰ ਡੂ ਵੀ ਸੇਫ? ਆਹ ਹੁਣ ਦਰੱਖਤ ਬਣਿਆ ਆ, ਜਿੰਨਾ ਟਰੋਮਾ ਸਾਡੀ ਔਰਤਾਂ ਵਿੱਚ ਹੁਣ ਬੈਠਾ ਆ, ਇਹ ਹੁਣ ਦਰੱਖਤ ਸਾਂਭ ਕੇ ਸਾਡੀ ਕਮਿਊਨਿਟੀ 'ਤੇ ਖੜਾ ਆ। ਤਾਂ ਹੀ ਪਰਿਵਾਰ ਵਿਖੜਦੇ ਆ, ਮੈਂਟਲ ਹੈਲਥ ਕ੍ਰਾਈਸਿਸ ਹੋਈ ਪਈ ਆ, ਰਿਸ਼ਤੇ ਨਹੀਂ ਬਣਦੇ ਕਰਕੇ। ਜੇ ਨਾ ਕੋਈ ਵੀ ਸੈਕਸ਼ੂਅਲ ਕੰਟੈਕਟ ਤੁਹਾਡੀ ਇਜਾਜ਼ਤ ਤੋਂ ਬਗੈਰ ਹੁੰਦਾ ਆ, ਤੁਹਾਨੂੰ ਸੈਕਸ ਤੋਂ ਹੀ ਨਫ਼ਰਤ ਹੋਣਾ ਆ, ਤੁਹਾਨੂੰ ਸੈਕਸ ਤੋਂ ਡਰ ਲੱਗਣਾ ਆ। ਫਿਰ ਜਦੋਂ ਤੁਸੀਂ ਕੋਈ ਪਾਰਟਨਰ ਨਾਲ ਇੰਟੀਮੇਟ ਰਿਲੇਸ਼ਨ ਬਣਾਉਣਾ ਆ, ਡਰ ਪਹਿਲਾਂ ਆਉਂਦਾ ਅਤੇ ਇੰਜੋਏਮੈਂਟ ਕੋਈ ਨਹੀਂ ਆਉਂਦੀ। ਸੈਕਸ ਨਾ ਇਹ ਸੇਕਰੇਟ ਚੀਜ਼ ਆ, ਇਹ ਰੱਬ ਨੇ ਦਿੱਤੀ ਆ, ਇਹ ਰੱਬ ਨੇ ਦਿੱਤੀ ਆ ਵੀ ਆਉਣ ਵਾਲੀ ਪੀੜ੍ਹੀਆਂ ਆਉਣ, ਰੂਹਾਂ ਇੱਦਾਂ ਹੀ ਆਉਂਦੀਆਂ ਆ। ਹੁਣ ਤੁਸੀਂ ਸੈਕਸ ਹੀ ਨਹੀਂ ਗੰਦੀ ਚੀਜ਼ ਬਣਾ ਦਿੱਤੀ, ਤੁਸੀਂ ਆਪ ਸਾਰੇ ਘਰ ਇਹ ਗੱਲ ਮੈਨੂੰ ਕਦੇ ਸਮਝ ਨਹੀਂ ਆਈ ਵੀ ਤੁਸੀਂ ਹਰੇਕ ਘਰ ਵਿੱਚ ਤੁਹਾਡੇ ਜੀ ਆ ਸੈਕਸ ਰਾਹੀਂ ਆਇਆ ਹੈ, ਇੰਟੀਮੇਸੀ ਰਾਹੀਂ ਹੋਇਆ, ਉਹਦਾ ਤੁਸੀਂ ਇੰਨੀ ਸ਼ਰਮ ਵਿੱਚ ਪਾ ਦਿੱਤੀ ਆ ਵੀ ਇਹਦੇ ਵਿੱਚ ਤੁਸੀਂ ਇਹ ਬਸ ਇਹ ਹੁਣ ਕੰਸੈਂਟ ਵਿੱਚ ਵੀ ਰੇਪ ਬਣ ਗਿਆ ਕਿਉਂਕਿ ਤੁਸੀਂ ਸ਼ਰਮ ਹੀ ਨਹੀਂ ਗੱਲ ਬਣਾ ਦਿੱਤੀ। ਜਿਹੜੀ ਚੀਜ਼ਾਂ ਦੀ ਤੁਹਾਨੂੰ ਸ਼ਰਮ ਕਰਨੀ ਚਾਹੀਦੀ ਸੀ, ਜਿਹੜੇ ਗੰਦੇ ਆਦਮੀ ਕਰਦੇ ਇਹ ਕੰਮ, ਹੁਣ ਇਹ ਕੀਰਤੀ ਹਾਲੇ ਤੱਕ ਉੱਥੇ ਬੈਠਾ ਆ, ਕੋਈ ਸਜ਼ਾ ਨਹੀਂ ਹੋਈ, ਕੋਈ ਸਜ਼ਾ ਨਹੀਂ ਮਿਲੀ। ਹੁਣ ਇਹ ਵੀ ਇੱਕ ਦਰੱਖਤ ਸਾਡੀ ਬਾਕੀ ਕਮਿਊਨਿਟੀ ਨੇ ਜਾਂ ਬਾਕੀ ਉਸ ਗੁਰਦੁਆਰੇ ਦੀ ਕਮੇਟੀ ਨੇ ਪੂਰਾ ਸਾਥ ਦਿੱਤਾ। ਜਿਹੜੀ ਜਥੇਬੰਦੀ ਵਿੱਚ ਇਹ ਬੈਠਾ ਸੀ, ਅਸੀਂ ਜਥੇਬੰਦੀਆਂ ਨਾਲ ਵੀ ਗੱਲ ਕੀਤੀ ਆ, ਇੱਥੇ ਥੇਰੇ ਸਿੰਘ ਹੈਗੇ ਸੀ, ਅਸੀਂ ਇਹਨਾਂ ਨਾਲ ਬੈਠ ਕੇ ਕੀਤਾ ਵੀ ਤੁਹਾਡੇ ਜਥੇ ਵਿੱਚੋਂ ਇਹ ਸਿੰਘ ਇਹੋ ਜਿਹੇ ਕੰਮ ਕਰਦੇ ਆ। ਕੋਈ ਰੀਸੈਂਟਲੀ ਵੀ ਇੱਦਾਂ ਦਾ ਹੋਇਆ ਨਹੀਂ, ਇਹ ਲੋਕਡਾਊਨ ਦੀ ਪਹਿਲਾਂ ਦੀ ਗੱਲ ਸੀ। ਪਰ ਹਾਂ ਇੱਥੇ ਜੇ ਹੁਣ ਮੈਂ ਕੇਸਾਂ ਦੀ ਕਰਾਂ, ਮੈਂ ਕੋਈ ਇੰਨੇ ਕੇਸ ਹੈਗਾ। ਇੱਕ ਹੁਣ ਮੈਂ ਜਾਂਦੀ, ਅਸੀਂ ਉਹ ਸਕਾਟਲੈਂਡ ਦੀ ਗੱਲ ਸੀ, ਅਸੀਂ ਹੁਣ ਸਾਊਥ ਇੰਗਲੈਂਡ ਨੂੰ ਜਾਂਦੇ ਹਾਂ, ਇੱਕ ਗੁਰਦੁਆਰਾ ਆ, ਕੱਲਾ ਗ੍ਰੰਥੀ ਆ, ਅਤੇ ਇਹ ਹੁਣ ਗੋਰੀ ਦੀ ਗੱਲ ਆ, ਗੋਰੀ ਸਿੱਖਣੀ ਦੀ। ਉਹਨੇ ਔਨਲਾਈਨ ਭਾਈ ਜਗਰਾਜ ਸਿੰਘ ਦੀ ਵੀਡੀਓ ਦੇਖੀਆਂ ਵੀ ਸਿੱਖੀ ਹੈ ਨਾ, ਉਹ ਕਹਿੰਦੀ ਵੀ ਮੈਂ ਆਪਣੀ ਲਾਈਫ ਵਿੱਚ ਇੰਨੀ ਦੁਖੀ ਸੀ, ਮੈਨੂੰ ਆ ਸਿੱਖੀ ਬਾਰੇ ਵੀਡੀਓ ਮਿਲੀਆਂ ਵੀ ਹੈ ਨਾ ਤੁਹਾਡਾ ਰੱਬ ਤੇਰੇ ਅੰਦਰ ਬੈਠਾ ਆ, ਤੁਸੀਂ ਅੰਦਰ ਜਾ ਕੇ ਆਪਣੀ ਸਾਰੀ ਸੁੱਖ ਸ਼ਾਂਤੀ ਪ੍ਰਾਪਤ ਕਰ ਸਕਦੇ ਹੋ। ਅਤੇ ਉਹਨੇ ਸੁਣਿਆ ਵੀ ਤੁਸੀਂ ਜਿੱਥੇ ਵੀ ਤੇਰਾ ਕੋਈ ਗੁਰਦੁਆਰਾ ਹੈਗਾ ਆ, ਤੁਸੀਂ ਉੱਥੇ ਜਾਓ, ਉੱਥੇ ਤੈਨੂੰ ਗਿਆਨ ਮਿਲੂਗਾ। ਇੱਥੇ ਪਚਾੜੀ ਦੀ ਪੂਰੀ ਸਿੱਖੀ ਖਤਮ ਹੋ ਗਈ ਗੁਰਦੁਆਰੇ 'ਚ ਜਾ ਕੇ। ਮੈਂ ਸਾਰੇ ਗੁਰਦੁਆਰੇ ਨੂੰ ਨਹੀਂ ਦੋਸ਼ੀ ਠਹਿਰਾ ਰਹੀ, ਪਰ 80% ਆਫ ਦ ਗੁਰਦੁਆਰੇ ਇਨ ਦ ਯੂਨਾਈਟਿਡ ਕਿੰਗਡਮ ਦੇ ਨਾਟ ਫਿਟ ਫॉर ਪਰਪਸ। ਇਹਨਾਂ ਨੂੰ ਨਾ ਸੇਫ ਗਾਰਡਿੰਗ ਦਾ ਪਤਾ ਆ, ਨਾ ਇਹਨੂੰ ਕੋਈ ਸੇਫਟੀ ਦੀ ਕੋਈ ਜਿਹਦਾ ਇੰਟਰਸਟ ਆ। ਬਸ ਗੋਲਕ ਭਰੀ ਜਾਓ, ਬੈਂਕ ਬੈਲੈਂਸ ਵਧੀ ਜਾਓ, ਅਤੇ ਪਾਠ ਨਾ ਗੁਰੂ ਵੈਸ਼ਿਆ ਵਾਂਗੂ ਵੀਕਐਂਡ 'ਤੇ ਵੇਚਦੇ ਆ। ਪਾਠ ਰੱਖੋ, ਇੱਕ ਲੰਗਰ ਹਰੇਕ ਪਰਿਵਾਰ ਤੋਂ 2000 ਪਾਉਂਡ ਰੱਖਣਾ। ਇਹ ਕੁੜੀ ਗਈ
ਸੋਹਣੀ ਵੀ ਸੀ, ਸੁਨੱਖਣੀ ਵੀ ਆ, ਮੈਂ ਨਾਲ ਗੱਲਬਾਤ ਕੀਤੀ ਆ। ਗ੍ਰੰਥੀ ਦੀ ਅੱਖ ਲੱਗ ਗਈ। ਉਹ ਫਿਰ ਉਹਨੂੰ ਜਿੱਦਾਂ ਗਰੂਮ ਕਰਨ ਲੱਗ ਗਿਆ ਵੀ ਮੈਂ ਇਸ ਗੁਰਦੁਆਰੇ ਦਾ ਸਪਿਰਿਚੁਅਲ ਲੀਡਰ ਹਾਂ, ਇੱਥੇ ਸਾਰੀ ਸਿੱਖਿਆ ਮੈਂ ਦਿੰਦਾ ਹਾਂ, ਅਤੇ ਹੈ ਨਾ ਮੈਨੂੰ ਤੇਰੇ ਵਿੱਚ ਰੱਬ ਦਾ ਜੋਤ ਦਿਸ ਰਿਹਾ ਆ, ਤੂੰ ਬਹੁਤ ਸਪਿਰਿਚੁਅਲ ਬੀਬੀਆਂ, ਇਹ ਸਾਰਾ ਬਕਵਾਸ। ਉਹ ਤਾਂ ਵਿਚਾਰੀ ਨੂੰ ਹੁਣ ਪਤਾ ਨਹੀਂ ਕੁਛ, ਉਹ ਸੋਚਦਾ ਇਹ ਵਾਕਈ ਹਾਲਾਂਕਿ ਗੋਰਿਆਂ ਦਾ ਹਿਸਾਬ ਕਿਤਾਬ ਸਾਡੇ ਨਾਲੋਂ ਡਿਫਰੈਂਟ ਆ। ਉਹ ਕਹਿੰਦਾ ਮੈਨੂੰ ਸਾਡਾ ਫਿਊਚਰ ਦਿਸ ਰਿਹਾ ਆ ਸਾਰੀ ਗੱਲਾਂ ਕਰਕੇ ਵੀ ਅਸੀਂ ਇਕੱਠੇ ਰਹਾਂਗੇ, ਮੈਂ ਤੇਰੀ ਹੈਲਪ ਕਰੂੰਗਾ, ਮੈਂ ਤੈਨੂੰ ਰੱਬ ਤੱਕ ਲੈ ਕੇ ਜਾਵਾਂਗਾ, ਤੂੰ ਮੈਨੂੰ ਰੱਬ ਤੱਕ ਲੈ ਕੇ ਜਾਵਾਂਗੇ। ਅਸੀਂ ਉਹਨੂੰ ਇਹ ਗੱਲ ਮੈਂ ਆਪ ਵੀ ਹੁਣ ਦੇਖਦੀ ਹਾਂ ਵੀ ਮੈਂ ਕਿਉਂ ਮੰਨੀ। ਆਈ ਵਾਂਟਿਡ ਟੂ ਹੀਅਰ ਦੋਜ਼ ਥਿੰਗਸ। ਵੀ ਨਾ ਵੀ ਮੇਰੇ ਨਾਲ ਕੋਈ ਸਪਿਰਿਚੁਅਲ ਬੰਦਾ ਖੜਾ ਹੋਵੇ। ਫਿਰ ਮੈਂ ਵੀ ਨਾਲ ਫਿਰ ਰਿਲੇਸ਼ਨ ਸ਼ੁਰੂ ਕਰਨ ਲੱਗ ਪਈ। ਮੈਨੂੰ ਇੱਦਾਂ ਪਤਾ ਨਹੀਂ ਸੀ ਵੀ ਸਿੱਖੀ ਵਿੱਚ ਇਹ ਚੀਜ਼ ਮਨਾ ਸੀ, ਵੀ ਸਿਰਫ ਔਰਤ ਮਰਦ ਵਿੱਚ ਇਹ ਚੀਜ਼ਾਂ ਹੁੰਦੀਆਂ, ਕਰਕੇ ਉਹਦਾ ਕਲਚਰ ਡਿਫਰੈਂਟ ਸੀ। ਫਿਰ ਜ਼ੋਰ ਲਾਉਣ ਲੱਗ ਗਿਆ ਵਿਆਹ ਕਰਨ ਲਈ ਵੀ ਵਿਆਹ ਕਰ ਲਈਏ। ਫਿਰ ਉਹਨੂੰ ਪਤਾ ਲੱਗਿਆ ਵੀ ਇਹਦਾ ਕੋਈ ਸਟੇਟਸ ਹੈ ਨਹੀਂ ਸੀ। ਇਹ ਉਹਦਾ ਇੱਕ ਗ੍ਰੰਥੀ ਰੱਖਿਆ ਸੀ, ਲੀਗਲ ਇਮੀਗਰੈਂਟ, ਕੈਸ਼ ਨੂੰ ਪੈਸੇ ਦਿੰਦੇ ਸੀ ਅਤੇ ਕਿਸੇ ਨੂੰ ਪਤਾ ਨਹੀਂ ਸੀ ਵੀ ਇਹਦੀ ਰਾਹਦਾਰੀ ਕੀ ਆ। ਇਹ ਲੀਗਲ ਸੀ, ਓਵਰਸਟੇਡ ਸੀ ਇੱਥੇ। ਅਤੇ ਫਿਰ ਉਹ ਹੋ ਗਈ ਪ੍ਰੈਗਨੈਂਟ। ਫਿਰ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਪ੍ਰੈਗਨੈਂਟ ਆ, ਉਹਨੇ ਜਾ ਕੇ ਉਹਨੂੰ ਵਕੀਲ ਕੋਲ ਲੈ ਕੇ ਗਿਆ। ਕਹਿੰਦਾ ਹੁਣ ਮੈਂ ਆਪਣੀ ਰਾਹਦਾਰੀ ਕਿੱਦਾਂ ਬਣਾ ਸਕਦਾ। ਉਹ ਸ਼ੌਕਡ ਹੋ ਗਈ ਵੀ ਇਹ ਹੁੰਦਾ ਕੀ ਆ। ਕਹਿੰਦੀ ਹੁਣ ਅਸੀਂ ਵਿਆਹ ਕਰ ਲਈਏ, ਤੂੰ ਹੁਣ ਪ੍ਰੈਗਨੈਂਟ ਹੋ ਗਿਆ, ਅਸੀਂ ਵਿਆਹ ਕਰਨਾ ਨੇ ਜ਼ੋਰ ਲਾ ਲਿਆ ਵਿਆਹ ਲਈ। ਮੈਂ ਇੱਦਾਂ ਨਹੀਂ ਵਿਆਹ ਕਰਨਾ ਲਾਇਕ ਹੈ ਨਾ। ਮੈਂ ਤਾਂ ਹੁਣ ਨਿਆਣਾ ਨਹੀਂ ਵੀ ਚਾਹੁੰਦੀ ਸੀ, ਤੂੰ ਤੇਰਾ ਸੁਭਾਅ ਵੀ ਹੋਤਾ ਰਿਹਾ ਕਰਕੇ ਜਿਹਦਾ ਹੌਟ ਕੋਡ ਹੁੰਦਾ ਸੀ। ਇੱਕ ਵਾਰੀ ਉਹਨੂੰ ਉਹਦੇ ਚਪੇੜ ਵੀ ਮਾਰੀ ਸੀ, ਫਿਜ਼ੀਕਲ ਵੀ ਹੋ ਗਿਆ ਸੀ। ਫਿਰ ਜਦੋਂ ਪ੍ਰੈਗਨੈਂਟ ਹੋ ਗਈ, ਉਹ ਫਿਰ ਉਹਨੂੰ ਵਕੀਲ ਵੱਲ ਲੈ ਕੇ ਗਿਆ ਵੀ ਹਾਂ ਮੇਰੀ ਰਾਹਦਾਰੀ ਕਿੱਦਾਂ ਬਣ ਗਈ। ਫਿਰ ਇਹਦੀਆਂ ਅੱਖਾਂ ਖੁੱਲੀਆਂ ਵੀ ਇਹ ਕਰ ਕੀ ਰਿਹਾ ਆ। ਡੂ ਯੂ ਥਿੰਕ ਉਹਦੇ 'ਚ ਕੀ ਉਹ ਜੈਨੂਇਨਲੀ ਵਿਆਹ ਕਰਾਉਣਾ ਚਾਹੁੰਦਾ ਸੀ ਉਹਨੂੰ? ਪਰ ਫਿਰ ਤੂੰ ਗ੍ਰੰਥੀ ਆ ਹੈ ਨਾ, ਤੂੰ ਫਿਰ ਆਪਣੀ ਸਾਰੀ ਸੰਗਤ ਨੂੰ ਇੱਦਾਂ ਸੈਕਸ ਰਾਹੀਂ ਪੱਕਾ ਹੋਣਾ ਆ। ਫਿਰ ਤੂੰ ਗ੍ਰੰਥੀ ਕਿੱਦਾਂ? ਗ੍ਰੰਥੀ ਦਾ ਰੋਲ ਕੀ ਆ? ਗ੍ਰੰਥੀ ਉਹ ਬੰਦਾ ਹੋਰ ਨਹੀਂ, ਆਈ ਮੀਨ ਹੀ ਹੈਜ਼ ਹਿਸ ਪਰਸਨਲ ਲਾਈਫ ਐਂਡ ਜਿਹੜੀ ਗ੍ਰੰਥੀ ਵਾਲੀ ਲਾਈਫ ਆ, ਬਟ ਪਰਸਨਲ ਲਾਈਫ 'ਚ ਨੇ ਵਿਆਹ ਤਾਂ ਕਰਾਉਣਾ ਹੀ ਸੀ। ਡੂ ਯੂ ਥਿੰਕ ਦੈਟ ਕੁਡ ਬੀ It could be benefit of doubt ਆਪਾਂ ਦੇ ਸਕਦੇ ਹਾਂ? ਨਹੀਂ, ਉਹ ਬੈਨੀਫਿਟ ਆਫ ਡਾਊਟ ਦੇ ਸਕਦੇ ਆ ਨਾ। ਪਰ ਹੁਣ 6 ਮਹੀਨਿਆਂ ਦੇ ਵਿੱਚ ਤੁਸੀਂ ਹੁਣ ਗੋਰੀ ਪ੍ਰੈਗਨੈਂਟ ਕਰ ਲਿਆ, ਵਿੱਚ ਤੂੰ ਉੱਥੇ ਪ੍ਰਕਾਸ਼ ਸੁਖਾਸਨ ਕਰਦਾ ਆ, ਤੂੰ ਵਿਆਹੀ ਤਾਂ ਹੈ ਨਹੀਂ। ਹੁਣ ਪਰਸਨਲ ਲਾਈਫ ਤੇਰੀ ਸਿੱਖੀ ਲਾਈਫ ਤੋਂ ਜ਼ਿਆਦਾ ਤੂੰ ਗ੍ਰੰਥੀ ਆ। ਹੁਣ ਆਮ ਬੰਦੇ ਤੇ ਤੂੰ ਤੇਰੀ ਫਿਲੋਸਫੀ ਅਸੀਂ ਅਪਲਾਈ ਕਰ ਸਕਦੇ ਭਾਜੀ, ਪਰ ਜਿਹੜਾ ਗ੍ਰੰਥੀ ਆ ਹੈ ਨਾ, ਜਿਹਨੇ ਆਦਿ ਗ੍ਰੰਥ ਦਾ ਗਿਆਨ ਸਿੱਖਿਆ ਆ ਹੈ ਨਾ। ਗ੍ਰੰਥੀ ਤਾਂ ਅਸੀਂ ਸਮਝਦੇ ਵੀ ਕੀ ਆ। ਗ੍ਰੰਥੀ ਕੌਣ ਆ? ਗ੍ਰੰਥੀ ਜਿਹਨੇ ਗ੍ਰੰਥ ਪੜ੍ਹਿਆ, ਜਿਹਨੇ ਗ੍ਰੰਥ ਸਮਝਿਆ ਅਤੇ ਜਿਹਨੇ ਗ੍ਰੰਥ ਆਪਣੇ ਜੀਵਨ 'ਚ ਅਮਲ ਕੀਤਾ ਆ। ਜਿਹੜੇ ਬੰਦੇ ਨੇ ਗ੍ਰੰਥ ਅਮਲ ਕੀਤਾ ਆ, ਉਹ 6 ਮਹੀਨੇ ਵਿੱਚ ਗੋਰੀ ਨੂੰ ਪ੍ਰੈਗਨੈਂਟ ਕਰਦਾ ਆ। ਤੁਸੀਂ ਆਪ ਮੈਨੂੰ ਦੱਸੋ ਭਾਜੀ, ਇਹੋ ਜਿਹੀ ਗ੍ਰੰਥੀ ਤੁਸੀਂ ਰਿਸਪੈਕਟ ਕਰੋਗੇ? ਜੇ ਤੇਰੇ ਗ੍ਰੰਥੀ ਵਿੱਚ ਇਹ ਗੁਰਦੁਆਰੇ ਵਿੱਚ ਇਹ ਕੰਮ ਹੋ ਰਿਹਾ, ਤੈਨੂੰ ਹਾਂ ਇਹ ਤਾਂ ਬੜਾ ਚੰਗਾ ਆ, ਮੈਂ ਤਾਂ ਆਪਣੇ ਬੱਚੇ ਇਹਨਾਂ ਕੋਲ ਭੇਜੂੰਗਾ ਕੀਰਤਨ ਸਿੱਖਣ ਨੂੰ। ਇਹ ਵੀ ਦੇਖਣਾ ਪੈਣਾ ਹੈ ਨਾ। ਜੇ ਹੁਣ ਤੁਸੀਂ ਪਰਸਨਲ ਲਾਈਫ ਰੱਖਣੀ, ਇੱਦਾਂ ਨਹੀਂ ਕਹਿੰਦੇ ਵੀ ਤੁਸੀਂ ਨਾ ਰੱਖੋ, ਗ੍ਰੰਥੀ ਨਾ ਬਣੋ। ਫਿਰ ਗ੍ਰੰਥੀ ਤੇ ਗ੍ਰੰਥੀ ਦੀ ਜਿਹੜੀ ਪਰਸਨਲ ਲਾਈਫ ਆ, ਉਹ ਇੱਕ ਐਗਜ਼ਾਮਪਲ ਸੈੱਟ ਕਰਦੀ ਹੋਣੀ ਚਾਹੀਦੀ ਹੈ ਬਾਕੀਆਂ ਦੇ ਲਈ। ਇਟ ਸ਼ੁਡਨਟ ਬੀ ਜਸਟ ਲਾਈਕ ਜਿੱਦਾਂ ਮੇਰੀ ਲਾਈਫ ਆ ਤੇ ਗ੍ਰੰਥੀ ਲਾਈਫ ਸੇਮ ਆ, ਦੈਨ ਦੇयर ਇਜ਼ ਨੋ ਅਦਰ ਡਿਫਰੈਂਸ। ਜੇ ਤੁਸੀਂ ਜੇ ਦੁਨੀਆ ਹੈ ਨਾ ਫ੍ਰੀ ਵਿਲ 'ਤੇ ਚੱਲ ਰਹੀ ਆ, ਜੇ ਹੈ ਨਾ ਤੁਸੀਂ ਕੰਜਰਖਾਨੇ ਕਰਨੇ ਆ, ਕੋਈ ਦੁਨੀਆ ਤੈਨੂੰ ਰੋਕਣ ਨੂੰ ਤਿਆਰ ਨਹੀਂ। ਦੁਨੀਆ ਤੇ ਜਾਂਦੀ ਉਧਰ ਵੱਲ, ਦੁਨੀਆ ਫ੍ਰੀ ਆ, ਕੰਜਰਖਾਨੇ ਕਰੋ, ਕੁੜੀ ਹੋ ਮੁੰਡਾ ਹੋ। ਜੇ ਹੈ ਨਾ ਤੁਸੀਂ ਹੁਣ ਧਰਮ ਦਾ ਵੇਸ ਪਾਉਣਾ ਆ, ਵਿੱਚ ਤੁਸੀਂ ਕੰਜਰਖਾਨੇ ਕਰਨੇ ਆ, ਇਹ ਫਿਰ ਕੀ ਆ? ਡੂ ਯੂ ਥਿੰਕ ਇਹਦੀ ਇਹ ਵਜ੍ਹਾ ਆ ਕਿ ਜਿਹੜਾ ਆਪਣੇ ਧਰਮ ਦੇ ਵਿੱਚ ਜਿਹੜਾ ਭੇਸ ਆ, ਇਹਨੂੰ ਪਹਿਲਾਂ ਰੱਖ ਲਿਆ ਅੰਦਰ ਤਿਆਰ ਕਰਨ ਤੋਂ, ਕਿ ਅੰਮ੍ਰਿਤ ਪਹਿਲਾਂ ਛਕ ਲਓ, ਦਾੜਾ ਪ੍ਰਕਾਸ਼ ਕਰ ਲਓ, ਦਮਾਲਾ ਸਜਾਉਣ ਲੱਗ ਜਾਓ। ਬਿਲਕੁਲ। ਅੰਦਰੋਂ ਤੁਸੀਂ ਉਹ ਹੋਏ ਹੋ ਰੈਡੀ ਕਿ ਨਹੀਂ ਹੋਏ, ਉਹ ਮੈਟਰ ਨਹੀਂ ਕਰਦਾ। ਦਵਾ ਦਵਾ ਇਹ ਚੀਜ਼ਾਂ ਕਰ ਲਓ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੁਹਾਡੀਆਂ ਜਿਹੜੀਆਂ 5 ਗਿਆਨ ਇੰਦਰੀਆਂ ਨੇ, ਉਹ ਤੁਹਾਡੇ ਕੰਟਰੋਲ 'ਚ ਆਈਆਂ ਨੇ ਕਿ ਨਹੀਂ ਆਈਆਂ, ਤੁਸੀਂ ਕਿਹੋ ਜਿਹਾ ਕੰਜ਼ਿਊਮ ਕਰਦੇ ਨੇ, ਉਹ ਚੀਜ਼ਾਂ 'ਤੇ ਕੋਈ ਨਹੀਂ ਅਸਰ ਕਰਦਾ। ਮੈਨੂੰ ਕਈ ਵਾਰ ਮੈਨੂੰ ਇੱਦਾਂ ਲੱਗਦਾ ਹੁੰਦਾ, ਕਈ ਮੈਂ ਅੰਮ੍ਰਿਤਧਾਰੀ ਸਿੰਘਾਂ ਨੂੰ ਮਿਲਦਾ, ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਖੁੱਲ੍ਹ ਕੇ ਗੱਲਬਾਤ ਹੁੰਦੀ ਆ, ਮੈਨੂੰ ਐਂ ਲੱਗਦਾ ਹੁੰਦਾ ਕਿ ਯਾਰ ਇਹਨਾਂ ਤੋਂ ਵੱਧ ਮੇਰਾ ਸ਼ਾਇਦ ਕੰਟਰੋਲ ਹੈਗਾ ਆਪਣੀਆਂ ਇੰਦਰੀਆਂ 'ਤੇ। ਉਹਦੀਆਂ 2 ਵਜ੍ਹਾ ਨੇ। ਇੱਕ ਤਾਂ ਕਿ ਚਲੋ ਮੈਂ ਆਪਣੇ ਅੰਦਰ 'ਤੇ ਕੰਮ ਕਰਦਾ, ਮੈਂ ਬਾਹਰ 'ਤੇ ਨਹੀਂ ਕੰਮ ਕਰਦਾ, ਕਿਉਂਕਿ ਮੈਨੂੰ ਪਰਸਨਲੀ ਇੱਦਾਂ ਲੱਗਦਾ, ਆਈ ਡੋਂਟ ਨੋ ਬਾਕੀ ਵਿਊਅਰ ਕੀ ਸੋਚੂਗੇ, ਮੈਨੂੰ ਇੱਦਾਂ ਲੱਗਦਾ ਕਿ ਮੇਰੇ ਬਾਹਰ ਰਿਫਲੈਕਟ ਹੋ ਜਾਣਾ ਜਦੋਂ ਮੈਂ ਹੋ ਗਿਆ ਅੰਦਰੋਂ। ਠੀਕ ਆ। ਦੂਸਰੀ ਚੀਜ਼ ਇਹ ਲੱਗਦੀ ਆ ਕਿ ਜਿਹੜੇ ਯੰਗ ਏਜ 'ਚ ਬੱਚਿਆਂ ਨੂੰ ਫੋਰਸਫੁਲੀ ਦੁਨੀਆ ਤੋਂ ਦੂਰ ਕਰਤਾ ਜਾਂਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਇੱਕਦਮ ਤੋੜ ਕੇ ਦੂਰ ਕਰਤਾ ਜਾਂਦਾ, ਅਤੇ ਪਰ ਉਹਨਾਂ ਨੂੰ ਪ੍ਰੋਪਰ ਢੰਗ ਨਾਲ
ਐਕਸਪਲੇਨ ਨਹੀਂ ਕੀਤਾ ਜਾਂਦਾ। ਉਹਨਾਂ ਦੇ ਅੰਦਰ ਜਿਹੜੀ ਡਿਜ਼ਾਇਰ ਆ ਉਹ ਹਜੇ ਵੀ ਕਾਫੀ ਪ੍ਰਬਲ ਹੁੰਦੀ ਆ। ਉਹ ਫਿਰ ਕਈ ਵਾਰ 50 ਸਾਲ ਦੀ ਉਮਰ 'ਚ 40 ਸਾਲ ਦੀ ਉਮਰ 'ਚ ਜਦੋਂ ਉਹਨਾਂ ਨੂੰ ਕਿਤੇ ਮੌਕਾ ਮਿਲਦਾ ਉਹ ਮੈਨੀਫੈਸਟ ਕਰਨ ਦਾ, ਉਦੋਂ ਉਹ ਕਰ ਦਿੰਦੇ ਨੇ। ਹਾਲਾਂਕਿ ਜਿਹੜੇ ਸਾਡੇ ਵਰਗੇ ਨੇ ਜਿਹੜੇ ਪਹਿਲਾਂ ਨਹੀਂ ਉਸ ਰਾਹ 'ਤੇ ਤੁਰੇ ਹੁੰਦੇ, ਉਹਨਾਂ ਨੇ ਉਹ ਚੀਜ਼ਾਂ ਦੇਖ ਲਈਆਂ ਹੁੰਦੀਆਂ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਨਹੀਂ ਦਿਸ ਨਥਿੰਗ ਲਾਈਕ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਨਾਂ ਦੇ ਕੁਛ ਨਹੀਂ ਹੈਗਾ, ਠੀਕ ਆ ਕਰਕੇ ਦੇਖ ਲਿਆ ਵੀ ਯਾਰ ਇੱਧਰ ਨੂੰ ਤੁਰੀਏ ਹੋਰ ਪਾਸੇ ਨੂੰ। ਜਿਵੇਂ ਭਾਜੀ ਤੁਸੀਂ ਬਹੁਤ ਸੌਖੀ ਤਰੀਕੇ ਨਾਲ ਕਹਿ ਦਿੱਤਾ ਵੀ ਆਹ ਚੀਜ਼ਾਂ ਤੋਂ ਪਰੇ ਰੱਖਣਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਡਾ ਜਨਮ ਇਸ ਕਾਰਨ ਲਈ ਹੋਇਆ ਆ, ਹੈ ਨਾ। ਇਹ ਚੀਜ਼ਾਂ ਕਦੇ ਮਿਟਦੀਆਂ ਨਹੀਂ, ਇਹ ਕਨਵਰਟ ਹੋ ਸਕਦੀਆਂ ਆ, ਹੈ ਨਾ। ਤੁਸੀਂ ਹੁਣ ਅਸੀਂ ਕਾਮ ਕਹਿੰਦੇ ਹਾਂ, ਇਹ ਬਹੁਤ ਵੱਡੀ ਮਿਸਕਨਸੈਪਸ਼ਨ ਵੀ ਕਾਮ ਦਾ ਟ੍ਰਾਂਸਲੇਸ਼ਨ ਸੈਕਸ਼ੂਅਲ ਡਿਜ਼ਾਇਰਸ। ਕਾਮਨਾਵਾਂ ਸੇ ਸੈਕਸ਼ੂਅਲ ਨਹੀਂ ਹੁੰਦੀਆਂ। ਹਰੇਕ ਤਰ੍ਹਾਂ ਦੀ ਕਾਮਨਾਵਾਂ ਸਾਡੇ ਦਿਨ ਪਰ ਦਿਨ ਸਾਨੂੰ ਖਾਂਦੀਆਂ ਰਹਿੰਦੀਆਂ, ਸਾਰੇ ਤਰ੍ਹਾਂ ਦੀ ਲਸਟ ਕਿਸੇ ਵੀ ਤਰ੍ਹਾਂ, ਹੈ ਨਾ। ਇਹ ਚੀਜ਼ਾਂ ਹੈ ਨਾ ਜਿੰਨੀ ਸੌਖੀ ਅਸੀਂ ਕਹਿੰਦੇ ਹਾਂ ਨਾ ਵੀ ਛੁੱਟਣ ਵਾਲੀਆਂ ਆ, ਇਹ ਛੁੱਟਦੀਆਂ ਨਹੀਂ, ਹੈ ਨਾ। ਹੁਣ ਤੁਸੀਂ ਬੱਚਿਆਂ ਦੀ ਗੱਲ ਕੀਤੀ, ਕਾਮ ਨੂੰ ਮੈਨੂੰ ਲੱਗਦਾ ਮਿਸ ਇੰਟਰਪ੍ਰੇਟ ਕਰ ਦਿੰਦੇ ਆ ਕਿ ਸਿਰਫ ਸੈਕਸ਼ੂਅਲ ਇੰਟਰਕੋਰਸ ਬਸ, ਹੈ ਨਾ। ਉਹਦੇ ਤੋਂ ਮੈਨੂੰ ਲੱਗਦਾ ਉਹ ਐਕਚੁਅਲ 'ਚ ਸੱਚੀ ਗੱਲ ਆ। ਤੁਸੀਂ ਬਹੁਤ ਵਧੀਆ ਪੁਆਇੰਟ ਇਹ ਦਿੱਤਾ। ਕਾਮ ਨੂੰ ਕਾਮਨਾਵਾਂ ਦੇ ਨਾਲ ਨਹੀਂ ਜੋੜਦੇ ਹੈਗੇ। ਜਿਹੜਾ ਕਾਮਨਾ ਹੀ ਆ ਤੁਹਾਡੀਆਂ ਕਿਸੇ ਵੀ ਤਰ੍ਹਾਂ ਇੱਛਾਵਾਂ ਸਾਰੀਆਂ ਉਹ ਕਾਮ ਹੀ ਆ ਉਹ। ਹੁਣ ਜੇ ਤੁਸੀਂ ਇੱਕ ਅੰਮ੍ਰਿਤਧਾਰੀ ਹੁਣ 13 ਸਾਲ ਦੇ, ਹੁਣ ਤੁਸੀਂ ਇੱਕ 7 ਸਾਲ ਦੇ ਮੁੰਡੇ ਨੂੰ ਦੇਖ ਲਓ। ਮੈਂ ਆਪਣੇ ਮੁੰਡਿਆਂ ਦੀ ਗੱਲ ਕਰਦੀ ਹਾਂ, ਅਸੀਂ ਕੋਈ ਅੰਮ੍ਰਿਤ ਛਕਾਉਣ ਦੀ ਗੱਲ ਨਹੀਂ ਕਰਦੇ ਘਰ। ਇਹਨਾਂ ਦਾ ਪਰਸਨਲ ਡਿਸੀਜ਼ਨ ਆ ਜੇ ਛਕਣਾ ਨਹੀਂ। ਸਾਡਾ ਇੰਨਾ ਕੁ ਫਰਜ਼ ਆ ਵੀ ਤੇਰੇ ਵਿੱਚ ਇਹ ਚੀਜ਼ਾਂ ਆ, 5 ਵਿਕਾਰ ਨੇ, ਭਰਮ ਨੇ, ਤੁਹਾਡੇ ਵਿੱਚ ਬਹੁਤ ਗੁਣ ਵੀ ਹੈਗੇ ਨੇ, ਸੱਤ, ਸਬਰ, ਸੰਤੋਖ, ਸੱਚਾਈ, ਸਬਰ, ਇਹ ਚੀਜ਼ਾਂ ਹੈ ਨਾ। ਇਹਨਾਂ ਦੀਆਂ ਲੜਾਈਆਂ ਤੇਰੇ ਦਿਨ ਪਰ ਦਿਨ ਝਗੜਾ ਪੈਂਦੇ ਰਹਿੰਦੇ ਆ। ਇਹ ਹਰੇਕ ਇਨਸਾਨ ਦੀਆਂ ਲੜਾਈਆਂ ਆ। ਇਹ ਪੜ੍ਹਾਈ ਨਹੀਂ ਅਸੀਂ ਦਿੰਦੇ ਆਪਣੇ ਬੱਚਿਆਂ ਨੂੰ ਵੀ ਤੇਰੇ ਵਿੱਚ ਚੰਗਿਆਈਆਂ ਵੀ ਆ, ਬੁਰਾਈਆਂ ਵੀ ਆ, ਤੇ ਤੇਰੇ ਅੰਦਰ ਦੀ ਲੜਾਈ ਸ਼ੁਰੂ ਇਹ ਹੁੰਦੀਆਂ ਆ। ਕਹਿੰਦੇ ਨੇ ਖਾਲਸਾ ਸੋ ਜੋ ਕਰੇ ਨਿਤ ਜੰਗ, ਹੈ ਨਾ। There you go, ਨਿਤ ਜੰਗ, ਇਹ ਵਾਲੀ ਜੰਗ ਹੈ ਜਿਹੜੀ ਨਿਤ ਕਰਨੀ। ਜਿਹੜੀ ਅੱਜ ਉਹ ਇੱਥੇ ਡਰੈਸ ਅਪ ਨਿਹੰਗ ਬਣੇ ਪਏ ਆ, ਇਹ ਬਸ ਸਾਰਾ ਉਹ ਵਾਲਾ ਕੀ ਕੇਸ ਹੈ ਜਿਹੜਾ ਮੁੰਡਾ ਹੁਣੇ ਰੀਸੈਂਟਲੀ ਉਹ ਰੇਪ ਕੇਸ 'ਚ ਕੁੜੀ ਦਾ ਕੀਤਾ, ਵਾਈਟ ਗਰਲ ਦਾ ਉਹਨੇ। ਉਹ ਜਿਹੜਾ ਹਮੇ ਦੱਸਦੀ ਸੀ ਸਾਊਥਹੈਂਪਟਨ ਦਾ, ਕੀ ਨਾਮ ਕੀ ਸੀ ਉਹਦਾ ਮੁੰਡੇ ਦਾ? ਉਹ ਮੈਂ ਹੁਣ ਦਮਾਲਾ ਬੰਨਿਆ ਹੋਇਆ ਸੀ, ਚੋਲਾ ਪਾਉਂਦਾ ਸੀ ਮੁੰਡਾ ਉਹ। ਆਲ ਆਫ ਅ ਸਡਨ ਥਰਡੀਬੈਂਸ ਦਾ ਕੇਸ, ਹਾਂਜੀ ਯੰਗ ਮੁੰਡਾ ਸੀ, ਹਾਂਜੀ। ਸੋ ਉਹਦਾ ਕੇਸ ਸੀ ਵੀ ਜਿਹਨੇ ਵੀਡੀਓ ਬਣਾਈ ਸੀ ਕੁੜੀ ਦੀ, ਹਾਂਜੀ। ਫਿਰ ਇਹ ਵੂਵਰਹੈਂਪਟਨ ਦਾ ਕੇਸ ਆ। ਇਹ ਹੁਣ ਪੂਰੀ ਜਾਣਕਾਰੀ ਹੈ ਨਹੀਂ, ਪਰ ਜੋ ਮੀਡੀਆ ਵਿੱਚ ਆਇਆ ਆ ਵੀ ਇਹਨੇ ਇੱਕ ਕੁੜੀ ਜਿਹਦਾ ਆਪਰੇਸ਼ਨ ਹੋਇਆ ਸੀ, ਉਹਦਾ ਐਂਡੋਮੀਟਰੀਓਸਿਸ ਸੀ ਬੀਬੀ ਦਾ, ਮੈਨੂੰ ਲੱਗਦਾ ਨਾ ਕੋਈ ਬਿਮਾਰੀ ਹੋਣੀ ਸੀ ਉਹਦੀ, ਅਤੇ ਉਹਦਾ ਫਿਰ ਆਪਰੇਸ਼ਨ ਹੋਇਆ ਸੀ। ਅਤੇ ਉਹਨੇ ਪੇਨ ਵਾਲੀ ਗੋਲੀਆਂ, ਮੋਰਫੀਨ ਹੁੰਦੀ ਹੈ ਨਾ, ਉਹ ਜਿਹਦਾ ਬੰਦੇ ਨੂੰ ਅੱਧੇ ਕੋਮਾ 'ਚ ਪਾ ਦਿੰਦੀ ਹੈ, ਵੈਰੀ ਸਟਰੋਂਗ, ਹੈ ਨਾ। ਸੁੱਤੀ ਪਏ ਤੇ ਇਹਨੇ ਉਹ ਕੁੜੀ ਦਾ ਰੇਪ ਕੀਤਾ, ਆਪਣੇ ਫੋਨ 'ਤੇ ਫਿਲਮ ਕੀਤਾ, ਅਤੇ ਕੁੜੀ ਨੂੰ ਬਾਅਦ 'ਚ ਦਿਖਾਇਆ ਵੀ ਲੁੱਕ ਮੈਂ ਤੇਰੇ ਨਾਲ ਆਹ ਕੀਤਾ, ਇੰਨਾ ਸ਼ਰੇਆਮ। ਉਹ ਹੌਸਪੀਟਲ 'ਚ ਉਹ ਹੁਣ ਸਾਨੂੰ ਪਤਾ ਨਹੀਂ ਭਾਜੀ, ਜਿੰਨਾ ਕੁ ਸਾਨੂੰ ਮੀਡੀਆ 'ਚ ਪਤਾ ਆ, ਹੈ ਨਾ, ਉਹ ਅਸੀਂ ਉਹੀ ਰਿਪੋਰਟ ਕਰ ਸਕਦੇ ਹਾਂ। ਪਰ ਉਸ ਤੋਂ ਬਾਅਦ ਕਿੱਦਾਂ ਹੋਇਆ ਸੀ, ਪਰ ਪੁਲਿਸ ਕੇਸ ਚਲਾਈ ਗਈ, ਇਹਨੇ ਪਲੀਡ ਕੀਤਾ ਨੋਟ ਗਿਲਟੀ। ਐਵੀਡੈਂਸ ਇਹ ਡੰਗਰ ਨੇ ਆਪਣੇ ਫੋਨ 'ਤੇ ਆਪ ਰਿਕਾਰਡ ਕੀਤਾ, ਉਹ ਫੋਨ ਫਿਰ ਗਿਆ ਐਵੀਡੈਂਸ ਲਈ। ਹੁਣ ਜਿਹੜੇ ਬੰਦੇ ਨੇ ਆਪਣੇ ਫੋਨ 'ਤੇ ਰਿਕਾਰਡ ਕੀਤਾ, ਫਿਰ ਜਾ ਕੇ ਕੋਰਟ ਵਿੱਚ ਕਹਿੰਦਾ ਮੈਂ ਤਾਂ ਗਿਲਟੀ ਨਹੀਂ। ਇਹ ਹੁਣ ਤੈਨੂੰ ਉਹਦਾ ਹਾਲ ਅੰਦਰ ਦਾ ਹਾਲ ਆ ਵੀ ਮੈਂ ਤਾਂ ਪੁਲਿਸ ਤੋਂ ਵੀ ਉੱਠਾ ਆ। ਇਹ ਹੈ ਨਾ ਤੇਰਾ ਜਾਂ ਗੋਡ ਕੰਪਲੈਕਸ ਅਸੀਂ ਇਹਨੂੰ ਕਹਿ ਦਿੰਦੇ ਆ ਨਾ, ਵੀ ਤੁਸੀਂ ਹੁਣ ਇਹ ਚੋਲਾ ਪਾ ਲਿਆ, ਬਾਣਾ ਪਾ ਲਿਆ। ਇਹ ਵੀ ਬਾਣੇ ਝੋਲੇ ਵਾਲਿਆਂ ਵਿੱਚੋਂ ਸੀ। ਦੈਟਸ ਸੋ ਸੀਰੀਅਸ, ਲਾਈਕ ਇੱਦਾਂ ਦੀ ਨੂੰ ਤਾਂ ਸਗੋਂ ਜ਼ਿਆਦਾ ਸੀਰੀਅਸਲੀ ਲੈਣਾ ਚਾਹੀਦਾ। ਇਹਨਾਂ ਦਾ ਜ਼ਿਆਦਾ ਬਖੰਡ ਆ ਮੈਂ ਦੇਖਿਆ, ਸਾਰਿਆਂ ਦੇ ਨਹੀਂ। ਲੁੱਕ ਸਾਰੇ ਜਥੇਬੰਦੀ ਵਿੱਚ ਸਾਰੇ ਮਾਰੇ ਨਹੀਂ, ਇਹ ਵੀ ਮੈਂ ਡਿਸਕਲੇਮਰ ਦੇਣਾ ਚਾਹੁੰਦੀ ਹਾਂ ਨਾ ਵੀ ਸਾਰੇ ਵਿੱਚ ਸਾਰੇ ਨਹੀਂ ਮਾਰੇ। ਪਰ ਜਦੋਂ ਨਾ ਤੁਸੀਂ ਆਪਣਾ ਜਿਹੜੀ ਉਹ ਅਗੇਨ ਹੈ ਨਾ, ਮੈਂ ਉਹ ਗੱਲ 'ਤੇ ਜਿਹੜਾ ਤੁਸੀਂ ਬੀਜ ਬੀਜਿਆ ਨਾ, ਅਗਿਆਨਤਾ ਦਾ ਬੀਜ, ਜੋ ਸਾਡੇ ਸਾਰੇ ਇੱਥੇ ਵੈਸਟਰਨ ਸਿੱਖ ਵਿੱਚ ਨਾ, ਪੰਜਾਬ ਦਾ ਤਾਂ ਹੁਣ ਸਾਨੂੰ ਪਤਾ ਨਹੀਂ, ਪਰ ਵੈਸਟਰਨ ਅਸੀਂ ਤਾਂ ਸਿੱਖੀ ਪੜ੍ਹਾਈ ਨਹੀਂ ਵੀ ਅਸਲੀ ਕੀ ਆ। ਅਸੀਂ ਪਹਿਲਾਂ ਡਰ ਪਾ ਦਿੱਤਾ ਅੰਮ੍ਰਿਤ ਦਾ, ਅੰਮ੍ਰਿਤ ਨਾ ਛਕੋ, ਅੰਮ੍ਰਿਤ ਛਕੋ। ਜੇ ਤੁਸੀਂ ਅੰਮ੍ਰਿਤ ਨਹੀਂ ਛਕਿਆ, ਹੁਣ ਜਿਹੜੀ ਗੁਰਬਾਣੀ ਅੰਮ੍ਰਿਤ ਕਹਿੰਦੀ ਆ, ਨਾਨਕ ਅੰਮ੍ਰਿਤ ਏਕ ਹੈ ਦੂਸਰਾ ਅੰਮ੍ਰਿਤ ਨਾਏ, ਭੌਲ ਛਕੀ ਜਾਈ ਜਾਂਦੀ ਆ, ਖੰਡੇ ਦੀ ਭੌਲ। ਖੰਡੇ ਦੀ ਭੌਲ ਅਤੇ ਅੰਮ੍ਰਿਤ ਵਿੱਚ ਬਹੁਤ ਜ਼ਿਆਦਾ ਫਰਕ ਆ। ਇਹ ਤਾਂ ਦੋ ਕੰਪਲੀਟਲੀ ਡਿਫਰੈਂਟ ਕੌਨਸੈਪਟਸ ਆ। ਇੱਕ ਫੌਜ ਵਿੱਚ ਦਾਖਲ ਕਰਨ ਲਈ ਆ, ਜਿਹਨੇ ਸਿੱਖ ਪਹਿਚਾਣ ਲਿਆ, ਜਿਹਨੇ ਆਪਣਾ ਅੰਦਰ ਦਾ ਅੰਮ੍ਰਿਤ ਛਕ ਲਿਆ ਆਪਣੇ ਮੂਲ ਤੋਂ, ਉਹ ਇੱਕ ਚੀਜ਼ ਹੁੰਦੀ ਹੈ। ਸਟੇਜ 1 ਕ੍ਰਾਸ ਕਰ ਲਈ ਆ, ਹੁਣ ਨੈਕਸਟ ਸਟੇਜ ਆਪਣੇ ਆਪ ਲਈ ਜਾਣ ਨਾਲ। ਅਸੀਂ ਗੱਲ ਪਹਿਲਾਂ ਵੀ ਕਰਦੇ ਸੀ ਭਾਜੀ ਨਾ, ਇੱਕ ਹੁੰਦਾ ਸਿੱਖ, ਇੱਕ ਹੁੰਦਾ ਸਿੱਖ ਦਾ ਮੋਡ, ਉਹਦੇ ਵਿੱਚ ਭਰਮ ਦੀ ਲਕੀਰ ਮਿਟਾਉਣੀ ਆ। ਜੇ ਤੁਸੀਂ ਸਿੱਖੀ ਸਿੰਪਲੀ
ਡਿਫਾਈਨ ਕਰਨੀ ਆ, ਇੱਦਾਂ ਅਸੀਂ ਸਮਝਦੇ ਹਾਂ, ਇਹ ਸਾਡੀ ਸਮਝ ਆ ਵੀ ਇੱਕ ਮੈਂ ਆ, ਇੱਕ ਮੇਰਾ ਮੂਲ ਆ, ਇੱਕ ਸਾਡੇ ਵਿੱਚ ਭਰਮ ਪੈਦਾ ਹੋਇਆ ਆ। ਸਿੱਖ ਦਾ ਬਸ ਇੱਕ ਕੰਮ ਆ, ਉਹ ਭਰਮ ਮਿਟਾਉਣਾ। ਕੂੜ ਦੀ ਜਿਹੜੀ ਕੰਧ ਆ, ਉਹ ਕੂੜ ਦੀ ਕੰਧ, ਕਬੀਰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ। ਆ ਤਾਂ ਇਹਦੀ ਤਾਂ ਗੱਲ ਕਰਨ ਦੀ ਤਾਂ ਦੌੜ ਇੱਕ ਇਹਦੇ ਵਿੱਚ ਆ। ਹੁਣ ਮੈਂ ਆਪਣੀ ਗੱਲ ਕਰਦੀ ਹਾਂ, ਇਹ ਇਸ ਚੀਜ਼ ਲਈ ਅਸੀਂ ਸਿੱਖੀ ਕਮਾਉਣ ਆਏ ਹਾਂ, ਇਸ ਚੀਜ਼ ਦਾ ਵੀ ਮੇਰੇ ਵਿੱਚ ਅੱਜ ਕਿੰਨਾ ਕੂੜ ਆ, ਕਿੰਨਾ ਭਰਮ ਆ। ਅਸੀਂ ਇਹ ਹੁਣ ਜਿਹੜੀ ਲੋਕ ਕੀ ਕਹਿਣਗੇ ਪੰਜਾਬੀਅਤ ਆ ਨਾ, ਇਹ ਹੁਣ ਸਿੱਖੀ ਬਣ ਗਈ ਵੀ ਹੁਣ ਅਸੀਂ ਬਸ ਬਾਹਰ ਲੱਭ ਜਿੰਨਾ ਸੋਹਣਾ ਦੇਖੀਏ। ਹੁਣ ਅਸੀਂ ਇੱਕ ਟਰੈਂਡ ਵੀ ਦੇਖਿਆ ਆ, ਹੁਣ ਜਿਹੜੇ ਹੁਣ ਕਈ ਬਲਾਤਕਾਰੀਆਂ ਦਾ ਕੇਸ, ਜੇਲ੍ਹ ਵੀ ਹੋ ਗਿਆ, ਬਾਹਰ ਆ ਗਿਆ, ਦਸਤਾਰ ਬੰਨ੍ਹ ਲਈ, ਅੰਮ੍ਰਿਤ ਛਕ ਲਿਆ, ਗੁਰਦੁਆਰਿਆਂ ਵਿੱਚ ਸੇਵਾ ਕਰਨ ਲੱਗੇ। ਕਿਉਂ? ਗੁਰਦੁਆਰਿਆਂ ਵਿੱਚ ਕੋਈ ਸੇਫ ਗਾਰਡਿੰਗ ਹੈ ਨਹੀਂ, ਬੱਚੇ ਫ੍ਰੀ ਆਉਂਦੇ ਆ, ਮਾਪੇ ਕਲਾਸਾਂ ਨੂੰ ਛੱਡਦੇ ਆ, ਲੰਗਰ ਹਾਲ ਵਿੱਚ ਛੱਡਦੇ ਆ, ਕੈਂਪਾਂ ਲਵਾਉਂਦੇ ਆ, ਉੱਥੇ ਉਹ ਥੋੜ੍ਹਾ ਉਹਨਾਂ ਨੂੰ ਉਹ ਮਿਲ ਜਾਂਦੀ ਨਾ, ਵੈਲੀਡੇਸ਼ਨ ਮਿਲ ਜਾਂਦੀ ਆ, ਸਪਲਾਈ ਵੀ ਮਿਲ ਜਾਂਦਾ ਭਾਜੀ, ਸਪਲਾਈ ਵੀ ਮਿਲਦਾ ਆ। ਜੇਲ੍ਹ ਵਿੱਚ ਕੋਈ ਰਿਫੋਰਮ ਨਹੀਂ ਬੰਦਾ ਹੁੰਦਾ, ਬਸ ਸੋਸਾਇਟੀ ਵਿੱਚੋਂ ਕੱਢ ਲੈਂਦੇ ਆ ਆਦਤਾਂ, ਹੈ ਨਾ। ਜੇ ਬੰਦਾ ਦਾ ਆਪ ਕੋਈ ਕੌਨਸ਼ੀਅਸ ਡਿਸੀਜ਼ਨ, ਜੇ ਤੁਸੀਂ ਹੁਣ ਇਹ ਰੇਪਿਸਟ ਦਾ ਕੰਮ ਕਰ ਲਓ, ਹੈ ਨਾ, ਤੁਸੀਂ ਆਪਣੇ ਮਨ ਵਿੱਚ ਪਹਿਲਾਂ ਡਿਸੀਜ਼ਨ ਬਣਾਇਆ ਆ ਵੀ ਇਹ ਚੀਜ਼ ਮੇਰੀ ਆ ਅਤੇ ਮੈਂ ਇਹ 'ਤੇ ਕਬਜ਼ਾ ਪਾਉਣਾ ਆ, ਇਹ ਮੰਨੇ ਨਾ ਮੰਨੇ ਮੈਂ ਕਰਨਾ ਹੀ ਕਰਨਾ ਆ। ਇਹ ਦਿਮਾਗ ਦੀ ਪਹਿਲਾਂ ਬਿਮਾਰੀ ਆ, ਸਰੀਰ ਬਾਅਦ 'ਚ ਆਉਂਦਾ ਆ। ਇਹ ਕੋਈ ਜੇਲ੍ਹ ਜੂਲ ਨਹੀਂ ਫਿਕਸ ਕਰਦੀ ਇਹੋ ਜਿਹੇ ਬੰਦੇ ਨੂੰ। ਬੰਦੇ ਨੂੰ ਆਪ ਹੋਣਾ ਚਾਹੀਦਾ ਆ ਵੀ ਮੈਂ ਇੰਨਾ ਗੰਦਾ ਆ, ਮੈਨੂੰ ਜੇਲ੍ਹ ਹੋਈ ਆ, ਮੇਰੀ ਨਿਊਜ਼ਪੇਪਰ ਵਿੱਚ ਆਰਟੀਕਲ ਆਈ ਆ, ਮੇਰੀ ਹੁਣ ਇਹ ਹੁਣ ਪੈਰੀ ਬੇਨਸ ਦੀ ਕੇਸ ਆ, ਸਾਡੇ ਪੇਜ 'ਤੇ 250 ਲੱਖ ਵਿਊਜ਼ ਹੋਇਆ, ਇਹ ਮੁੰਡਾ ਹੋ ਗਿਆ ਫੇਮਸ। ਹੁਣ 9 ਸਾਲ ਵਿੱਚ ਜਦੋਂ ਇਹ ਨਿਕਲੂਗਾ, ਸਾਡੀ ਕਮਿਊਨਿਟੀ ਇੱਦਾਂ ਦੀ ਆ, ਹੁਣ ਇਹ ਮੈਂ ਹਾਈਪੋਥੈਟਿਕਲੀ ਗੱਲ ਕਰਦੀ ਹਾਂ, ਮੁੰਡੇ ਦਾ ਤਾਂ ਵਿਆਹ ਬਹੁਤ ਆਸਾਨੀ ਨਾਲ ਹੋ ਜਾਣਾ ਆ। ਮੁੰਡੇ ਆਪਣੇ ਲਾਈਫ ਵਿੱਚ ਜਿੰਨਾ ਸ਼ਰਮ ਇੱਕ ਔਰਤ ਨੂੰ ਹਰੇਕ ਕਦਮ ਸੋਚ ਕੇ ਮੈਨੂੰ ਇੱਥੋਂ ਸ਼ਰਮ ਆਊਗੀ, ਮੈਨੂੰ ਇੱਥੋਂ ਸ਼ਰਮ ਆਊਗੀ, ਇੱਥੋਂ ਸ਼ਰਮ ਆਊਗੀ। ਸਾਡੇ ਤਾਂ ਬਲਾਤਕਾਰੀਆਂ ਮੁੰਡਿਆਂ ਵਿੱਚ ਕੋਈ ਸ਼ਰਮ ਨਹੀਂ ਹਾਲੇ ਤੱਕ, ਉਹ ਬਾਹਰ ਆ ਕੇ ਫੇਰ ਕੰਮ ਕਰਦੇ ਆ। ਇਹ ਅਸੀਂ ਦੇਖਿਆ ਆ ਸਾਡੀ ਸਰਵਿਸ ਵਿੱਚ। ਫਿਰ ਜਦੋਂ ਫਿਰ ਔਰਤ ਨਾ ਐਕਸਟ੍ਰੀਮ ਪਾਸੇ ਚੱਲ ਜਾਂਦੀ ਆ, ਇਹ ਹੁਣ ਤੁਸੀਂ ਸੋਸ਼ਲ ਇਨਫਲੂਐਂਸਰ ਦਾ ਟਰੈਂਡ ਦੇਖੋ, ਕੱਪੜੇ ਜੇ ਉਹ ਹੁਣ ਕਹਿੰਦੇ ਜੇ ਹੁਣ ਅਸੀਂ ਸ਼ਰਮ, ਜੇ ਤੁਸੀਂ ਸਾਨੂੰ ਸ਼ਰਮੀ ਮੰਨਣਾ, ਮੈਂ ਆਪਣੀ ਟਰਮਸ 'ਤੇ ਸ਼ਰਮ ਬਣੂਗੀ। I will handle shame in my own way. Do you think ਇਹੀ ਇੱਕ ਵਜ੍ਹਾ, ਇੱਕ ਤਾਂ ਕਿ ਮੁੰਡੇ ਕਿੱਦਾਂ ਹੈਂਡਲ ਕਰਦੇ ਨੇ ਵੂਮੈਨ ਨੂੰ, ਫੈਮਲੀਜ਼ ਕਿੱਦਾਂ ਹੈਂਡਲ ਕਰਦੀਆਂ ਨੇ, ਜਿਹੜੇ ਘਰਾਂ 'ਚ, ਜਿਹੜੇ ਤੁਸੀਂ ਆਪਾਂ ਪਹਿਲਾਂ ਡਿਸਕਸ਼ਨ ਕਰਦੇ ਸੀ, ਘਰਾਂ ਦੇ ਵਿੱਚ ਕੁੜੀਆਂ ਦੇ ਨਾਲ ਬ੍ਰੋਕਨ ਫੈਮਲੀਜ਼ ਜਿਹੜੀਆਂ ਹੁੰਦੀਆਂ ਨੇ, ਜਿੱਥੇ ਕੁੜੀਆਂ ਨੂੰ ਪਿਆਰ ਨਹੀਂ ਮਿਲਦਾ, ਜਿੱਦਾਂ ਤੁਸੀਂ ਉਹ ਜੋੜੀਆਂ ਭੈਣਾਂ ਦਾ ਦੱਸਿਆ ਕਿ ਉਹਨਾਂ ਨੂੰ ਬਰਡਨ ਸਮਝਿਆ ਗਿਆ। ਸੋ ਜਦੋਂ ਉਹ ਬਾਹਰ ਜਾਂਦੀਆਂ ਨੇ ਸੁਸਾਇਟੀ ਦੇ ਵਿੱਚ, ਕੋਈ ਵੀ ਥੋੜ੍ਹੀ ਬਹੁਤੀ ਉਹਨਾਂ ਦੀ ਕੇਅਰ ਕਰਦਾ, ਥੋੜ੍ਹੀ ਜਿਹੀ ਉਹਨਾਂ ਨੂੰ ਪ੍ਰੈਫਰੈਂਸ ਦਿੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਗਿਫਟ ਲਿਆ ਕੇ ਦਿੰਦਾ, ਕੋਈ ਉਹ ਪ੍ਰੇਜ਼ ਹੀ ਕਰ ਦਿੰਦਾ ਥੋੜ੍ਹੀ ਜਿਹੀ। ਡੂ ਯੂ ਥਿੰਕ ਇਸ ਕਰਕੇ ਉਹ ਬੜੀ ਛੇਤੀ ਵਿਕਟਮ ਬਣ ਜਾਂਦੀਆਂ ਨੇ, ਵਿਕਟਮਾਈਜ਼ ਨੇ? ਜਿੰਨੇ ਗਰੂਮਿੰਗ ਕੇਸਿਸ ਨੇ, ਜਿੰਨੇ ਵੀ ਗਰੂਮਿੰਗ ਕੇਸਿਸ ਨੇ, ਸਾਰਿਆਂ ਕੇਸਿਸ ਦੇ ਵਿੱਚ ਜਿਹੜੀ ਇੱਕ ਚੀਜ਼ ਮੈਂ ਕਾਮਨ ਦੇਖੀ ਆ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਮੈਂ ਦੇਖ ਰਿਹਾ, ਉਹ ਕੁੜੀਆਂ ਪਹਿਲਾਂ ਘਰ 'ਚੋਂ ਉਹਨਾਂ ਦੇ ਨਾਲ ਕੋਈ ਨਾ ਕੋਈ ਗਲਤ ਹੋਇਆ ਹੁੰਦਾ, ਫਿਜ਼ੀਕਲ, ਮੈਂਟਲ, ਜਾਂ ਉਹਨਾਂ ਨੂੰ ਜਿਹੜਾ ਆਹੀ ਜਿਹੜੀ ਉਹਨਾਂ ਦੀ ਬਰਡਨ ਸਮਝਿਆ ਹੁੰਦਾ, ਅਤੇ ਬਾਹਰ ਜਾਂਦੀਆਂ ਨੇ, ਉਹ ਮੁੰਡਾ ਮੁਸਲਮਾਨ ਹੈ ਜਾਂ ਪਾਕਿਸਤਾਨੀ ਹੈ ਜਾਂ ਕੋਈ ਹੋਰ ਵੀ ਹੈ, ਉਹਦੇ ਤੋਂ ਉਹਨੂੰ ਉਹ ਚੀਜ਼ ਮਿਲ ਜਾਂਦੀ ਕੁੜੀ ਨੂੰ ਜਿਹੜੀ ਉਹਨੂੰ ਘਰ 'ਚ ਨਹੀਂ ਮਿਲੀ ਹੁੰਦੀ। ਬਿਲਕੁਲ। ਐਂਡ ਦੈਨ ਉਹ ਟਰੈਕ 'ਤੇ ਚੜ੍ਹ ਜਾਂਦੀ ਹੈ। ਡੂ ਯੂ ਥਿੰਕ ਦੈਟ ਇਜ਼ ਦ ਵਨ ਰੀਜ਼ਨ? I think it's one of the main reasons. I think ਖਾਸ ਕਰ ਇਹੀ ਆ। ਲੋਕ ਹਰੇਕ ਇਨਸਾਨ, ਅਸੀਂ ਮੁੰਡੇ ਕੁੜੀਆਂ ਦਾ ਗੱਲ ਛੱਡੀਏ, ਹਰੇਕ ਇਨਸਾਨ ਦਾ ਹੈ ਨਾ ਇੱਕ ਲਾਈਫ, ਇੱਕ ਜਿੱਦਾਂ ਹੈ ਨਾ ਉਹਨੂੰ ਐਕਸਪੈਕਟੇਸ਼ਨ ਹੁੰਦੀ ਵੀ ਪਿਆਰ ਮਿਲੇ। ਪਿਆਰ ਪਹਿਲਾਂ ਹੀ ਮਾਂ ਪਿਓ ਤੋਂ ਮਿਲਣਾ ਆ। ਜੇ ਅਸੀਂ ਕੰਡੀਸ਼ਨਲ ਪਿਆਰ ਦਿੰਦੇ ਆ ਵੀ ਇਹ ਸ਼ਰਤਾਂ ਪੂਰੀ ਕਰੋ ਫਿਰ ਤੈਨੂੰ ਪਿਆਰ ਮਿਲੂਗਾ, ਇਹ ਫਿਰ ਬਸ ਔਰਤ ਹੀ ਇਹੀ ਸਿੱਖਦੀ ਹੈ ਵੀ ਮੈਂ ਕੁਛ ਕਰਾਂ ਅਤੇ ਮੈਨੂੰ ਪਿਆਰ ਮਿਲੂਗਾ, ਮੈਂ ਬਾਹਰ ਨਾ ਜਾਵਾਂ ਮੈਨੂੰ ਪਿਆਰ ਮਿਲੂਗਾ। ਫਿਰ ਗਰੂਮਰ ਕਹੂਗਾ ਤੂੰ ਇੱਦਾਂ ਮੇਰੇ ਲਈ ਕਰ, ਤੈਨੂੰ ਕੁਛ ਮਿਲੂਗਾ। ਉਹ ਟ੍ਰੇਨਿੰਗ ਤਾਂ ਘਰ ਤੋਂ ਮਿਲੀ ਆ। ਇਹ ਤਾਂ ਨਾ ਸਾਡੀ ਇੱਥੇ UK ਵਿੱਚ ਇੱਕ ਬਹੁਤ ਹੈ ਨਾ ਜਿੱਦਾਂ ਅਜੀਬ ਸੀ ਗੱਲ ਆ। ਹੁਣ ਇੱਥੇ ਕੇਸ ਆਇਆ, ਹਾਂਸਲੋ ਵਿੱਚ ਵੀ ਹੋਇਆ ਆ, ਬੰਦਿਆਂ ਦਾ ਕਿੰਨਾ ਘੇਰਾ ਆ, ਸਾਡੀ ਕੁੜੀ ਵਾਪਸ ਕਰੋ, ਸਾਡੀ ਕੁੜੀ ਨਾਲ ਇੱਦਾਂ ਹੋਇਆ। ਨਹੀਂ ਸਹੀ ਆ, ਇੱਦਾਂ ਨਹੀਂ ਕਹਿੰਦੀ, ਪਰ ਹੁਣ ਜਿਹੜੀਆਂ 6 ਮਰੀਆਂ ਮੈਂ ਪਹਿਲਾਂ ਗੱਲ ਕੀਤਾ ਸੀ ਲੋਕਡਾਊਨ ਵਿੱਚ, ਉਦੋਂ ਤੁਸੀਂ ਕਿੱਥੇ ਆ? ਉਹਨਾਂ ਦੇ ਘਰ ਕਿਉਂ ਨਹੀਂ ਗਏ? ਜਦੋਂ ਹੁਣ ਇੱਥੇ ਕੋਈ ਚਾਚਾ ਆਪਣੀ ਕੁੜੀ ਨਾਲ ਬਲਤ ਕੇ ਤੁਹਾਡੇ, ਮੈਂ ਹਾਲੇ ਇਹਦੀ ਕਮਿਊਨਿਟੀ ਨਹੀਂ, ਹਰੇਕ ਜਦੋਂ ਤੁਸੀਂ ਕਿਹਾ ਤੂੰ ਆਪ ਜਾਣਦਾ ਭਾਜੀ ਕੁੜੀਆਂ ਨਾਲ ਜੋ ਹੋਇਆ ਆ, ਮੁੰਡਿਆਂ ਨਾਲ ਮੈਂ ਵੀ ਜਾਣਦੀ ਹਾਂ। ਜਿੰਨੇ ਸਾਡੇ ਅੱਜ ਲਿਸਨਰ ਸੁਣਦੇ ਹੋਗੇ ਸਾਰਿਆਂ ਨੂੰ ਐਟਲੀਸਟ ਇੱਕ ਐਗਜ਼ਾਮਪਲ ਹੈਗਾ ਜਿੱਥੇ ਰੇਪ, ਸੈਕਸ਼ੂਅਲ ਅਸੌਲਟ, ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਪਰ ਕਦੇ ਮੂੰਹ ਨਹੀਂ ਖੋਲ੍ਹਿਆ।
ਹੁਣ ਉਹ ਜਿਹੜੇ ਹੁਣ ਬਲਾਤਕਾਰੀ ਨੇ ਹੁਣ ਗੁਰਦੁਆਰਿਆਂ 'ਚ ਬੈਠੇ ਆ, ਕਾਉਂਸਲਰ ਬਣੇ ਆ, ਗੁਰਦੁਆਰੇ ਦੇ ਪ੍ਰਧਾਨ ਬੈਠੇ ਆ, ਉਹਨਾਂ ਨੂੰ ਤਾਂ ਇੰਨਾ ਹੁਣ ਕੌਨਫੀਡੈਂਸ ਮਿਲਿਆ ਆ ਵੀ ਸਾਨੂੰ ਤਾਂ ਖੁੱਲ੍ਹੀ ਆਜ਼ਾਦੀ ਆ, ਅਸੀਂ ਕਰਕੇ ਐਸੀ ਕਮਿਊਨਿਟੀ ਨੇ ਉਹਨਾਂ ਕਰਕੇ ਅਸੀਂ ਸ਼ਰਮ ਕੁੜੀ ਵਿੱਚ ਪਾ ਦਿੱਤੀ, ਕੁੜੀ ਨੂੰ ਸਪੋਰਟ ਚਾਹੀਦੀ ਸੀ। ਹੁਣ ਮੁੰਡਿਆਂ ਦੀ ਵੀ ਲਾਗੂ ਗੱਲ ਆ, ਜੇ ਮੁੰਡਾ ਗਿਆ ਵੇ ਹੁਣ ਨਿਰਵੈਰ ਖਾਲਸੇ ਜਥੇ ਦਾ ਸਾਰਾ ਵੱਡਾ ਇੱਥੇ ਸਕੈਂਡਲ ਚੱਲਿਆ ਹੈ ਨਾ, ਉਹ ਹੁਣ ਸਾਰੀ ਐਲੀਗੇਸ਼ਨਸ ਆ, ਹੁਣ ਅਸੀਂ ਇੱਦਾਂ ਨਹੀਂ ਵੀ ਕਹਿ ਸਕਦੇ ਪ੍ਰੂਫ ਆ, ਪਰ ਜਿੱਥੇ ਤੱਕ ਅਸੀਂ ਉਹ ਮੁੰਡਿਆਂ ਨਾਲ ਗੱਲ ਕੀਤੀ ਜਿਹਦੇ ਨਾਲ ਉਹ ਕਹਿੰਦੇ ਸੀ ਵੀ ਇਹਨੇ ਸਾਡੇ ਨਾਲ ਸੈਕਸ਼ੂਅਲ ਅਸੌਲਟ ਕੀਤਾ, ਹਰਿੰਦਰ ਸਿੰਘ NKJ, ਇਹ ਹੁਣ ਸਾਰੀ ਸੋਸ਼ਲ ਮੀਡੀਆ 'ਤੇ ਚੱਲੀ ਸੀ ਗੱਲ, ਜੋ ਗੱਲ ਮੈਂ ਇੱਥੇ ਕਰ ਲਈ ਇਹ ਆਲਰੇਡੀ ਪਬਲਿਕ ਡੋਮੇਨ ਵਿੱਚ ਆਈ ਸੀ। ਪੁਲਿਸ ਕੇਸ ਵੀ ਚੱਲਿਆ, ਪੁਲਿਸ ਕੇਸ ਦਾ ਕੁਛ ਬਣਿਆ ਨਹੀਂ, ਪਰ ਮੈਂ 3 ਮੁੰਡਿਆਂ ਨਾਲ ਗੱਲ ਕੀਤੀ, ਅਤੇ ਜਦੋਂ ਇਹਨਾਂ ਨੇ ਇਹ ਪੰਥਕ ਕਮਿਊਨਿਟੀ ਮੀਟਿੰਗ ਵੀ ਹੋਏ, ਇਹ ਹੁਣ ਇੰਨਾ ਵੱਡਾ ਸੀ ਉਸ ਸਮੇਂ ਵਿੱਚ, ਢੱਡਰੀਆਂ ਦਾ ਚੇਲਾ ਸੀ, ਇਹਦੇ ਦੀਵਾਨ ਸਾਰੇ ਪਾਸੇ ਹੁੰਦੇ ਸੀ, ਵੀਡੀਓ ਵੀ ਪਾਏ ਵੀ ਮੈਂ ਇੱਦਾਂ ਮੈਂ ਪੱਪੀ ਨਹੀਂ ਕੀਤੀ ਸੀ, ਮੈਂ ਸਿਮਰਨ ਵਿੱਚ ਜਿੱਦਾਂ ਮੈਂ ਸਿਮਰਨ ਵਿੱਚ ਛਾਲ ਮਾਰੀ, ਮੈਂ ਇੱਕ ਪਾਸੇ ਗਿਆ ਅਤੇ ਮੇਰਾ ਹੱਥ ਇੱਦਾਂ ਉੱਥੇ, ਕੀ ਬਕਵਾਸ ਆ। ਅਸੀਂ ਇੰਨੇ ਨਾ ਸਟੂਪਿਡ ਹੋ ਗਏ ਗਲਤ ਬੰਦਿਆਂ ਦੇ ਸਾਹਮਣੇ, ਜਿੱਥੇ ਸਾਨੂੰ ਹਿੰਮਤ ਦਿਖਾਉਣੀ ਸੀ ਗਲਤ ਬੰਦਿਆਂ ਦੇ ਸਾਹਮਣੇ। ਹੁਣ ਪੇਸ਼ ਹੀ ਗਿਆ, ਕਹਿੰਦਾ ਸਾਰਿਆਂ ਨੂੰ ਫਿਰ ਦੱਸਣਾ ਪਿਆ ਵੀ ਮੈਂ ਪੇਸ਼ ਕਿਆ ਕਰਕੇ ਮੈਂ ਕੋਈ ਗਲਤ ਪ੍ਰਚਾਰ ਕੀਤਾ ਸੀ, ਵਿੱਚ ਆਪਣਾ ਕੈਮਰਾ ਕਰੂ ਲੈ ਕੇ ਆਇਆ ਵੀ ਮੈਂ ਭਾਂਡਿਆਂ ਦੀ ਸੇਵਾ ਕਰਦੀ ਹਾਂ। ਹਜ਼ੂਰ ਸਾਹਿਬ ਆ ਕੇ ਉੱਥੇ ਜਦੋਂ ਅਕਾਲ ਤਖ਼ਤ ਸਾਹਿਬ ਗਿਆ ਪੇਸ਼, ਹਾਂ ਹਜ਼ੂਰ ਸਾਹਿਬ ਵੀ ਗਿਆ, ਫਿਰ ਹੁਣ ਜਥੇਦਾਰ ਨੂੰ ਪੁੱਛੋ ਵੀ ਤੁਸੀਂ ਕਿਹੋ ਜਿਹੇ ਜਥੇਦਾਰ ਹੋ, ਕੋਈ ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ। 3 ਮੁੰਡਿਆਂ ਨਾਲ ਤਾਂ ਮੇਰੀ ਗੱਲ ਹੋਈ ਸੀ, ਅਤੇ ਜਿਹੜੇ ਮੁੰਡਿਆਂ ਦੀ ਹੈ ਨਾ ਉਹ ਸ਼ਰਮ ਫੀਲ ਕਰਦੇ ਆ ਨਾ, ਮੈਂ ਵੀ ਇਹ ਮੇਰੀ ਵੀ ਬਹੁਤ ਇਨਲਾਈਟਨਿੰਗ ਐਕਸਪੀਰੀਅੰਸ ਸੀ ਜਦੋਂ ਮੈਂ ਮੁੰਡਿਆਂ ਨਾਲ ਗੱਲ ਕੀਤੀ, ਵੀ ਉਹ ਆਪਣੇ ਆਪ ਨੂੰ ਕਿੰਨਾ ਅਸ਼ੇਮਡ ਫੀਲ ਕਰਦੇ ਸੀ ਵੀ ਜਿਹਦਾ ਸਾਡੇ ਵਿੱਚ ਕੋਈ ਗਲਤੀ ਹੋਣੀ ਵੀ ਸਾਡੇ ਨਾਲ ਕਿਉਂ ਹੋਇਆ। ਇਹ ਔਰਤ ਮੁੰਡਿਆਂ ਵਿੱਚ ਬਰਾਬਰ ਚੀਜ਼ ਆ, ਇਹ ਕੋਈ ਹੈ ਨਾ ਵੈਨ ਸਮਥਿੰਗ ਲਾਈਕ ਦੈਟ ਹੈਪਨਸ ਟੂ ਯੂ, ਅਸੀਂ ਇਹ ਨਹੀਂ ਦੇਖਣਾ ਵੀ ਮੁੰਡਾ ਆ ਇਹ ਕੁੜੀ ਆ, ਇਹ ਜੋ ਕਾਰਜ ਕੀਤਾ ਗਿਆ ਇਹ ਗਲਤ ਆ, ਉੱਥੇ ਸੁਧਾਰਨਾ ਚਾਹੀਦਾ ਸੀ। ਫਿਰ ਹੁਣ ਜੇ ਗੰਦੇ ਕੰਮ ਕਰਦੇ ਆ ਇਹਨਾਂ ਨੂੰ ਤਾਂ ਸ਼ਾਬਾਸ਼ ਮਿਲਦੀ ਆ, ਸਰੋਪੇ ਮਿਲਦੇ ਆ। ਇੱਥੇ ਹੱਦ ਤੱਕ ਜੇ ਇਹ ਕਹਿੰਦੇ ਸਿੱਖੀ ਆ ਨਾ, ਫਿਰ ਗੁਰਦੁਆਰਿਆਂ ਦਾ ਫਿਰ ਦੇਖੋ ਵੀ ਸਾਡਾ ਕੀ ਹਾਲ ਆ। ਇਸ ਚੀਜ਼ 'ਚ ਤੁਸੀਂ ਕੀ ਕੋਰ ਇਹਦੀ ਮੰਨਦੇ ਹੋ? ਜਿਹੜਾ ਤਾਂ ਗਰੂਮਿੰਗ ਗੈਂਗ ਵਾਲਾ ਕੇਸ ਹੈ ਉਹਨੂੰ ਮੈਂ ਚਲੋ ਉਹਨੂੰ ਮੈਂ ਇਹ ਤੋਂ ਸੈਪਰੇਟ ਰੱਖਦਾ ਇਸ ਕਰਕੇ ਬਿਕੋਜ਼ ਉਹ ਇੱਕ ਪਲੈਨਡ ਔਰਗਨਾਈਜ਼ਡ ਕ੍ਰਾਈਮ ਹੁੰਦਾ ਆ, ਇਹ ਵਾਲਾ ਔਰਗਨਾਈਜ਼ਡ ਨਹੀਂ ਆ। ਹਾਂ ਇਹ ਮੈਂਟੈਲਿਟੀ ਆ ਜਿਹਦੇ ਕਿ ਸਿਮਿਲਰ ਮੈਂਟੈਲਿਟੀ ਓਵਰ ਐਂਡ ਓਵਰ ਆਪਾਂ ਦੇਖਦੇ ਬਾਰ-ਬਾਰ ਐਂਡ ਸੇਮ ਤਰ੍ਹਾਂ ਦੀ ਮੈਂਟੈਲਿਟੀ ਹੀ ਆ। ਚਲੋ ਇਹ ਔਰਗਨਾਈਜ਼ਡ ਨਹੀਂ ਆ, ਚਲੋ ਸੋਸਾਇਟੀ ਦੀ ਕਈ ਵਾਰ ਸਪੋਰਟ ਕਰਦੀ ਆ, ਮੈਜੋਰਟੀ ਆਫ ਦਾ ਟਾਈਮ ਸਪੋਰਟ ਕਰਦੀ ਆ ਆਪਣੀ ਕਹਿ ਲਓ ਕਿ ਲੇਬਲ ਬਚਾਉਣ ਦੇ ਲਈ ਜਾਂ ਸਾਰੇ ਨਾ ਬਦਨਾਮ ਹੋ ਜਾਈਏ, ਸਿੱਖੀ ਦੀ ਬੇਇੱਜ਼ਤੀ ਹੋ ਗਈ, ਚਲੋ ਉਹ ਇੱਕ ਡਿਫਰੈਂਟ ਹੈ ਨਾ ਚੀਜ਼ ਆ। ਇੱਧਰ ਤਾਂ ਕੁੜੀਆਂ ਜਿਹੜੀਆਂ ਗਰੂਮ ਹੁੰਦੀਆਂ ਨੇ ਉਹਦੇ 'ਚ ਤਾਂ ਆਪਾਂ ਸਮਝ ਲਓ ਵੀ ਕੁੜੀਆਂ ਗਰੂਮ ਕਿਉਂ ਹੁੰਦੀਆਂ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਆ ਜਿਹੜੀ ਉਹਨਾਂ ਨੂੰ ਘਰੋਂ ਨਹੀਂ ਮਿਲਦੀ, ਬਾਹਰੋਂ ਜਦੋਂ ਮਿਲਦੀ ਆ ਉਹ ਉਸ ਟਰੈਕ 'ਤੇ ਚੜ੍ਹ ਜਾਂਦੀਆਂ, ਉਹਨਾਂ ਦਾ ਮਿਸਯੂਜ਼ ਉਹ ਬੰਦੇ ਕਰ ਲੈਂਦੇ ਨੇ। ਜਿਹੜਾ ਇੱਧਰ ਵਾਲਾ ਕੇਸ ਹੈ ਜਿਹੜਾ ਆਪਣਾ ਗੁਰੂ ਘਰਾਂ 'ਚ ਹੁੰਦਾ, ਇੱਥੇ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਘਾਟ ਹੈ ਜਿਹੜੀ ਉਹ ਉੱਥੇ ਲੱਭਣ ਜਾਂਦੇ ਨੇ ਤੁਹਾਨੂੰ, ਜਾਂ ਐਂ ਲੱਗਦਾ ਕਿ ਉਹਨਾਂ ਦਾ ਗੁਰੂ ਦੇ ਨਾਲ ਸਿੱਧਾ ਕਨੈਕਸ਼ਨ ਨਹੀਂ ਆ ਅਤੇ ਉਹੀ ਇੱਕ ਉਹਨਾਂ ਨੂੰ ਕੋਈ ਗੋਡ ਮੈਨ ਮਿਲ ਜਾਂਦਾ ਜਿਹਦੇ ਥਰੂ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹਦੇ ਥਰੂ ਹੀ ਸਾਨੂੰ ਪਤਾ ਲੱਗਣਾ, ਉਸ ਤੋਂ ਬਿਨਾਂ ਪਤਾ ਨਹੀਂ ਲੱਗਣਾ। ਆਈ ਥਿੰਕ ਇਹਦਾ ਇੱਕ ਜਵਾਬ ਨਹੀਂ ਇਹ ਹੈ ਨਾ, ਜਦੋਂ ਛੋਟੀ ਪ੍ਰੋਬਲਮਸ ਆ ਇਕੱਠੇ ਆ ਜਾਂਦੀਆਂ ਆ ਇਹ ਫਿਰ ਬਹੁਤ ਵੱਡੀ ਬਣ ਜਾਂਦੀ ਆ। ਇੱਕ ਹੁੰਦਾ ਆ ਵੀ ਸਿੱਖੀ ਦੀ ਬਦਨਾਮ ਹੋਣੀ ਆ, ਜੇ ਇਹ ਗੱਲ ਬਾਹਰ ਨਿਕਲ ਗਈ ਅਸੀਂ ਦਬਾਈਏ ਬਹੁਤ ਬੇਇੱਜ਼ਤੀ ਹੋਣੀ ਆ। ਹੁਣ NKJ ਦੀ ਗੱਲ ਸੀ, ਇਹ ਦਬਾਉਣ ਦੀ ਇੰਨੀ ਕੋਸ਼ਿਸ਼ ਕੀਤੀ ਗਈ ਸੀ ਕਰਕੇ ਬੇਇੱਜ਼ਤੀ ਇੰਨੀ ਹੋਣੀ ਸੀ। ਤੇ ਇਹ ਹੋ ਕਿ ਇਹ ਸਿੱਖੀ ਦੀ ਗੱਲ ਹੀ ਹੈ ਨਹੀਂ ਬੇਇੱਜ਼ਤੀ ਦੀ, ਜਿੱਥੇ ਕੋਈ ਚੀਜ਼ ਗਲਤ ਆ ਉਹਨੂੰ ਗਲਤ ਕਹਾਈਦਾ ਆ ਤੇ ਉਹ ਬੰਦੇ ਨੂੰ ਕੱਢੀਦਾ ਆ। ਸਿੰਪਲ ਜੇ ਅਸੀਂ ਸਿੱਖੀ ਦੇ ਰਾਹੀਂ ਚੱਲਣਾ ਆ, ਸਟੈਂਡਰਡ ਇਹ ਸੈੱਟ ਹੋਣਾ ਚਾਹੀਦਾ ਕਿ ਬੰਦਾ ਗਲਤੀ ਕਰੇ ਉਹਨੂੰ ਪਤਾ ਮੈਂ ਨਾਲ ਦੀ ਨਾਲ ਰੂਲ ਆਊਟ ਕਰ ਦੇਣਾ। ਬਿਲਕੁਲ। ਫਿਰ ਮੈਂ ਇਹ ਸਿੱਖੀ ਨੂੰ ਵੀ ਇੱਕ ਪਾਸੇ ਰੱਖ ਦਿਓ ਕਰਕੇ ਆਹ ਕੰਮ ਕੋਈ ਸਿੱਖੀ ਦਾ ਨਹੀਂ ਸੀ, ਇਹ ਧੰਦਾ ਆ ਸਿੱਖੀ ਦਾ। ਇਹ ਹੁਣ ਤੁਸੀਂ ਪ੍ਰੋਫਾਈਲ ਬਣਾਇਆ, ਇਹ ਜੋ ਗੋਡਮੈਨ ਸੰਤ ਨਾ ਇਹ ਸਿੱਖੀ ਵਿੱਚ ਕੋਈ ਕੌਨਸੈਪਟ ਨਹੀਂ। ਮੈਂ ਬੱਚਿਆਂ ਦੀ ਜੇ ਉਹ ਬੀਬੀਆਂ ਦੀ ਗੱਲ ਕਰਦਾ ਵੀ ਉਹ ਉੱਥੇ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ, ਉਹ ਕਿਵੇਂ ਫਸ ਜਾਂਦੇ ਆ। ਹਾਂਜੀ ਜਿੱਦਾਂ ਤੱਕ ਅਸੀਂ ਦੇਖਿਆ ਆ ਬੀਬੀਆਂ ਜਦੋਂ ਗੁਰਦੁਆਰੇ ਜਾਂਦੀਆਂ ਵਲਨਰੇਬਲ ਹੁੰਦੀਆਂ। ਹੁਣ ਇੱਥੇ ਇੱਕ ਹੋਰ ਗੁਰਦੁਆਰਾ ਸੀ ਅਕਾਲੀ ਬਾਬਾ ਫੌਜਾ ਸਿੰਘ, ਇਹ ਤਾਂ ਗੁਰਦੁਆਰਾ ਚੱਲਿਆ ਸੀ, ਫਿਰ ਇਹਦੀ ਵੀਡੀਓ ਆਈ ਸੀ ਇੱਕ ਔਰਤ ਦੇ ਨਾਲ ਕਾਲਾ ਕਸ਼ਹਿਰਾ ਪਾ ਕੇ ਗੱਡੀ 'ਚ ਜਾਂਦਾ ਉਹਦੇ ਨਾਲ। ਇੱਥੇ ਬਹੁਤ ਵੱਡੇ ਇੱਥੇ ਸੰਤ ਦਾ ਢੋਂਗ ਇਹਨੇ ਨਚਾਇਆ ਸੀ ਇੱਥੇ, ਅਤੇ ਔਰਤ ਨਾਲ ਜਾਂਦਾ ਗੱਡੀ 'ਚ। ਉਹ ਵਿਵਾਹਿਕ ਔਰਤ ਆ ਉਹਦੀ ਸੰਗਤ ਵਿੱਚੋਂ, ਅਤੇ ਸਾਰੀ ਉਸ ਗੁਰਦੁਆਰੇ ਦੀ ਸੰਗਤ ਨੇ ਔਰਤ ਨੂੰ ਪਛਾਣ ਲਿਆ ਸੀ ਵੀ ਇਹਦਾ ਘਰ ਵਾਲਾ ਵੀ ਆ, ਇਹਦੇ ਬੱਚੇ ਵੀ ਆ। ਫਿਰ ਗੱਡੀ ਵਿੱਚ ਉਹਦੇ ਨਾਲ ਬੈਠ ਕੇ ਉਹਦੇ ਨਾਲ
ਉਹ ਸਾਰਾ ਉਹ ਗੁਆਂਢ ਨੇ ਰਿਕਾਰਡ ਕੀਤਾ ਸੀ ਵਿੰਡੋ ਵਿੱਚ ਵੀ ਆਹ ਲਓ ਬਾਬਿਆਂ ਦੇ ਕੰਮ। ਉਹ ਫਿਰ ਸਾਰਾ ਇੰਟਰਨੈਟ 'ਤੇ ਚੜ੍ਹ ਗਿਆ, ਉਹਦੀ ਐਕਸਪੋਜਰ ਹੋਈ। ਪਰ ਇਹ ਜੋ ਜਿਹੜੇ ਸੰਤ ਬਾਬਿਆਂ ਦੇ ਮਗਰ ਲੱਗਦੇ ਆ, ਇੱਕ ਹੁੰਦੀ ਵੀ ਸਾਡੀ ਸਿੱਖਾਂ ਦੀ, ਜਿਹੜੇ ਸਾਡੇ ਪ੍ਰਬੰਧਕ ਨੇ, ਸਾਡੇ ਜਥੇਬੰਦੀਆਂ ਨੇ, ਇਹਨਾਂ ਦੀ ਫੇਲੀਅਰ ਆ ਵੀ ਅਸੀਂ ਸਿੱਖੀ ਸਹੀ ਤਰ੍ਹਾਂ ਨਹੀਂ ਪ੍ਰਚਾਰੀ। ਫਿਰ ਬੰਦਿਆਂ ਦੇ ਮਗਰ ਲੱਗਦਾ ਕਿ ਇਹ ਜੋ ਸੰਤ ਬਾਬਾ ਕੋਚ, ਇਹ ਤਾਂ ਸਿੱਖੀ ਤੋਂ ਪਹਿਲਾਂ ਚੱਲ ਰਿਹਾ ਆ। ਹੁਣ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਵੀ ਸਾਡੇ ਅੱਗੇ ਕੋਈ ਪੀੜ੍ਹੀ ਨਾ ਚੱਲੇ। ਇਹ ਮਰਦਾਂ ਦੇ ਪਿੱਛੇ ਲੱਗਣਾ ਹੈ ਨਾ, ਇਹ ਸਾਡਾ ਰਿਵਾਜ ਨਹੀਂ, ਇਹ ਸਿੱਖਾਂ ਦਾ ਕੋਈ ਰਿਵਾਜ ਨਹੀਂ। ਫਿਰ ਜਿਹੜੇ ਸੰਤਾਂ ਦੇ ਗੁਰਦੁਆਰੇ ਬਣੇ ਆ, ਸੰਤਾਂ ਦੇ ਡੇਰੇ ਬਣੇ ਆ, ਇਹ ਸਿੱਖਾਂ ਦਾ ਕੰਮ ਨਹੀਂ। ਇਹ ਹੈ ਨਾ, ਅਸੀਂ ਸਿੱਖੀ ਤੋਂ ਬਹੁਤ ਉੱਟ ਚਲ ਗਏ ਹਾਂ। ਹੁਣ ਜਦੋਂ ਤੁਸੀਂ ਇਸ ਰਸਤੇ ਜਾਣਾ ਆ, ਉਸ ਰਸਤੇ ਇਸੇ ਤਰ੍ਹਾਂ ਦਾ ਹੀ ਰਸਤਾ ਆ। ਹੁਣ ਇਹਦੇ ਵਿੱਚ ਇਨੋਸੈਂਟ ਬਹੁਤ ਫਸੇ ਹੋਇਆ। ਇਹ ਹੁਣ ਤੁਸੀਂ ਆਸ਼ਰਮ ਦੇਖ ਲਓ ਇੰਡੀਆ 'ਚ, ਅਤੇ ਕਿੰਨੇ ਕੋਨੇ 'ਚ ਡੇਰੇ ਬਣੇ ਪਏ ਆ। ਇਹਨਾਂ ਦਾ ਇੱਕ ਕਾਮਨ ਫੀਚਰ ਆ ਸੈਕਸ਼ੂਅਲ ਅਬਿਊਸ ਆਫ ਵਲਨਰੇਬਲ ਵੂਮਨ, ਕਿਉਂਕਿ ਉਹ ਦੁਖੀਆਂ ਆਉਂਦੀਆਂ ਔਰਤ, ਜੇ ਆਪਣਾ ਘਰ ਵਾਲਾ ਨਾ ਹੋਵੇ, ਪਿਓ ਨਾ ਹੋਵੇ, ਭਰਾ ਨਾ ਹੋਵੇ, ਰੱਬ ਨੂੰ ਤਾਂ ਉਹਨਾਂ ਨੂੰ ਪਤਾ ਨਹੀਂ ਵੀ ਰੱਬ ਸਾਡੇ ਵਿੱਚ ਹੀ ਬੈਠਾ, ਅਸੀਂ ਤਾਂ ਰੱਬ ਹੀ ਬਾਹਰ ਕੱਢ ਦਿੱਤਾ। ਕੋਈ ਅਸੀਂ ਹੁਣ ਗੁਰੂ ਆਦਿ ਗ੍ਰੰਥ ਜੀ ਨੂੰ ਅਸੀਂ ਇੱਦਾਂ ਮੱਥਾ ਟੇਕਦੇ ਹਾਂ ਜਿੱਦਾਂ ਸਾਡੇ ਬਾਹਰ ਕੁਛ ਬੈਠਾ ਆ। ਹੁਣ ਜੇ ਤੁਹਾਨੂੰ ਗ੍ਰੰਥ ਦਿੱਤਾ ਗੁਰੂ, ਤੁਹਾਨੂੰ ਥੋੜ੍ਹਾ ਗੁਰੂ ਗਿਆਨ ਆ, ਗਿਆਨ ਨੂੰ ਪੂਜੀਦਾ ਨਹੀਂ ਹੁੰਦਾ, ਗਿਆਨ ਨੂੰ ਸਮਝੀਦਾ ਹੁੰਦਾ ਆ। ਪਰ ਜੇ ਕੋਈ ਸਮਝਾਉਣ ਵਾਲਾ ਹੈ ਨਹੀਂ, ਜੇ ਗੁਰਦੁਆਰੇ ਦੀ ਇੱਕ ਰਿਸਪੋਂਸੀਬਿਲਿਟੀ ਆ ਗਿਆਨ ਸਮਝਾਓ ਵੀ ਆਦਿ ਗ੍ਰੰਥ ਕੀ ਸਮਝਾ ਰਿਹਾ, ਕੀ ਮੈਸੇਜ ਆ, ਉਹਦੀ ਘਾਟ ਆ ਸਾਰਾ ਸਿਸਟਮ ਸ਼ੁਰੂ ਹੋਇਆ ਆ। ਕੀ ਦਾ ਸੋਲਿਊਸ਼ਨ ਕੀ ਆ? ਜੇ ਇੱਕ ਸੋਲਿਊਸ਼ਨ ਇਹ ਡੇਰੇ ਬੰਦ ਕਰੋ, ਅਕਾਲ ਤੱਕ ਜੇ ਇਹਨਾਂ ਵਿੱਚ। ਤੁਸੀਂ ਕਿਵੇਂ ਬੰਦ ਕਰੋਗੇ ਜੇ ਲੋਕਾਂ ਨੂੰ ਉੱਥੇ ਜਾ ਕੇ ਸੈਟਿਸਫੈਕਸ਼ਨ ਮਿਲਦੀ, ਲੋਕਾਂ ਨੂੰ ਉਹ ਕਹਿੰਦੇ ਵੀ ਸਾਡਾ ਇਹਦੇ ਤੋਂ ਬਿਨਾਂ? ਇਹ ਤਾਂ ਫਿਰ ਪ੍ਰਚਾਰ ਦੀ ਗੱਲ ਆ, ਸਾਡੀ ਜ਼ਿੰਮੇਵਾਰੀ ਆ। ਕਿਸ ਤਰ੍ਹਾਂ ਦਾ ਪ੍ਰਚਾਰ ਹੋਣਾ ਚਾਹੀਦਾ? ਐਬਸੋਲਿਊਟਲੀ। ਹੁਣ ਜਿੱਥੇ ਤੱਕ ਸਾਡਾ ਪ੍ਰਚਾਰ ਆ, ਹੁਣ ਤਾਂ ਹੀ ਸਾਂਦੀ ਦਾ ਤੁਸੀਂ ਕਿਹਾ ਸੀ ਇਹ ਬਦਨਾਮੀ ਲੈ ਕੇ ਆਉਂਦੀ ਆ। ਕਿਉਂ ਤੁਹਾਨੂੰ ਤਾਂ ਫਿਰ ਇਹ ਕਹਿ ਦਿੰਦੇ ਨਾ ਵੀ ਤੁਸੀਂ ਬਦਨਾਮ ਕਰਦੇ ਹੋ ਸਿੱਖਾਂ ਨੂੰ। ਹਾਂ ਚਲੋ ਮੰਨ ਲਈਏ ਭਾਜੀ, RSS ਦੀ ਚੇਲੀ ਆ। ਹਾਂਜੀ ਬਸ ਚਲੋ ਸਾਨੂੰ Do you have any connections with RSS? I have no connection, ਸਾਡੀ ਨਹੀਂ ਪਹੁੰਚ ਕਿੱਥੇ, ਇਸ ਤੇ ਨਿੱਕੇ ਬੰਦੇ ਆ, ਹੈ ਨਾ। ਪਰ ਜਿਹੜੇ ਬੰਦੇ ਹੁਣ ਦੋਸ਼ੀ ਸਾਨੂੰ ਠਹਿਰਾਉਂਦੇ ਆ ਸੱਚ ਬੋਲਣ ਲਈ, ਤੁਸੀਂ ਪਹਿਲਾਂ ਆਪਣੇ ਆਪ ਵੱਲ ਦੇਖੋ ਵੀ ਜਿਹੜੀ ਬਲਾਤਕਾਰ ਵਿੱਚ ਦੋਸ਼ੀ ਕੌਣ ਆ। ਬਲਾਤਕਾਰ ਕੋਈ ਵੀ ਕ੍ਰਾਈਮ ਵਿੱਚ ਨਾ, ਇਟਸ ਦ ਕ੍ਰਿਮੀਨਲ that gets convicted। ਜਿਹੜਾ ਬੰਦਾ ਗਲਤ ਆ, ਹੁਣ ਸਾਡੀ ਥਿੰਕਿੰਗ ਇੰਨੀ ਪੁੱਠੀ ਹੋ ਗਈ ਵੀ ਅਸੀਂ ਇਹਨੂੰ ਬਲੇਮ ਕਰੀਏ, ਕੁੜੀ ਨੂੰ ਬਲੇਮ ਕਰੀਏ। ਜਿਹੜਾ ਹੁਣ ਗਲਾਸਗੋ ਦਾ ਕੇਸ ਸੀ, ਅਸੀਂ ਚਿੱਤ ਮੈਂ ਕਿਹਾ ਸੀ ਵੀ 8 ਕੁੜੀਆਂ ਸੀ, ਹੈ ਨਾ, 8 ਕੁੜੀਆਂ ਨਾਲ ਮੇਰੀ ਗੱਲ ਹੋਈ, 3 ਨਾਲ ਫਿਰ ਮੇਰੇ ਨਾਲ ਤਾਂ ਸਟੇਟਮੈਂਟ ਲਈਆਂ, ਅਤੇ ਇੱਕ ਕੁੜੀ ਉਹ ਅੱਗੇ ਆ ਗਈ ਸੀ, ਉਹਨੇ ਆਪਣੇ ਹਸਬੈਂਡ ਨੂੰ ਵੀ ਦੱਸ ਦਿੱਤਾ ਸੀ, ਆਪਣੇ ਮੰਮੀ ਡੈਡੀ ਨੂੰ ਵੀ ਦੱਸ ਦਿੱਤਾ ਸੀ। ਉਹ ਵਿਚਾਰੀ ਕੁੜੀ ਦੀ ਪੂਰੀ ਸਪੋਰਟ ਸੀ। ਉਹ ਫਿਰ ਅੱਗੇ ਆਈ, ਕਹਿੰਦੀ ਇਹਨੇ ਮੇਰੇ ਨਾਲ ਕੀਤਾ। ਉਹ ਸਕਾਟਲੈਂਡ ਵਿੱਚ ਇਹਦੀ ਤਾਂ ਨਾਨੀ ਤਾਂ ਵਿਚਾਰੀ ਨੂੰ 20 ਸਾਲ ਹੋਏ ਮਰੀ ਨੂੰ, ਇਹਦੀ ਨਾਨੀ ਵੀ ਖਰਾਬ ਸੀ। ਇਹ ਇੰਡੀਆ ਵਿੱਚ ਇਹਨੇ ਬਹੁਤ ਇੱਦਾਂ ਪੰਗੇ ਪਾਏ। ਇਹਦੀ ਮੰਮੀ ਵੀ ਬੋਲਣ ਵਾਲੀ ਆ, ਇਹਦਾ ਡੈਡੀ ਤਾਂ ਤਬਲਾ ਵਜਾਉਂਦਾ ਸੀ ਇਹਦੇ ਨਾਲ। ਫਿਰ ਇਹ ਕਿੱਦਾਂ ਕਹਿ ਸਕਦੇ ਆ ਜਿੱਦਾਂ ਉਸ 10 ਮਿੰਟਾਂ ਵਿੱਚ ਜਿਹੜੇ ਬੰਦੇ ਦੀ ਬਦਨਾਮੀ ਆ ਉਹਦੇ ਅੱਗੇ ਤੁਸੀਂ ਘੇਰਾ ਪਾ ਲਿਆ। ਹੁਣ ਤੁਸੀਂ ਜਿਹੜੀ ਵਿਕਟਮ ਆ, ਤੁਸੀਂ ਉਹਦੀ ਨਾਨੀ ਨੂੰ ਵੀ ਦੋਸ਼ੀ ਠਹਿਰਾਇਆ। ਬੇਵਕੂਫ ਤੁਸੀਂ ਆ ਜਾਂ ਅਸੀਂ? ਲੋਕ ਤੁਸੀਂ ਕੋਈ ਵੀ ਨਾ, ਕੋਈ ਬਾਹਰਲਾ ਬੰਦਾ ਸਾਡੀ ਕਮਿਊਨਿਟੀ ਵੱਲ ਦੇਖੀ, ਜਿਹੜੇ ਕੋਈ ਅਕਲ ਆ, ਕਹਿੰਦੇ ਬਲਾਤਕਾਰ ਇਹਨੇ ਕੀਤਾ, ਪਰ ਦੋਸ਼ ਉਹਦੀ ਨਾਨੀ ਦਾ। ਜਿਹਨੂੰ ਤੁਹਾਡੀਆਂ ਗੱਲਾਂ ਤੋਂ ਨਾ ਮੈਨੂੰ ਜਿਹੜਾ ਗਰੂਮਿੰਗ ਵਾਲਾ ਜਿੰਨਾ ਕੇਸ ਚੱਲ ਰਿਹਾ, ਮੇਰੀ US ਵੀ ਕਈਆਂ ਨਾਲ ਗੱਲ ਹੋਈ ਆ, ਐਂਡ ਦੇ ਆਰ ਟਰਾਈਂਗ ਟੂ ਵੀ ਯਾਰ ਇਹ ਹੋ ਕਿੱਦਾਂ ਰਿਹਾ ਆ, ਲਾਈਕ ਕਿਵੇਂ ਕੋਈ ਹੋਰ ਕਮਿਊਨਿਟੀ ਕਿੱਦਾਂ ਤੁਹਾਡੇ ਬੱਚਿਆਂ ਨੂੰ ਗਰੂਮ ਕਰ ਸਕਦੀ, ਲਾਈਕ ਹਾਊ ਇਜ਼ ਇਟ ਇੰਪੋਸੀਬਲ, ਹੈ ਨਾ। ਭਾਵੇਂ ਆਰਗੇਨਾਈਜ਼ਡ ਵੀ ਹੋਣ, ਵੀ ਕਿੱਦਾਂ ਕਰ ਸਕਦੇ ਆ। ਸੋ ਤੁਹਾਡੀ ਗੱਲ ਤੋਂ ਮੈਨੂੰ ਇਹ ਲੱਗਦਾ ਕਿ ਇਹ ਪਹਿਲੇ ਨੰਬਰ 'ਤੇ ਫੇਲੀਅਰ ਆਪਣੇ ਜਿਹੜੇ ਆਰਗੇਨਾਈਜ਼ੇਸ਼ਨਸ ਦਾ, ਫੈਮਲੀਜ਼ ਦਾ, ਜਿਹੜਾ ਆਪਣਾ ਸਟਰਕਚਰ ਆ ਗੁਰੂ ਘਰਾਂ ਦਾ। ਮੈਂ ਤੈਨੂੰ ਆਰਡਰ ਦਵਾਂ, ਹੈ ਨਾ, ਪਹਿਲੀ ਘਾਟ ਹੁੰਦੀ ਘਰ 'ਚ। ਆਰਗੇਨਾਈਜ਼ੇਸ਼ਨ ਕੋਈ ਘਰ 'ਚ ਨਹੀਂ ਬਹਿੰਦਾ ਹੁੰਦਾ। ਸਾਡੇ 4 ਦਰਵਾਜ਼ੇ ਆ, ਮੰਮੀ ਡੈਡੀ ਜਾਂ ਸਿਰਫ ਮੰਮੀ ਜਾਂ ਡੈਡੀ। ਫੇਲੀਅਰ ਫੈਮਲੀ ਦਾ ਇਹ ਅਗਿਆਨਤਾ ਦਾ ਫੇਲੀਅਰ ਆ, ਹੈ ਨਾ, ਵੀ ਤੁਹਾਡੇ ਕੋਈ ਡਰ ਸੀ, ਕੋਈ ਕਮੀ ਸੀ, ਵੀ ਤੁਸੀਂ ਆਪਣੇ ਬੱਚਿਆਂ ਨਾਲ ਬੈਠ ਕੇ ਕਰਕੇ ਇੱਕ ਚੀਜ਼, ਇਹ ਕੰਮ ਕਰਕੇ ਅਸੀਂ ਇੱਕ ਚੀਜ਼ ਸਿੱਖੇ ਮਾਂ ਹੋ ਕੇ। ਮੈਂ ਆਪਣੇ ਉਹ ਜਦੋਂ ਉਹ ਕੇਸ ਹੋਇਆ ਸੀ, ਇੱਕ ਕੇਸ ਹੋਇਆ ਸੀ, ਮੈਨੂੰ ਚੇਤਾ ਨਹੀਂ ਸੀ ਕਿਹੜਾ ਸੀ। ਮੈਂ ਆਪਣੇ ਮੁੰਡੇ ਨਾਲ ਬੈਠੀ, ਮੈਂ ਕਿਹਾ ਪੁੱਤ ਜਦੋਂ ਤੂੰ ਨਾ ਬਾਹਰ ਹੁੰਨਾ ਆ, ਕੁਛ ਵੀ ਹੋ ਜਾਵੇ, ਸ਼ਾਇਦ ਤੇਰੇ ਤੋਂ ਵੀ ਗਲਤੀ ਹੋ ਜਾਵੇ, ਡਰਨਾ ਨਹੀਂ, ਮੰਮੀ ਡੈਡੀ ਨਾਲ ਆ ਕੇ ਗੱਲ ਕਰਨਾ, ਅਸੀਂ ਇਕੱਠੇ ਹੱਲ ਲੱਭਾਂਗੇ, ਕੋਲ ਨਹੀਂ ਰੱਖਣੀ ਕੋਈ ਗੱਲ। ਜੋ ਕੁਛ ਵੀ ਹੋ ਗਏ ਇੱਥੇ ਹੀ ਆਉਣਾ ਆ। ਮੈਂ ਕਿਹਾ ਮੰਮੀ ਡੈਡੀ ਤੇਰੇ ਪਹਿਲਾਂ ਫਰੈਂਡਸ ਆ,
ਮੈਂ ਕਿ ਮਾਪੇ ਵੀ ਅਸੀਂ ਤੇਰੇ ਹਾਂ, ਫਰੈਂਡ ਵੀ ਅਸੀਂ ਤੇਰੇ ਹਾਂ। ਮੈਂ ਕਿਹਾ ਮਸਲਾ ਅਸੀਂ ਤੇਰੇ ਨਾਲ ਹੱਲ ਕਰਨਾ, ਕੋਈ ਬਾਹਰ ਕੋਲ ਨਹੀਂ ਜਾਣਾ ਪੁੱਤ। ਤੈਨੂੰ ਕੋਈ ਵੀ ਐਡਵਾਈਸ ਮਿਲੂਗੀ ਪਹਿਲਾਂ ਮੰਮੀ ਡੈਡੀ ਨਾਲ ਚੈੱਕ ਇਨ ਕਰੋ ਵੀ ਮੈਂ ਗੱਲ ਸੁਣੀ ਆ ਸਕੂਲੇ। ਦੂਜਾ ਬੰਦਾ ਐਡਵਾਂਟੇਜ ਲਊਗਾ ਤੁਹਾਡੀ ਉਹ ਚੀਜ਼। ਆਫ ਕੋਰਸ। ਦੂਜਾ ਫੇਲੀਅਰ ਪਹਿਲਾਂ ਫੈਮਿਲੀ ਤਾਂ ਦੂਸਰਾ ਕਿਹੜਾ? ਫਿਰ ਹੁਣ ਤੁਹਾਡੀ ਐਕਸਟੈਂਡਿਡ ਫੈਮਿਲੀ ਅਤੇ ਕਮਿਊਨਿਟੀ ਦਾ, ਕਿਉਂਕਿ ਨਿਆਣੇ ਉਹੀ ਕਰੋਗੇ ਜੋ ਉਹਨੇ ਆਪਣੇ ਆਲੇ ਦੁਆਲੇ ਦੇਖਿਆ। ਫੇਰ ਹੁੰਦਾ ਆ ਜੇ ਤੁਸੀਂ ਹੁਣ ਕੋਈ ਗੁਰਦੁਆਰੇ, ਕੋਈ ਇੰਸਟੀਟਿਊਸ਼ਨ, ਕੋਈ ਸਿੱਖੀ ਵੱਲ ਜਾ ਰਹੇ ਹਾਂ, ਉਹਨਾਂ ਦਾ ਫੇਲੀਅਰ ਆ। ਸਾਡੇ ਸਾਰੇ ਲੈਵਲ 'ਤੇ ਭਾਅ ਜੀ ਹੁਣ ਅਸੀਂ ਫੇਲੀਅਰ ਕਰਕੇ ਇਹ ਦਰਖਤ ਸਾਡੇ ਅੱਗੇ ਖੜ੍ਹੇ ਆ। ਹੁਣ ਇਹ ਹੁਣ ਅਸੀਂ ਫੇਲੀਅਰ ਨੂੰ ਇੱਦਾਂ ਨਹੀਂ ਸਮਝਦੇ ਵੀ ਚਲੋ ਅਸੀਂ ਕੋਈ ਚੀਜ਼ ਗਲਤ ਕੀਤੀ ਸੁਧਾਰੀਏ ਕਿੱਦਾਂ, ਅਸੀਂ ਬਸ ਨਹੀਂ ਕਿਹੜੀ ਫੇਲੀਅਰ। ਈਵਨ ਇਹਦੇ 'ਚ ਵੀ ਹੁਣ ਉਹਨਾਂ ਨੇ ਇਹੀ ਕਰਨਾ, ਮੈਨੂੰ ਦੇਖਿਓ ਤੁਸੀਂ ਥੱਲੇ ਕਮੈਂਟ ਆਉਣੇ ਆ ਵੀ ਯਾਰ ਗਰੂਮਿੰਗ ਮੁਸਲਮਾਨ ਕਰ ਰਹੇ ਆ, ਤੁਸੀਂ ਆਪਣੀ ਕਮਿਊਨਿਟੀ ਦਾ ਫੇਲੀਅਰ ਕੱਢੀ ਜਾਂਦੇ ਆ, ਤੁਸੀਂ ਸਿੱਖਾਂ ਨੂੰ ਭੰਡਣ ਲੱਗ ਜਾ ਕਰੋ, ਤੁਹਾਨੂੰ ਸੌਖਾ ਲੱਗਦਾ। ਸੋ ਪਹਿਲਾ ਫੈਮਿਲੀ ਦਾ ਫੇਲੀਅਰ ਆ, ਦੂਜੇ ਨੰਬਰ 'ਤੇ ਜਿਹੜੀ ਸੁਸਾਇਟੀ ਦਾ ਫੇਲੀਅਰ ਆ, ਤੀਜੇ ਨੰਬਰ 'ਤੇ ਜਿਹੜੇ ਸਾਡੇ ਇੰਸਟੀਟਿਊਸ਼ਨ ਨੇ ਬਣਾਏ ਹੋਏ। ਕਿ ਤਿੰਨਾਂ ਦੀ ਨੈਰੇਟਿਵ ਸੇਮ ਆ ਭਾਜੀ, ਘਰਾਂ ਵਿੱਚ ਇਹ ਕੀ ਕਰਦੀ ਸੀ। ਫਿਰ ਚੌਥੇ ਨੰਬਰ 'ਤੇ ਕਿਸੇ ਨੂੰ ਅਸੀਂ ਓਪਰਚੁਨਿਟੀ ਦਿੰਦੇ ਹਾਂ ਕਿ ਉਹ ਆਰਗੇਨਾਈਜ਼ਡ ਕ੍ਰਾਈਮ ਕਰ ਸਕਣ। ਸਾਡੇ ਜਿਹੜੇ ਵਲਨਰੇਬਲ ਕਿਡਸ ਨੇ, ਜਿਹੜੇ ਬੱਚਿਆਂ ਨੂੰ ਇਹਨਾਂ ਤਿੰਨਾਂ ਨੇ ਨਹੀਂ ਸਾਂਭਿਆ, ਉਹ ਫਿਰ ਉਹਨਾਂ ਲਈ ਈਜ਼ੀ ਹੋ ਜਾਂਦਾ ਕ੍ਰਾਈਮ ਕਰਨਾ। ਸੋ ਜੇ ਇਹ ਤਿੰਨੋਂ ਹੀ ਪ੍ਰੋਟੈਕਟ ਕਰ ਲੈਣ ਬੱਚੇ ਨੂੰ, ਕੋਈ ਤੀਜਾ ਬੰਦਾ ਆ ਕੇ ਉਹਨਾਂ 'ਤੇ ਕ੍ਰਾਈਮ ਨਹੀਂ ਕਰ ਸਕਦਾ। ਬਿਲਕੁਲ। ਜੇ ਪਹਿਲਾਂ ਮਾਪਿਆਂ ਨੂੰ ਅਸੀਂ ਤਕੜੇ ਕਰੀਏ ਵੀ ਇਹ ਚੀਜ਼ਾਂ ਤੋਂ ਅਸੀਂ ਡਰਨੀ ਨਹੀਂ, ਡਿਸਕਸ਼ਨ ਕਰੋ। ਅਸੀਂ ਤਾਂ ਹਾਲੇ ਤੱਕ ਵੀ ਕਹਿੰਦੀ ਵੀ ਸਾਨੂੰ ਇੱਥੇ ਸਮਝੋ 300 ਗੁਰਦੁਆਰੇ ਇੰਗਲੈਂਡ 'ਚ, ਸਾਡੀ ਸੰਸਥਾ ਨੂੰ 10 ਤੋਂ ਬੰਦ ਕੀਤਾ ਗਿਆ ਆ ਅਤੇ ਸਿਰਫ 3 ਨੇ ਬੁਲਾਇਆ ਸਾਨੂੰ। 3 ਗੁਰਦੁਆਰੇ ਯੂਨਾਈਟਿਡ ਕਿੰਗਡਮ। ਤੁਸੀਂ ਬੈਨ ਹੋ? 10 ਤੋਂ ਉਹ ਤਾਂ ਮੈਂ ਹੀ ਬੈਨ ਆ ਨਾ, ਮੈਂ ਹੈ ਹੀ ਹੈ ਨਾ ਟਰਬਲ ਮੇਕਰ। ਚਲੋ 2 'ਚ ਤਾਂ ਮੈਂ ਮੱਥਾ ਟੇਕ ਜਾਂਦਾ, ਮੈਨੂੰ ਵੀ ਨਾ ਬੈਨ ਕਰਾ ਦਿਓ। ਜਦੋਂ ਆਉਣਾ ਉਦੋਂ ਤੋਂ ਮੈਂ ਉਹ ਚੱਲ ਜਾਣਾ UK ਤੋਂ। ਨਹੀਂ ਭਾਜੀ ਹੈ ਨਾ, ਇਹ ਹੁਣ ਬਹੁਤ ਸੀਰੀਅਸ ਗੱਲ ਆ ਨਾ, ਜਿਹਦਾ ਲੋਕ ਸੋਚਦੇ ਨਾ ਵੀ ਜਿੱਦਾਂ ਮੈਂ ਆਈ ਹਾਂ ਤੁਹਾਡੇ ਨਾਲ ਨਾ ਵੀ ਮੈਨੂੰ ਇਹਦੀ ਕੋਈ ਸੈਟਿਸਫੈਕਸ਼ਨ ਮਿਲਦੀ ਆ। ਹੁਣ ਮੈਂ ਹਰੇਕ ਕੁੜੀ ਨਾਲ ਬੈਠਦੀ ਹਾਂ ਜਾਂ ਮੁੰਡੇ ਨਾਲ ਬੈਠਦੀ ਆ, ਉਹ ਮੈਨੂੰ ਆਪਣਾ ਲੱਗਦਾ ਆ। ਤਾਂ ਇਹ ਕੰਮ ਔਖਾ ਆ, ਸਾਨੂੰ ਕੋਈ ਸੁੱਖ ਨਹੀਂ ਮਿਲਿਆ ਇਸ ਕੰਮ ਕਰਕੇ। ਸਾਨੂੰ ਕੋਈ ਇੱਥੇ ਆ ਕੇ ਪੋਡਕਾਸਟ ਨਾ ਸਾਡੀ ਕਮਿਊਨਿਟੀ ਨੂੰ ਕਹਿਣ ਨੂੰ ਵੀ ਤੁਸੀਂ ਗਲਤ ਕੀਤਾ, ਤੁਸੀਂ ਫੇਲ ਕੀਤਾ। ਪਰ ਜਿਹੜੀ ਕਮਿਊਨਿਟੀ ਦੀ ਤਰੱਕੀ ਹੁੰਦੀ ਹੈ ਨਾ, ਉਹ ਮੰਨ ਲੈਂਦੇ ਆ ਵੀ ਅਸੀਂ ਹਾਂ। ਕੀ ਕਰਨਾ ਚਾਹੀਦਾ ਹੁਣ ਕਮਿਊਨਿਟੀ ਨੂੰ ਤੇ ਫੈਮਲੀਜ਼ ਨੂੰ? ਕੀ ਕੋਈ ਮੈਸੇਜ? ਜੇ ਅੱਜ ਤੁਸੀਂ ਸੁਣ ਰਹੇ ਆ ਨਾ, ਆਪਣੇ ਅੱਜ ਹੈ ਨਾ ਆਪ ਬੰਦ ਆਪਣਾ ਫੋਨ ਇੱਕ ਪਾਸੇ ਰੱਖ ਲਿਓ ਹੈ ਨਾ। ਆ ਟਿਕਟੋਕ, ਇਹ ਵੀਡੀਓ ਤੁਸੀਂ ਸਾਰੇ ਦਿਨ ਦੇਖ ਸਕਦੇ ਹੋ। ਸਾਡਾ ਮਾਹੌਲ ਵੀ ਘਰਾਂ ਦਾ ਬਹੁਤ ਬਦਲਿਆ ਆ। ਘਰਾਂ 'ਚ ਫੋਨ, ਪਲੇ ਸਟੇਸ਼ਨ, ਆਈਪੈਡ, ਲੈਪਟਾਪ। ਨਿਆਣਿਆਂ ਦੀ ਹੁਣ ਸੰਗਤ ਘਰੋਂ ਬਾਹਰ ਹੋਣ ਲੱਗ ਪਈ ਆ। ਪਹਿਲਾਂ ਆਪਣੇ ਨਿਆਣਿਆਂ ਨੂੰ ਰਿਲੇਸ਼ਨ ਬਣਾਓ। ਜੋ ਕੁਛ ਅੱਗੇ ਪਿੱਛੇ ਹੋ ਗਿਆ ਹੈ ਨਾ, ਇੰਨੀ ਹੈ ਨਾ ਆਪਣੇ ਆਪ ਵਿੱਚ ਨਿਮਰਤਾ ਰੱਖੋ ਵੀ ਮੈਂ ਮੈਸਅਪ ਕਰ ਲਿਆ ਕਿਤੇ ਪਾਸੇ ਆਪਣੇ ਨਿਆਣਿਆਂ ਨਾਲ, ਸਾਡਾ ਰਿਲੇਸ਼ਨ ਠੀਕ ਨਹੀਂ। ਮੰਨੋ ਇਹ ਚੀਜ਼ਾਂ, ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ ਜੇ ਤੁਸੀਂ ਮੰਨ ਲਿਆ ਵੀ ਤੁਹਾਡੀ ਗਲਤੀ ਹੋਈ ਆ। ਤੁਸੀਂ ਅੱਜ ਵੀ ਆਪਣੇ ਘਰਾਂ 'ਚ ਬਦਲਾਵਾ ਲੈ ਕੇ ਆ ਸਕਦੇ ਹੋ। ਆਪਣੇ ਆਪ ਨਾਲ ਪਹਿਲਾਂ ਸੱਚੇ ਹੋਵੋ, ਆਪਣੇ ਆਪ ਵਿੱਚ ਥੋੜ੍ਹੀ ਜਿਹਾ ਹੰਬਲਨੈਸ, ਨਿਮਰਤਾ ਲੈ ਕੇ ਆਓ। ਫਿਰ ਆਪਣੇ ਨਿਆਣਿਆਂ ਨਾਲ ਬੈਠੋ ਵੀ ਤੁਹਾਨੂੰ ਕੀ ਲੱਗ ਰਿਹਾ ਨਾ, ਵੀ ਸਾਡੀ ਫੈਮਿਲੀ, ਤੁਸੀਂ ਖੁਸ਼ ਆ ਸਾਡੇ ਨਾਲ, ਕੀ ਗੱਲ ਹੋ ਰਹੀ ਹੈ ਸਕੂਲ ਵਿੱਚ, ਕੀ ਹੋ ਰਿਹਾ ਆ, ਕੋਈ ਚੀਜ਼ ਦੱਸਣੀ ਆ, ਕੀ ਪੜ੍ਹਾਇਆ ਜਾ ਰਿਹਾ ਤੁਹਾਨੂੰ ਸਕੂਲ ਦੇ ਵਿੱਚ। ਤਾਂ ਉਹ ਸੌਣਾ ਬਸ ਆਪਣੇ ਨਿਆਣ ਨੂੰ ਦੇਖ, ਲੁੱਕ ਆਈ ਲਵ ਯੂ, ਮੈਂ ਤੇਰੀ ਮਾਂ ਆ, ਮੈਂ ਤੇਰਾ ਪਿਓ ਆ। ਦੁਨੀਆ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਅਸੀਂ ਤੈਨੂੰ ਪਿਆਰ ਕਰਦੇ ਹਾਂ। ਰੱਬ ਨੇ ਸਾਨੂੰ ਤੁਹਾਡੀ ਜ਼ਿੰਮੇਵਾਰੀ ਦਿੱਤੀ ਆ। ਪਲੀਜ਼ ਸਾਡੇ ਕੋਲ ਆਓ, ਪਲੀਜ਼ ਸਾਡੇ ਕੋਲ ਆਓ। ਸਾਡੇ ਕੋਲ ਹੁਣ ਇੱਕ ਹੋਰ ਕੇਸ ਚੇਤਾ ਆ ਗਿਆ। ਇੱਕ ਔਟਿਸਟਿਕ ਕੁੜੀ ਸੀ 16 ਸਾਲ ਦੀ, ਔਟਿਜ਼ਮ ਹੈ ਨਾ, ਉਹ ਜਿਹਦਾ ਸਲੋ ਡਿਵੈਲਪ ਹੁੰਦਾ। ਉਹਦਾ 16 ਨਹੀਂ ਸੀ, 19 ਸਾਲ ਦੀ ਸੀ। ਉਹਦੀ ਦਿਮਾਗੀ ਉਮਰ ਘੱਟ ਸੀ, 13 ਸਾਲ ਦੀ ਸੀ ਹੈ ਨਾ। ਉਹਦੀ ਗਰੂਮਿੰਗ ਸਾਡੇ ਇੱਕ ਪੰਜਾਬੀ ਮੁੰਡੇ ਨੇ ਕੀਤੀ, ਇਮਰਾਦ ਆਰੀਲੀ। ਉਹ ਇਟਲੀ ਤੋਂ ਆਇਆ ਸੀ। ਕੁੜੀ ਗਰੂਮ ਕਰ ਲਈ ਕਰਕੇ ਉਹਨੂੰ ਹੈ ਨਾ, ਉਹਨੂੰ ਸਮਝ ਨਹੀਂ ਸੀ ਪਿਆਰ ਕੀ ਹੁੰਦਾ। ਹੁਣ ਮੰਮੀ ਉਹਦੀ ਇੱਥੇ ਜੰਮਪਲ ਸੀ, ਸਿੰਗਲ ਪੈਰੈਂਟ ਸੀ। ਉਹ ਰਿਲੇਸ਼ਨਸ਼ਿਪ ਵਧੀਆ ਸੀ ਆਪਣੀ ਕੁੜੀ ਨਾਲ, ਪਰ ਉਹ ਕੁੜੀ ਨੂੰ ਸਮਝ ਨਹੀਂ ਸੀ ਵੀ ਇਹਦੇ ਇਰਾਦੇ ਦੇ ਪਿੱਛੇ ਕੀ ਆ। ਔਟਿਜ਼ਮ ਨਾ, ਜਿੱਦਾਂ ਤੁਸੀਂ ਆਉਂਦੇ ਆ ਔਟਿਜ਼ਮ ਦੇ ਸਾਹਮਣੇ, ਉਹ ਇੱਦਾਂ ਹੀ ਸਮਝਦੇ ਆ। ਉਹ ਕਹਿੰਦਾ ਮੈਂ ਤੈਨੂੰ ਬੜਾ ਪਿਆਰ ਕਰਦਾ, ਇਹ ਵੋ। ਉਹਨੂੰ ਫਿਰ ਸਕਾਟਲੈਂਡ ਭਜਾ ਕੇ ਉਹਦੇ ਨਾਲ ਵਿਆਹ ਕਰ ਲਿਆ। ਗੁਰਦੁਆਰੇ ਨੇ ਜਿਹੜਾ ਨੇ ਆਨੰਦ ਕਾਰਜ ਕੀਤਾ, ਇਹ ਨਹੀਂ ਦੇਖਿਆ ਵੀ ਕੁੜੀ ਦੇ ਨਾਲ ਕੋਈ ਮਾਂ ਪਿਓ ਸੀ, ਸਿਰਫ ਉਹਦੇ ਅਤੇ ਉਹਦੇ ਬਿਲਡਰ ਫਰੈਂਡ ਸੀ ਸਾਰੇ। ਕੁੜੀ ਨਾਲ ਵਿਆਹ ਕਰਾ ਲਿਆ ਅਤੇ ਉਹਨੂੰ ਪ੍ਰੈਗਨੈਂਟ ਕਰਾ ਲਿਆ। ਫਿਰ ਭੱਜ ਗਿਆ ਬਰਮਿੰਘਮ ਨੂੰ, ਪੁਲਿਸ ਨੂੰ ਸਾਰੀ ਰਿਪੋਰਟ ਕੀਤੀ। ਪੁਲਿਸ ਕਹਿੰਦੇ ਇਹ 19 ਸਾਲ ਦੀ ਕੁੜੀ ਆ, ਇਹਦਾ ਡਿਸੀਜਨ ਆ। ਉਹ ਕਹਿੰਦੀ ਮੈਂ ਖੁਸ਼ ਆ, ਅਸੀਂ ਨਹੀਂ ਇਨਵੋਲਵ ਹੋਣਾ। ਮੰਮੀ ਕਹਿੰਦੀ ਇਹਨੇ ਮੇਰੀ ਕੁੜੀ ਨੂੰ ਕੁਛ ਕਰ ਲੈਣਾ ਆ। ਫਿਰ ਅਸੀਂ ਕੁੜੀ ਨਾਲ ਕੋਂਟੈਕਟ ਕੀਤਾ ਅਤੇ ਸਾਡੀ ਟੀਮ ਨੇ ਪੁੱਤ ਲੁੱਕ ਮਮ ਰੀਅਲੀ ਲਵਜ਼ ਯੂ, ਮੰਮੀ ਤੇਰਾ ਬਹੁਤ ਪਿਆਰ ਕਰਦੀ ਆ। ਫਿਰ ਅਸੀਂ ਮੈਸੇਜ ਪਹੁੰਚਾਉਂਦੇ ਸੀ ਕੁੜੀ ਨੂੰ,
ਹੈ ਨਾ, ਵੀ ਲੋਕ ਤੇਰੀ ਮੰਮੀ ਹਾਲੇ ਵੀ ਇੱਥੇ ਹੈਗੀ ਆ, ਹੈ ਨਾ। ਇਟਸ ਸੋ ਹਾਰਡ ਭਾਜੀ, ਨਾ 18 ਮਹੀਨੇ ਸਾਡੇ ਨਾਲ ਕੇਸ ਰਿਹਾ, ਸਾਡੀ ਸਾਰੀ ਟੀਮ ਨੂੰ ਜਾਣਕਾਰੀ ਸੀ। 18 ਮੰਥਸ ਹੋਇਆ ਅਤੇ ਫਿਰ ਉਹ ਪ੍ਰੈਗਨੈਂਟ ਹੋ ਗਈ, ਬੇਬੀ ਹੋ ਗਿਆ। ਫਿਰ ਸੋਸ਼ਲ ਵਰਕਰ ਆ ਗਿਆ, ਉਹਨੂੰ ਸਾਂਭਣਾ ਆਵੇ ਵੀ ਬੇਬੀ ਕਿੱਦਾਂ ਸਾਂਭੇ। ਉਹ ਫਿਰ ਹਸਬੈਂਡ ਤੋਂ ਸਹਾਰਾ ਮੰਗਦੀ ਸੀ, ਹਸਬੈਂਡ ਫਿਰ ਉਹਨੂੰ ਕੁੱਟਣ ਲੱਗ ਪਿਆ। ਫਿਰ ਕੁੜੀ ਨੂੰ ਹੋਇਆ ਵੀ ਮੈਂ ਮੰਮੀ ਕੋਲ ਜਾਣਾ। ਉਹਨੇ ਫਿਰ ਕਿੰਨੀ ਉਮਰ ਸੀ ਉਦੋਂ ਉਹਦੀ? ਸ਼ੀ ਵਾਸ 19। ਸੋ ਬਟ ਜਿਹੜੀ ਮੈਂਟਲ ਏਜ 13 ਸਾਲ ਦੀ ਸੀ ਜਦੋਂ ਬੱਚਾ ਹੋਇਆ। ਉਹਨੇ ਫਿਰ ਆਪਣੀ ਮਿਡਵਾਈਫ ਨੂੰ ਕਹਿ ਦਿੱਤਾ ਵੀ ਮੈਨੂੰ ਕੁੱਟਦਾ ਆ, ਮੈਂ ਆਪਣੀ ਮੰਮੀ ਕੋਲ ਜਾਣਾ ਵਾਪਸ। ਸਾਨੂੰ 18 ਮਹੀਨੇ ਲੱਗੇ, ਪਰ ਉਹ ਕੁੜੀ ਗਈ ਆਪਣੀ ਮੰਮੀ ਦੇ ਕੋਲ। ਹੁਣ ਆਪਣੀ ਮੰਮੀ ਦੇ ਨਾਲ ਆ, ਬੇਬੀ ਦੇ ਨਾਲ, ਅਤੇ ਉਹ ਹੁਣ ਬੰਦਾ ਜਿੱਦਾਂ ਉਹਦੇ ਲਾਈਫ 'ਚ ਨਿਕਲ ਗਿਆ। ਸੋ ਬਦਲਾਵ ਪੱਕਾ ਹੋ ਕੇ ਨਿਕਲ ਗਿਆ। ਹਾਂ, ਬਸ ਉਹ ਹੋ ਗਿਆ। ਹੁਣ ਉਹ ਜੋ ਕੰਮ ਆਪਣਾ ਕਰ ਲਿਆ ਸੀ, ਭੱਜ ਗਿਆ, ਕੁੜੀ ਜੰਮੀ, ਉਹਦੇ ਨਾਲ ਕੀ ਕਰਨਾ। ਉਹ ਹੁਣ ਕੁੜੀ ਵਿਚਾਰੀ ਆਪਣੀ ਮੰਮੀ, ਪਰ ਉਹ ਕੁੜੀ ਹੁਣ ਆਪਣੀ ਮੰਮੀ ਕੋਲ ਆ ਗਈ ਆ। ਮੰਮੀ ਹੁਣ ਉਹਦੀ ਸਾਰੀ ਸਪੋਰਟ ਕਰਦੀ ਆ। ਪਰ ਲੋਕ ਇੰਨਾ ਖੁਸ਼ ਹੋ ਕੇ, ਜੇ ਮੰਮੀ ਕਹਿੰਦੀ ਬਸ ਮੇਰੀ ਨੱਕ ਕੱਟ ਗਈ, ਇੱਦਾਂ ਮੁੰਡਿਆਂ ਨਾਲ ਭੱਜ ਗਿਆ, ਮੇਰੀ ਮਰੀ ਆ, ਮਾਂ ਨੇ ਆਪਣਾ ਪਿਆਰ ਨਹੀਂ ਛੱਡਿਆ। ਹੁਣ ਕੁੜੀ ਆਪਣੇ ਬੇਸ਼ੱਕ ਬੇਬੀ ਹੋਇਆ ਆ, ਉਹ ਮੰਮੀ ਕਹਿੰਦੀ ਮੈਨੂੰ ਮੈਨੂੰ ਕੋਈ ਪਰਵਾਹ ਨਹੀਂ ਸੀ, ਜਿੱਦਾਂ ਮੈਂ ਆਪਣੀ ਕੁੜੀ ਪਾਲੀ ਹੈ, ਮੈਂ ਆਪਣੀ ਦੋਤੀ ਨੂੰ ਵੀ। ਸਪੈਸ਼ਲੀ ਇਨ ਦ ਵੈਸਟ, ਲਾਈਕ ਇੱਥੇ ਪਾਲਣਾ ਬੱਚਾ ਓਡੀ ਗੱਲ ਨਹੀਂ ਹੈਗੀ ਜਿੱਦਾਂ ਇੰਡੀਆ 'ਚ। ਹੁਣ ਜੇ ਉਹੀ ਸੇਮ ਫੀਮੇਲ ਹੁੰਦੀ, ਉਹਨੂੰ ਕਿਸੇ ਬੰਦੇ 'ਤੇ ਡਿਪੈਂਡੈਂਸੀ 'ਚ ਹੋਣੀ ਸੀ। ਇੱਥੇ ਤਾਂ ਤੁਸੀਂ ਦੈਟਸ ਫਾਈਨ, ਕੰਮ ਕਰਨਾ ਪਊਗਾ, ਥੋੜ੍ਹੇ ਹੋਰ ਸਰ ਕਰਨਾ। ਐਗਜ਼ੈਕਟਲੀ। ਹੁਣ ਜਿੱਦਾਂ ਹੁਣ ਇਕੱਠੇ ਹੋਏ ਆ, ਅਤੇ ਹੁਣ ਇਹਨਾਂ ਦੀ ਲਾਈਫ ਪੋਜ਼ੀਟਿਵ ਡਾਇਰੈਕਸ਼ਨ ਵਿੱਚ ਜਾ ਰਹੀ ਆ। ਫਿਰ ਬਦਲਾਵੇ ਵਿੱਚ ਨਾ ਤੁਸੀਂ ਆਪਣਾ ਹੰਕਾਰ ਘਟਾਓ, ਇਹ ਸ਼ਰਮ ਦੀਆਂ ਚੀਜ਼ਾਂ ਹੁਣ ਛੱਡ ਲਓ। ਕਿਉਂਕਿ ਜੇ ਹੁਣ ਤੁਸੀਂ ਸ਼ਰਮ ਦੀ ਗੱਲ ਕਰਨੀ, ਅਸਲੀ ਸ਼ਰਮ ਕੀ ਆ ਵੀ ਅਸੀਂ ਆਪਣੇ ਨਿਆਣਿਆਂ ਦਾ ਪਿਆਰ ਨਾ ਕੰਡੀਸ਼ਨਲ ਆ। ਤੁਸੀਂ ਆਹ ਗਲਤੀ ਕੀਤੀ, ਬਸ ਅਸੀਂ ਆਪਣਾ ਪਿਆਰ ਹੀ ਹਟਾ ਦੇਣਾ ਆ। ਇਹ ਤੋਂ ਵੱਡਾ ਪਾਪ ਕੀ ਹੋ ਸਕਦਾ ਆ। ਸਾਚ ਕੋ ਹੂੰ ਸੁਣ ਲੇਹੋ ਸਬੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੀ ਇੰਨੀ ਵੱਡੀ ਦਰਜਾ ਸਾਡੇ ਗੁਰੂਆਂ ਨੇ ਦਿੱਤੀ ਆ, ਤੁਸੀਂ ਆਪਣੇ ਘਰਾਂ ਵਿੱਚ ਨਹੀਂ ਪਾ ਸਕਦੇ। ਫਿਰ ਤੁਸੀਂ ਕਿਹੜੇ ਜਿਹੇ ਸਿੱਖਾਂ? ਨਾਮ ਵਾਲੇ ਸਿੱਖ ਹੀ ਰਹਿ ਗਏ ਤੁਸੀਂ। ਆਹੀ ਹਾਂ ਸਾਡੀ ਪ੍ਰੋਬਲਮ ਆ ਭਾਜੀ, ਅਸੀਂ ਨਾਮ ਦੇ ਸਿੱਖ ਰਹਿ ਗਏ ਹਾਂ, ਕਰਮ ਦਾ ਕੋਈ ਨਹੀਂ ਸਿੱਖ। ਘਰ ਵਿੱਚ ਹੋਵੇ, ਕਮਿਊਨਿਟੀ ਵਿੱਚ ਹੋਵੇ, ਸੁਸਾਇਟੀ ਵਿੱਚ ਵੀ ਹੋਵੇ। ਹਰੇਕ ਦੀ ਨਹੀਂ ਮੈਂ ਗੱਲ ਕਰਦੀ ਭਾਜੀ, ਹਰੇਕ ਦਾ ਐਕਸੈਪਸ਼ਨ ਹੁੰਦਾ ਹੈ ਕਿ ਆਪਾਂ ਤਾਂ ਹਾਂ ਜਿਹੜੀ ਪ੍ਰੋਬਲਮ ਐਗਜ਼ਿਸਟ ਕਰਦੀ ਉਹਦੀ ਗੱਲ ਕੀਤੀ। ਹਾਂਜੀ, ਅਤੇ ਜਿਹੜੇ ਉਹ ਗਲਤ ਕੰਮ ਕਰ ਰਹੇ ਆ, ਉਹ ਮੈਸੇਜ ਉਹਨਾਂ ਲਈ ਆ। ਇਹ ਪੂਰੀ ਕਮਿਊਨਿਟੀ ਨਹੀਂ ਅਸੀਂ ਡੀਮੋਨਾਈਜ਼ ਕਰਦੇ। ਜਿਹੜੀ ਕਮਿਊਨਿਟੀ ਵਿੱਚ ਤੁਸੀਂ ਲੱਖ ਵਾਰੀ ਕਹਿ ਲਓ, ਉਹਨਾਂ ਨੇ ਜਿਹੜਾ ਕਲਿੱਪ ਕੱਟ ਕੇ ਪਾਉਣਾ ਹੈ ਉਹਦੀ ਉਹ ਤਾਂ ਫਿਰ ਐਸੀ ਹੈ ਨਾ, ਬੇਵਕੂਫਾਂ ਦਾ ਧਿਆਨ ਨਹੀਂ ਰੱਖਦੇ। ਕਿਉਂਕਿ ਬੇਵਕੂਫਾਂ ਦੇ ਇਹਨਾਂ ਦੀ ਘਰਾਂ ਦੀ ਹਾਲ ਤੁਸੀਂ ਸੋਚੋ ਕੀ ਹੋਣੀ ਆ। ਕਿਉਂਕਿ ਜਦੋਂ ਮੈਂ ਇਹਨਾਂ ਦੇ ਕੌਮੈਂਟਸ ਪੜ੍ਹਦੀ ਹੁੰਦੀ ਨਾ, ਬਸ ਮੈਂ ਕਹਿੰਦੀ ਹੇ ਰੱਬ, ਇਹਨਾਂ ਦੇ ਘਰ ਵਿੱਚ ਕੀ ਹੋਊਗਾ ਜੇ ਕੌਮੈਂਟਸ ਵਿੱਚ ਤੁਸੀਂ ਇੱਦਾਂ ਆ। ਤੇਰੇ ਮਨ ਦਾ ਕੀ ਹਾਲ ਆ, ਤੇਰੇ ਘਰਾਂ ਦਾ ਕੀ ਹਾਲ ਆ। ਫਿਰ ਅਸੀਂ ਸਾਡਾ ਦਿਮਾਗ ਉੱਥੇ ਹੀ ਰੁਕ ਜਾਂਦਾ ਵੀ ਤੁਸੀਂ ਆਪਣੀ ਜਹਾਂ ਗੁਰੂ ਨਾਨਕ ਦੇਵ ਜੀ ਨੇ ਸਾਖੀ ਨਹੀਂ ਆਉਂਦੀ, ਜਿੱਥੇ ਉਹ 2 ਪਿੰਡਾਂ 'ਚ, ਤੇ ਇੱਕ ਪਿੰਡ ਵਿੱਚ ਕਿਹਾ ਤੁਸੀਂ ਉੱਜੜ ਜਾਓ, ਅਤੇ ਇੱਕ ਪਿੰਡ ਵਿੱਚ ਕਿਹਾ ਤੁਸੀਂ ਵੱਸਦੇ ਰਹੋ। ਫਿਰ ਜਿਹੜੇ ਚੰਗੇ ਬੰਦੇ ਸੀ ਉਹਨਾਂ ਨੂੰ ਕਿਹਾ ਤੁਸੀਂ ਉੱਜੜ ਜਾਓ, ਜਿਹੜੇ ਮਾੜੇ ਸੀ ਉਹਨਾਂ ਨੇ ਕਿਹਾ ਤੁਸੀਂ ਇਕੱਠੇ ਰਹੋ। ਉਹਨਾਂ ਨੂੰ ਸਮਝ ਨਾ ਲੱਗੇ ਵੀ ਤੁਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਕੱਠੇ ਰਹੋ, ਸਾਨੂੰ ਕਿ ਤੇਰੇ ਵਿੱਚ ਨਾ ਉਹ ਸੱਚ ਦੀ ਬੀਜ ਆ, ਇਹ ਸੀ ਉਜਾੜਨੀ ਆ, ਸਾਰੇ ਪਾਸੇ ਸਪਰੈਡ ਹੋਣੀ ਆ। ਆ ਜਿਹੜੇ ਡੰਗਰ ਲੋਕ ਆ ਨਾ, ਇਹਨੂੰ ਕੌਮੈਂਟਸ ਵਿੱਚ ਹੀ ਰਹਿਣ ਦਿਓ, ਹੈ ਨਾ। ਜਿਹੜੇ ਤੁਸੀਂ ਹੁਣ ਇਹ ਸਾਡਾ ਸੁਣ ਕੇ ਨਾ ਵੀ ਪ੍ਰੋਬਲਮ ਐਸੀ ਆ, ਤੁਸੀਂ ਆਪਣੇ ਆਪ ਤੋਂ ਇੰਨਾ ਬਾਹਰ ਨਿਕਲੇ ਹੋ ਨਾ ਪ੍ਰੋਬਲਮ, ਤੇ ਤੁਸੀਂ ਹਮੇਸ਼ਾ ਅਸੀਂ ਤੁਹਾਡੇ ਗੰਦ ਹੁਣ ਸਾਫ਼ ਕਰ ਰਹੇ ਹਾਂ। ਸਿੱਖ ਵਿਮਨਸ ਏਡ ਤਾਈ ਬਣੀ ਆ ਕਿਉਂਕਿ ਸਾਡੀ ਕਮਿਊਨਿਟੀ ਨੇ ਇੰਨਾ ਗੰਦ ਪਾਇਆ ਆ, ਅਤੇ ਅਸੀਂ ਸਾਂਭਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਹੁਣ ਜੇ ਮੈਂ ਆਪਣੀ ਮੁਸਲਮਾਨਾਂ ਦੀਆਂ ਭੈਣਾਂ ਦੀਆਂ ਗੱਲ ਕਰਾਂ, ਇਹਨਾਂ ਦੀ ਹਰੇਕ ਸ਼ਹਿਰਾਂ 'ਚ ਇਹਨਾਂ ਦੀ ਸਰਵਿਸਾਂ ਬਣੀਆਂ ਪਈਆਂ ਆ। ਇੱਕ ਸਿੱਖ ਵਿਮਨਸ ਏਡ ਪੂਰੀ UK ਨੂੰ ਸਾਂਭਦਾ ਆ ਹਾਲੇ। ਮੈਂ ਉਮੀਦ ਕਰਦਾ ਕਿ ਪਿਛਲੇ ਐਪੀਸੋਡ ਦੇ ਵਾਂਗ ਤੁਹਾਨੂੰ ਸਾਡਾ ਅੱਜ ਵਾਲਾ ਐਪੀਸੋਡ ਵੀ ਪਸੰਦ ਆਇਆ ਹੋਵੇਗਾ, ਅਤੇ ਤੁਸੀਂ ਸਾਨੂੰ ਇਸੇ ਤਰ੍ਹਾਂ ਹੱਲਾਸ਼ੇਰੀ ਦਿੰਦੇ ਰਹੋਗੇ, ਅਤੇ ਸਾਡੇ ਅਗਲੇ ਆਉਣ ਵਾਲੇ ਐਪੀਸੋਡ ਦੀ ਵੀ ਉਡੀਕ ਕਰੋਗੇ, ਜੋ ਕਿ ਅਗਲੇ ਹਫ਼ਤੇ ਆ ਰਿਹਾ। ਅਤੇ ਆਪਣੇ ਪਰਿਵਾਰ, ਸੱਜਣਾ ਮਿੱਤਰਾਂ ਦੇ ਨਾਲ ਸਾਡਾ ਕੰਟੈਂਟ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।